ਸ਼ੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ ਦਾ ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:12 ਹੋਏ ਨੇ ਤੇ 23 ਅਕਤੂਬਰ ਦਾ ਦਿਨ ਹੈ, ਵਰਾ 2023 ਦਾ ਸੋਮਵਾਰ ਹੈ। 8 ਹੋ ਗਿਆ ਕੱਤਾ ਤੇ ਨਾਨਕ ਸੰਮਤ 555। ਨਿੱਘਾ ਹਾਰਦਿਕ ਸਵਾਗਤ ਹੈ ਜੀ। ਪੰਜਾਬ ਨੂੰ ਦੇਸ਼ ਪੰਜਾਬ ਦੇ ਝਰੋਖੇ ਚੋਂ ਸਰ ਨਵਕਰਨ ਸਿੰਘ ਪੱਤੀ ਨਾਲ ਕਰਾਂਗੇ ਗੱਲਬਾਤ। ਕੁਝ ਖਾਸ ਖਬਰਾਂ ਤੋਂ ਬਾਅਦ BC ਕੰਜ਼ਰਵੇਟਿਵ ਪਾਰਟੀ ਦੇ ਲੀਡਰ ਮਿਸਟਰ ਜੌਨ ਰਸਟਰਡ ਆਉਣਗੇ। ਉਹਨਾਂ ਨਾਲ ਗੱਲਬਾਤ ਹੋਏਗੀ। ਉਹਨਾਂ ਦੀ ਫਿਲਾਸਫੀ ਕੀ ਹੈ, ਕੀ ਕਿੱਧਰ ਨੂੰ BC ਨੂੰ ਲੈ ਕੇ ਜਾਣਾ ਚਾਹੁੰਦੇ ਨੇ, ਰਾਜਨੀਤਿਕ ਸਫ਼ਰ ਕੀ ਹੈ, ਤੇ ਸੋਝੀ ਬਾਰੇ ਖਾਸ ਗੱਲ ਹੋਏਗੀ। ਇਕੱਲੇ ਜੌਨ ਰਸਟਰਡ ਨੇ ਜਿਨ੍ਹਾਂ ਨੇ ਕਲੀਅਰਲੀ ਇਸ ਦੇ ਅਗੇਂਸਟ ਜਿਹੜਾ ਪੈਂਤੜਾ ਲਿਆ ਹੈ। ਬਾਕੀ ਦੋਨੇ BC ਯੂਨਾਈਟਿਡ ਤੇ NDP ਸੋਝੀ ਦੇ ਹੱਕ 'ਚ ਨੇ। ਸੋਝੀ ਦਾ 21 ਤਰੀਕ ਨੂੰ ਵੱਡਾ ਇਕੱਠ ਹੋਇਆ। ਵਿਸਫੋਟ ਵਾਲਾ ਇਕੱਠ ਬਾਹਲਾ ਵੱਡਾ ਸੀ। ਜੁਬਲੀ ਪਾਰਕ ਤੋਂ ਲੈ ਕੇ ਉਹਨਾਂ ਨੇ ਗੇੜਾ ਕੱਢਿਆ। ਹਰ ਰੋਜ਼ ਪ੍ਰਦਰਸ਼ਨ ਹੋ ਰਹੇ ਨੇ। BC ਜਨਰਲ ਐਮਪਲਾਈ ਯੂਨੀਅਨ BCEU ਉਹਨਾਂ ਨੇ ਇਸ ਦੇ ਅਗੇਂਸਟ ਰੈਲੀਆਂ ਕੱਢੀਆਂ ਸੀ। ਪਿਛਲੀ ਵਾਰ ਵੀ ਜਦ ਸਰੀ ਵਾਲਾ ਜਿਹੜਾ ਇਕੱਠ ਹੋਇਆ ਸੀ, ਜਦ ਵੀ ਸ਼ੈਰਟਨ ਦੇ ਵਿੱਚ ਇਹ ਯੂਨੀਅਨ ਵਾਲੇ ਰਹੇ ਸੀ ਆ ਕੇ, ਤੇ ਇਹਨਾਂ ਨੂੰ ਸਵੇਰੇ ਫਿਰ ਟੈਕਸੀਆਂ ਲੈ ਕੇ ਆਈਆਂ ਸੀ MLA ਦੇ ਦਫ਼ਤਰ ਤੱਕ ਤੇ ਮਿਨਿਸਟਰ ਦੇ ਦਫ਼ਤਰ ਤੱਕ। ਸੋ ਗੱਲਬਾਤ ਉਹਨਾਂ ਨਾਲ ਹੋਏਗੀ। ਪਿਛਲੇ ਘੰਟੇ ਦੇ ਵਿੱਚ ਹਸਪਤਾਲਾਂ ਦੇ ਵਿੱਚ ਖੱਜਲ ਖੁਆਰੀ ਜਿਹੜੀ ਸਰੀ ਦਿਆਂ ਵਿੱਚ, ਰਾਇਲ ਕੋਲੰਬੀਆ ਦੇ ਵਿੱਚ ਤੇ ਸਰੀ ਦੇ ਨਾਲ ਦਾ ਜਿਹੜਾ ਵਾਈਟ ਰੌਕ ਦਾ ਪੀਸ ਆਰਚ ਵਾਲਾ ਹੌਸਪੀਟਲ ਹੈ, ਉੱਥੇ ਕੀ ਕੀ ਹੋ ਰਿਹਾ। ਵੱਡੀਆਂ ਉਂਗਲਾਂ ਲੈ ਕੇ ਇੱਕ ਬਜ਼ੁਰਗ ਪਿਛਲੇ 5 ਦਿਨਾਂ ਦਾ ਜਬਕਦਾ ਫਿਰਦਾ। ਕੀ ਕਹਾਣੀ ਹੈ ਇਹਦੇ ਪਿੱਛੇ ਤੇ ਕਰਾਂਗੇ ਕੀ, ਇੱਥੇ ਬਣੂਗਾ ਕੀ ਸਾਡਾ। ਸਰਕਾਰ ਕਹਿੰਦੀ ਆ 7 ਲੱਖ ਬੰਦਾ 11 ਲੱਖ ਹੈ। 4 ਲੱਖ ਕਿਹੜੇ ਖਾਤੇ ਪਾਉਂਗੇ? ਇਹ ਕਦ ਸਰਕਾਰਾਂ ਮੰਨਣਗੀਆਂ ਕਿ ਹਾਂ ਇਹ ਮੁਸ਼ਕਲ ਹੈ। ਇਹਨਾਂ ਨੇ ਜਿਹੜੀ ਐਮਰਜੈਂਸੀ ਬੰਦਾ ਜਿਹੜੇ ਮਰ ਰਹੇ ਨੇ ਡਰੱਗ ਓਵਰਡੋਜ਼ ਨਾਲ, ਉਹਨਾਂ ਲਈ ਤਾਂ ਡਿਕਲੇਅਰ ਕੀਤੀ ਹੋਈ ਆ 7 ਵਰ੍ਹੇ ਹੋ ਗਏ। ਪਰ ਇਹਦੀ ਐਮਰਜੈਂਸੀ ਕਾਰਡ ਡਿਕਲੇਅਰ ਕਰੋਗੇ ਜਿੱਥੇ ਕੰਮ ਤੇ ਜਿਹੜਾ 20 ਵਰ੍ਹਿਆਂ ਦਾ ਤੁਹਾਨੂੰ ਟੈਕਸ ਦੇ ਰਿਹਾ ਬੰਦਾ, ਉਹਦੇ ਕੰਮ ਤੇ ਸੱਟ ਲੱਗ ਗਈ ਤੇ ਉਂਗਲਾਂ ਨੂੰ 4 ਉਂਗਲਾਂ ਵੱਢੀਆਂ ਗਈਆਂ ਉੱਪਰੋਂ ਲਾ ਕੇ ਟਾਂਕੇ ਤੇ ਪਲਾਸਟਿਕ ਕਾਸਮੈਟਿਕ ਸਰਜਰੀ ਦੇ ਲਈ ਰਾਇਲ ਕੋਲੰਬੀਆ 'ਚ ਸਵੇਰੇ ਟੱਬਰ ਜਾਂਦਾ। ਆਪਣੇ ਬ੍ਰਾਂਡ ਆਪਣੀ ਸਰਵਿਸਿਜ਼ ਨੂੰ ਸੁਪਰ ਪਪੂਲਰ ਕਰਨ ਲਈ, ਆਪਣੇ ਬਿਜ਼ਨਸ ਤੇ ਪ੍ਰੋਫਿਟਸ ਨੂੰ, ਤੇ ਭੁੱਖਣ ਭਾਣਾ ਜਦ ਆ ਕੇ ਉਹ ਸਾਰਾ ਦਿਨ ਬਹਿੰਦਾ ਤੇ ਉਸ ਤੋਂ ਬਾਅਦ ਫਿਰ ਉਹ ਉਸੇ ਤਰ੍ਹਾਂ ਹੀ ਉਹਨੂੰ ਮੋੜ ਦਿੰਦੇ ਨੇ ਵੀ ਚੰਗਾ ਵੀ ਮੁੜ ਜਾ, ਅੱਗੇ ਕੁਛ ਨਹੀਂ। ਤੇ ਇਹੀ ਹੋ ਰਿਹਾ ਪਿਛਲੇ 5 ਦਿਨਾਂ ਤੋਂ। ਤੇ ਹੁਣ ਰਾਤ ਚੌਥੀ ਰਾਤ ਸੀ ਉਹਨਾਂ ਦੀ। ਨਾਲ ਧੀਆਂ ਨੇ ਬਜ਼ੁਰਗ ਦੀਆਂ, ਉਸ ਦੇ ਨਾਲ ਪੁੱਤਰ ਨੇ, ਜਵਾਈ ਨੇ, ਜਿਹੜੇ ਉਸ ਤਰ੍ਹਾਂ ਹੀ ਰੋਂਦੇ ਕਰਲਾਉਂਦੇ। ਮੈਂ ਹੈਰਾਨ ਹੋ ਗਿਆ ਫੋਟੋ ਵੇਖ ਕੇ, ਪਿਕਚਰ ਵੇਖ ਕੇ। ਉਂਗਲਾਂ ਜਿਹੜੀਆਂ 4 ਵੱਢਤੀਆਂ ਸਾਹ ਨੇ। ਤੇ ਜਦ ਤੁਹਾਨੂੰ ਲੋੜ ਆ, ਜਦ ਇਹਨਾਂ ਨੇ ਤੁਹਾਡੀ ਮਦਦ ਹੀ ਨਹੀਂ ਕਰਨੀ, ਫਿਰ ਕਾਹਦੇ ਲਈ ਇਹ ਘੂਕਰਾਂ ਪਾਉਂਦੀਆਂ ਜਿਹੜੀਆਂ ਐਂਬੂਲੈਂਸਾਂ ਤੁਰੀਆਂ ਫਿਰਦੀਆਂ, ਖੜਕਾਟ ਪਾਉਂਦੀਆਂ ਵੀ ਆਉਣ ਲੱਗਦੀਆਂ ਵੀ ਬੰਦਾ ਜਾ ਕੇ ਬਚਾ ਹੀ ਲੈਣਗੀਆਂ। ਇਹਦੇ ਤੇ ਗੱਲ ਹੋਏਗੀ। ਤੁਹਾਡੀਆਂ ਵੀ ਗੱਲਾਂ ਬਹੁਤ ਹੋਣਗੀਆਂ ਇਸ ਦੇ ਬਾਰੇ ਕਰਨ ਲਈ ਕਿ ਤੁਸੀਂ, ਤੁਹਾਡੇ ਨਾਲ ਕੀ ਹੋਇਆ। ਪਿਛਲੇ ਦਿਨੀ ਇੱਕ ਬੀਬੀ ਇੱਥੇ ਉਡੀਕਦੀ ਰਹੀ, ਬੱਚਾ ਹੋਣਾ ਸੀ। ਆਖਰੀ ਦਿਨ ਉਹਨੂੰ ਸਰੀ ਮੋਰੀਅਲ ਹੌਸਪੀਟਲ 'ਚੋਂ ਕਹਿੰਦੇ ਚੱਕ ਆਪਣਾ ਤੜੀ ਤੁੱਪੜ ਤੇ PCR 'ਚ ਜਾਓ, ਸਾਡੇ ਕੋਲ ਕੋਈ ਬੈੱਡ ਹੈ ਨਹੀਂ। ਇਹ ਕਿਹੜੀ ਦੁਨੀਆ 'ਚ ਰਹਿੰਦੇ? ਇਹੋ ਜਿਹਾ ਤਾਂ ਹਾਲ ਗਾਜ਼ਾ 'ਚ ਨਹੀਂ ਹੋਣਾ ਜਿਹੜਾ ਸਾਡਾ ਇੱਥੇ ਹਾਲ ਹੋਇਆ। ਇਸ 'ਤੇ ਗੱਲਬਾਤ ਹੋਏਗੀ। ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ, ਗੱਲ ਸਹੀ ਹੈ। ਇਹ 604 204 0600 ਨੰਬਰ ਹੈ। ਇਹੀ WhatsApp ਦਾ ਨੰਬਰ ਹੈ। 604 729 1224 WhatsApp ਤੇ ਟੈਕਸਟ ਲਈ ਮੇਰਾ ਨੰਬਰ ਹੈ, ਜਿੱਥੇ ਤੁਸੀਂ ਕੋਈ ਸੁਨੇਹਾ ਭੇਜਣਾ 6047291224। ਸੁਣਿਆ ਕਿ ਤੇਰੇ ਹੱਥਾਂ ਉੱਤੇ ਤਾਰੇ ਮਹਿੰਦੀ ਲਾਉਂਦੇ ਨੇ, ਮਹਿਕਾਂ ਦੀ ਇੱਕ ਡਾਰ ਜਿਹੜੀ ਤੇਰੇ ਸਾਹਾਂ ਦੇ ਵਿੱਚ ਵੱਟਦੀ ਹੈ। ਸੁਣਿਆ ਤੇਰੇ ਨੈਣਾਂ ਦੇ ਵਿੱਚ ਮੌਸਮ ਟਹਿਲਣ ਆਉਂਦੇ ਨੇ, ਕਦੇ ਕਦੇ ਤੇਰੇ ਕੇਸਾਂ ਦੇ ਵਿੱਚ ਰਾਤ ਵੀ ਰਾਤਾਂ ਕੱਟਦੀ ਹੈ। ਸੁਣਿਆ ਪਰੀਆਂ ਕਾਫ ਵਾਲੀਆਂ ਖਿਦਮਤ ਤੇਰੀ ਕਰਦੀਆਂ ਨੇ। ਸੁਣਿਆ ਤੇਰੀਆਂ ਪੈੜਾਂ ਜਿੱਥੇ ਚਸ਼ਮੇ ਫੁੱਟਣ ਲੱਗਦੇ ਨੇ। ਇਹ ਵੀ ਸੁਣਿਆ ਤੇਰੇ ਪਿੰਡ ਦੇ ਮੋੜ ਵੀ ਜੰਨਤ ਵਰਗੇ ਨੇ। ਸੁਣਿਆ ਤੇਰੇ ਦਰ ਤੋਂ ਦਰਿਆ ਹੁਸਨਾਂ ਵਾਲੇ ਵਗਦੇ ਨੇ। ਸੁਣਿਆ ਤੈਨੂੰ ਤੱਕ ਕੇ ਪੌਣ ਵੀ ਹੋ ਜਾਵੇ ਮਦਹੋਸ਼ ਜਿਹੀ। ਸੁਣਿਆ ਤੇਰੀ ਝਾਂਜਰ ਦਾ ਵੀ ਵੱਖਰਾ ਇੱਕ ਅਲਾਪ ਜਿਹਾ ਹੈ। ਇਹ ਵੀ ਸੁਣਿਆ ਤੇਰੇ ਮੁਖ ਦੀ ਚੰਨ ਪਰਕਰਮਾ ਕਰਦਾ ਹੈ। ਸੁਣ ਰੱਖਿਆ ਕਿ ਅੰਬਰਾਂ ਦੇ ਲਈ ਨਾਮ ਤੇਰਾ ਇੱਕ ਜਾਪ ਰਿਹਾ ਹੈ। ਸੁਣਿਆ ਤੇਰੀ ਵੰਗ ਛਣਕੇ ਤਾਂ ਮੌਨ ਟੁੱਟਣ ਅਸਮਾਨਾਂ ਦੇ ਪੰਛੀ। ਸੁਣਿਆ ਤੋਰ ਤੇਰੀ ਤੇ ਮਹਾਕਾਵ ਲਿਖ ਜਾਂਦੇ ਨੇ। ਇਹ ਵੀ ਸੁਣਿਆ ਸੰਗ ਤੇਰੀ ਤਾਂ ਡੂੰਘੀ ਸਾਗਰ ਵਰਗੀ ਹੈ। ਸੁਣਿਆ ਤੇਰੀ ਚੁੰਨੀ ਉੱਤੇ ਕੌਤਕ ਲੱਖਾਂ ਦਿਸ ਜਾਂਦੇ ਨੇ। ਸੁਣਿਆ ਤੇਰੀ ਚੁੰਨੀ ਉੱਤੇ ਕੌਤਕ ਲੱਖਾਂ ਦਿਸ ਜਾਂਦੇ ਨੇ। ਇਉਂ ਲਿਖਦਾ ਨਵਾਬ ਖਾਨ। ਜਾਵੀ ਹੈ 24 ਘੰਟੇ 7 ਦਿਨ ਤੁਹਾਡੀ ਸੇਵਾ 'ਚ ਹਾਜ਼ਰ ਰਹਿੰਦਾ ਸ਼ੇਰੇ ਪੰਜਾਬ।
ਜ਼ਿੰਦਾਬਾਦ। ਪਤਾ ਸੋਮਵਾਰ ਹੈ ਪਰ ਕੀ ਹੈ, ਕਾਇਮ ਹੋਵੋ, ਕੱਟਾਂਗੇ ਸਰੀਰਾਂ ਨਾਲ। ਲਓ ਜੀ ਚੱਲੀਏ ਫਿਰ ਪੰਜਾਬ ਨੂੰ। ਦੇਸ਼ ਪੰਜਾਬ ਦੇ ਝਰੋਖੇ ਚੋਂ ਸਰਦਾਰ ਨਵਕਿਰਨ ਸਿੰਘ ਪੱਤੀ ਦੀ ਇਸ ਗੱਲਬਾਤ ਨੂੰ ਸੁਣਨ ਲਈ ਸਦਾ ਤੁਸੀਂ ਤਤਪਰ ਰਹਿੰਦੇ ਹੋ ਤੇ ਪਸੰਦ ਵੀ ਕਰਦੇ ਹੋ। ਪਸੰਦ ਰੰਗ-ਵੰਨ ਨਹੀਂ ਹੈ, ਪਸੰਦ ਸੱਚ ਹੈ ਤੇ ਸੱਚ ਤੇ ਪਹਿਰਾ ਦੇਣਾ, ਇਹੀ ਇੱਕ ਪੱਤਰਕਾਰ ਦੀ ਨਿਸ਼ਾਨੀ ਹੈ। ਨਵਕਿਰਨ ਸਿੰਘ ਪੱਤੀ ਜੀ ਸਵਾਗਤ ਹੈ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ, ਸਾਡੇ ਵਾਲੀ ਨਹਿਰ ਜਿਹੜੀ ਸਰਹੰਦ ਹੈ ਉਹਦੇ 'ਚ ਛਾਲ ਮਾਰ ਕੇ ਸਹਾਇਕ ਪ੍ਰੋਫੈਸਰ ਬਲਵਿੰਦਰ ਕੌਰ ਮਰਗੀ, ਗੱਲ ਕੀ ਹੋਈ, ਕਹਾਣੀ ਕੀ ਹੈ? ਗਿੱਲ ਸਾਹਿਬ, ਕਹਾਣੀ ਬੇਰੁਜ਼ਗਾਰੀ ਦੀ ਹੈ। ਕਹਾਣੀ ਬੇਰੁਜ਼ਗਾਰਾਂ ਦੇ ਪੰਜਾਬ ਦੇ ਵਿੱਚ ਹੋ ਰਹੇ ਸ਼ੋਸ਼ਣ ਦੀ ਹੈ ਔਰ ਸਰਕਾਰਾਂ ਵੱਲੋਂ ਅਣਗੌਲੇ ਕੀਤੇ ਹੋਏ ਬੇਰੁਜ਼ਗਾਰਾਂ ਦੀ ਆ। ਮਸਲਾ ਇਹ ਹੈ ਕਿ 2 ਸਾਲ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਸਰਕਾਰੀ ਕਾਲਜਾਂ ਦੇ ਵਿੱਚ 1158 ਪ੍ਰੋਫੈਸਰਾਂ ਤੇ ਲਾਇਬ੍ਰੇਰੀਅਨਾਂ ਦੀਆਂ ਪੋਸਟਾਂ ਦਾ ਇਸ਼ਤਿਹਾਰ ਦਿੱਤਾ ਔਰ ਉਹ 2 ਸਾਲ ਪਹਿਲਾਂ ਅਕਤੂਬਰ 2021 ਦੀ ਗੱਲ ਹੈ, ਪੋਸਟਾਂ ਕੱਢੀਆਂ। ਉਦੋਂ ਬਾਅਦ ਦਸੰਬਰ ਦੇ ਵਿੱਚ ਜਾ ਕੇ ਟੈਸਟ ਹੋਇਆ, ਟੈਸਟ ਦੇ ਵਿੱਚੋਂ ਮੈਰਿਟ ਬਣੀ, ਸਾਰੀ ਸਕਰੀਨਿੰਗ ਹੋਈ ਔਰ ਉਸ ਤੋਂ ਬਾਅਦ ਜਿਹੜੇ ਸਿਲੈਕਟ ਕੈਂਡੀਡੇਟ ਹੋ ਗਏ ਉਹਨਾਂ ਨੂੰ ਜੁਆਇਨਿੰਗ ਲੈਟਰ ਦੇਣੇ ਸ਼ੁਰੂ ਕਰਤੇ। 607 ਕੈਂਡੀਡੇਟਸ ਨੂੰ ਜਿਹੜੇ ਆ ਉਹ ਦਸੰਬਰ 2021 ਦੇ ਵਿੱਚ ਜੁਆਇਨਿੰਗ ਆਰਡਰ ਦੇਤੇ, ਲੇਕਿਨ ਉਹ 'ਚ ਸਟੇਸ਼ਨ ਅਲਾਟ ਨਹੀਂ ਕੀਤਾ। ਕਹਿਤਾ ਕਿ ਹੈੱਡਕੁਆਟਰ ਦੇ ਉੱਤੇ ਜਾ ਕੇ ਤੁਸੀਂ ਜੁਆਇਨ ਕਰ ਲਓ। ਇਹ ਪ੍ਰੋਫੈਸਰ ਬਲਵਿੰਦਰ ਕੌਰ ਉਹਨਾਂ 607 ਪ੍ਰੋਫੈਸਰਾਂ ਤੇ ਲਾਇਬ੍ਰੇਰੀਅਨਾਂ ਦੇ ਵਿੱਚੋਂ ਇੱਕ ਸੀ। ਇਹ ਜਿਹੜੇ ਪਹਿਲਾਂ ਪ੍ਰਾਈਵੇਟ ਕਾਲਜਾਂ ਦੇ ਵਿੱਚ ਨੌਕਰੀਆਂ ਕਰਦੇ ਸੀ ਉਹ ਛਡਾਤੀਆਂ, ਉਹਨਾਂ ਤੋਂ ਹਲਫਨਾਮਾ ਲੈ ਲਿਆ, ਐਫੀਡੈਵਿਟ, ਕਿ ਹੁਣ ਮੈਂ ਕਿਸੇ ਥਾਂ ਤੇ ਨੌਕਰੀ ਨਹੀਂ ਕਰਦਾ, ਬਕਾਇਦਾ ਜੁਆਇਨਿੰਗ ਹੋ ਗਈ, ਸਾਰਾ ਕੁਝ ਹੋ ਗਿਆ। ਲੇਕਿਨ ਉਹਨਾਂ ਨੂੰ 1.5-2 ਸਾਲ ਹੋ ਗਏ ਹੁਣ ਤੱਕ। ਕਾਂਗਰਸ ਦੀ ਸਰਕਾਰ ਵੀ ਲੰਘ ਗਈ, ਭਗਵੰਤ ਮਾਨ ਦੀ ਸਰਕਾਰ ਨੂੰ ਵੀ ਹੁਣ 1.5 ਸਾਲ ਹੋ ਗਿਆ ਔਰ ਇਹਨਾਂ ਨੂੰ ਅਜੇ ਤੱਕ ਸਟੇਸ਼ਨ ਅਲਾਟਮੈਂਟ ਨਹੀਂ ਕੀਤੀ। ਮਸਲਾ ਕੋਰਟ ਦੇ ਵਿੱਚ ਕਹਿ ਕੇ ਇਹਨਾਂ ਨੂੰ ਧੇਲਾ ਰੁਪਈਏ ਦਾ ਨਹੀਂ ਦਿੱਤਾ, ਇਹਨਾਂ ਨੂੰ ਕਿਤੇ ਵੀ ਕੰਮ ਨਹੀਂ ਲਿਆ ਕਾਲਜ ਦੇ ਵਿੱਚ, ਬਸ ਹਵਾ 'ਚ ਲਟਕ ਰਹੇ ਨੇ ਇਹ। ਜਦੋਂ ਪਹਿਲਾਂ ਉੱਚ ਸਿੱਖਿਆ ਦਾ ਮੰਤਰੀ ਮੀਤ ਹੇਅਰ ਬਣਾਇਆ ਸੀ, ਇਹਨਾਂ ਨੇ ਉਹਦੇ ਬਾਅਦ 'ਚ ਧਰਨਾ ਦਿੱਤਾ, ਉਦੋਂ ਕੁੱਟੇ ਇਹ। ਹੁਣ ਇਹਨਾਂ ਦਾ ਪਿਛਲੇ 2 ਮਹੀਨਿਆਂ ਤੋਂ ਪੰਜਾਬ ਦੇ ਉੱਚ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਪਿੰਡ ਹੈ, ਉਹਦੇ ਜੱਦੀ ਪਿੰਡ ਦੇ ਵਿੱਚ ਇਹਨਾਂ ਦਾ ਧਰਨਾ ਹੈਗਾ ਜਿਹੜਾ ਉਹ ਚੱਲ ਰਿਹਾ ਹੈਗਾ। ਉੱਥੇ ਧਰਨੇ ਦੇ ਉੱਤੇ ਬੈਠੀ ਇਹ ਸਹਾਇਕ ਪ੍ਰੋਫੈਸਰ ਬਲਵਿੰਦਰ ਕੌਰ ਰੱਖ ਗਈ। ਇਹਨੂੰ ਲੱਗਿਆ ਸਾਡਾ ਕੁਛ ਨਹੀਂ ਬਣਦਾ, ਮੰਤਰੀ ਕਹਿੰਦਾ ਤੁਹਾਨੂੰ ਨਹੀਂ ਮੈਂ ਜੁਆਇਨ ਕਰਾਉਂਦਾ। ਇਹਨੇ ਜਾ ਕੇ ਇੱਕ ਖੁਦਕੁਸ਼ੀ ਨੋਟ ਲਿਖਿਆ। ਖੁਦਕੁਸ਼ੀ ਨੋਟ ਦੇ ਵਿੱਚ ਇਹਨੇ ਬਕਾਇਦਾ ਲਿਖਿਆ ਕਿ ਉੱਚ ਸਿੱਖਿਆ ਮੰਤਰੀ ਹਰਜੋਤ ਬੈਂਸ ਜ਼ਿੰਮੇਵਾਰ ਆ ਮੇਰੀ ਖੁਦਕੁਸ਼ੀ ਲਈ, ਮੇਰਾ ਪਰਿਵਾਰਕ ਮੈਂਬਰ ਕੋਈ ਜ਼ਿੰਮੇਵਾਰ ਨਹੀਂ ਹੈ, ਮੈਨੂੰ ਨੌਕਰੀ ਨਹੀਂ ਮਿਲੀ, ਬੇਰੁਜ਼ਗਾਰੀ ਹੈ, ਮੈਂ ਮਾਨਸਿਕ ਤੌਰ ਦੇ ਉੱਤੇ ਪੀੜਤ ਹਾਂ, 2 ਵਾਰ ਮੇਰਾ ਅਬੋਰਸ਼ਨ ਹੋ ਗਿਆ, ਗਰਭਪਾਤ ਹੋ ਗਿਆ ਔਰ ਮੈਂ ਇਹ ਮਾਨਸਿਕ ਪੀੜਾ ਦੇ ਵਿੱਚੋਂ ਲੰਘ ਰਹੀ ਆ। ਔਰ ਇਹ ਗਿੱਲ ਸਾਹਿਬ, ਮਾਨਸਿਕ ਪੀੜਾ ਦੇ ਵਿੱਚੋਂ ਸਹਾਇਕ ਪ੍ਰੋਫੈਸਰਾਂ ਸੁਸਾਈਡ ਕਰ ਗਈ। ਖੁਦਕੁਸ਼ੀ ਨੋਟ ਮਿਲਣ ਦੇ ਬਾਵਜੂਦ, ਸਾਰਾ ਕੁਝ ਹੋਣ ਦੇ ਬਾਵਜੂਦ ਇਹਦੇ ਪਤੀ ਤੇ ਸਹੁਰੇ ਖਿਲਾਫ ਕੇਸ ਦਰਜ ਕਰਤਾ, ਮੰਤਰੀ ਦਾ ਜ਼ਿਕਰ ਤੱਕ ਨਹੀਂ। ਹੁਣ ਇਹ ਮਸਲਾ ਪੰਜਾਬ ਦੀ ਸਿਆਸਤ ਦਾ ਅੱਜ ਸਭ ਤੋਂ ਵੱਡਾ ਕੇਂਦਰ ਬਣਿਆ ਹੋਇਆ। ਵਿਕਰਮਜੀਤ ਮਜੀਠੀਆ ਬੈਠਾ ਉੱਥੇ ਧਰਨੇ ਤੇ, ਡਾਕਟਰ ਦਲਜੀਤ ਚੀਮਾ ਬੈਠਾ ਉੱਥੇ ਧਰਨੇ ਤੇ, ਕਾਂਗਰਸ ਦੇ ਵੱਡੇ ਵੱਡੇ ਲੀਡਰ ਜਾ ਕੇ ਬੈਠੇ ਨੇ ਉੱਥੇ। ਹਾਲਾਂਕਿ ਕਾਲੀਆਂ ਵੇਲੇ ਵੀ ਖੁਦਕੁਸ਼ੀਆਂ ਬੇਰੁਜ਼ਗਾਰ ਕਰਦੇ ਰਹੇ ਆ, ਇਹ ਭੁੱਲ ਗਏ ਕਾਂਗਰਸੀਆਂ ਵੇਲੇ ਵੀ ਖੁਦਕੁਸ਼ੀਆਂ ਕਰਦੇ ਰਹੇ ਆ। ਔਰ ਜਿਹੜੇ ਆਹ ਬੀਜੇ ਹੋਏ ਕੰਡੇ ਨੇ ਸਹਾਇਕ ਪ੍ਰੋਫੈਸਰਾਂ ਦੀ ਲਟਕਦੀ ਹੋਈ ਭਰਤੀ ਦੇ, ਇਹ ਕਾਂਗਰਸੀਆਂ ਦੀ ਦੇਣ ਹੈ। ਆਮ ਆਦਮੀ ਪਾਰਟੀ ਵੀ ਇਹਦੇ 'ਚ ਜ਼ਿੰਮੇਵਾਰ ਹੈ, ਸਾਰੇ ਜ਼ਿੰਮੇਵਾਰ ਨੇ ਔਰ ਸ਼ੋਸ਼ਣ ਬੇਰੁਜ਼ਗਾਰਾਂ ਦਾ ਹੋ ਰਿਹਾ। ਸੋ ਇਸ ਸਹਾਇਕ ਪ੍ਰੋਫੈਸਰਾਂ ਨੂੰ ਇਨਸਾਫ ਮਿਲਣਾ ਚਾਹੀਦਾ, ਇਹਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਔਰ ਹਾਇਰ ਐਜੂਕੇਸ਼ਨ ਮਿਨਿਸਟਰ ਨੂੰ ਇਹ ਸਾਰੇ ਮਸਲੇ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਕਿ ਉਹਨਾਂ ਕਰਕੇ ਘਟਨਾਕ੍ਰਮ ਵਾਪਰਿਆ ਗਿਆ, ਇੱਕ ਬੇਰੁਜ਼ਗਾਰ ਅਧਿਆਪਕਾਂ ਦੀ ਜਾਨ ਗਈ ਹੈ। ਜੀ ਮਨਪ੍ਰੀਤ ਸਿੰਘ ਬਾਦਲ ਜਾਂਚ ਕਿਹੜੀ 'ਚ ਨਹੀਂ ਸ਼ਾਮਲ ਹੋਇਆ ਤੇ ਕਿੱਥੇ ਆ, ਹਲੇ ਪਤਾ ਨਹੀਂ ਲੱਗਿਆ ਗਜ਼ਲਗੋ? ਜੀ ਗੱਲ ਸਾਹਿਬ, ਵਾਕਈ ਇਹਦਾ ਅਜੇ ਤੱਕ ਪਤਾ ਨਹੀਂ ਲੱਗਿਆ। ਇਹ ਨਾ ਅਸਲ ਦੇ ਵਿੱਚ ਪਿਛਲੇ ਦਿਨ ਇਹਨੂੰ ਅਦਾਲਤ ਤੋਂ ਰਾਹਤ ਮਿਲ ਗਈ ਸੀ ਔਰ ਅਦਾਲਤ ਨੇ ਕਹਿਤਾ ਸੀ ਕਿ ਤੈਨੂੰ ਹੁਣ ਜਾਂਚ ਦੇ ਵਿੱਚ ਸ਼ਾਮਲ ਹੋਣਾ ਪਊਗਾ। ਤਾਂ ਉਹਦੇ ਚੋਂ ਮਨਪ੍ਰੀਤ ਬਾਦਲ ਨੂੰ ਅੱਜ ਦੇ ਲਈ ਸੰਮਣ ਭੇਜੇ ਗਏ ਸੀ ਕਿ ਤੁਸੀਂ ਵਿਜੀਲੈਂਸ ਬਠਿੰਡਾ ਦੇ ਦਫ਼ਤਰ ਬਠਿੰਡਾ ਸਵੇਰੇ 10:30 ਵਜੇ ਪੇਸ਼ ਹੋਵੋ। ਔਰ ਇਹ ਜਿਹੜੇ ਸੰਮਣ ਮਨਪ੍ਰੀਤ ਬਾਦਲ ਨੂੰ ਭੇਜੇ ਸੀ, ਮਨਪ੍ਰੀਤ ਬਾਦਲ ਤਾਂ ਪਹੁੰਚਿਆ ਨਹੀਂ ਸੰਮਣਾ ਤੇ।
ਇੱਕ ਵਕੀਲ ਭੇਜਤਾ ਇਹਨੇ ਆਪਦਾ। ਵਕੀਲ ਇੱਕ ਤਾਂ ਮੈਡੀਕਲ ਰਿਪੋਰਟ ਲਿਆ ਆਇਆ ਜੀ ਕਿ ਇਹਦੀ ਢੂਹੀ 'ਚ ਦਰਦ ਹੈ, ਆਹ ਦੇਖੋ ਇਹਦੀ ਮੈਡੀਕਲ ਰਿਪੋਰਟ, ਇਹਨੂੰ ਪ੍ਰੋਬਲਮ ਹੈ। ਦੂਜਾ ਇਹਦਾ ਪਾਸਪੋਰਟ ਲਿਆ ਆ ਕਿ ਮਨਪ੍ਰੀਤ ਬਾਦਲ ਇੱਥੇ ਦੇਸ਼ 'ਚ ਹੀ ਆ, ਆਹ ਲਓ ਪਾਸਪੋਰਟ ਤੁਸੀਂ ਜਿਹੜਾ ਉਹਦਾ ਉਹ ਜਮ੍ਹਾਂ ਕਰ ਸਕਦੇ ਹੋ। ਔਰ ਉੱਚ ਅਦਾਲਤ ਵੱਲੋਂ ਇਹਨੂੰ ਜ਼ਮਾਨਤ ਮਿਲਣ ਦੇ ਬਾਵਜੂਦ ਅਦਾਲਤ ਨੇ ਕਿਹਾ ਸੀ ਕਿ ਤੁਹਾਨੂੰ ਪੁੱਛਗਿੱਛ ਦੇ ਵਿੱਚ ਪੇਸ਼ ਹੋਣਾ ਪਊਗਾ, ਲੇਕਿਨ ਮਨਪ੍ਰੀਤ ਬਾਦਲ ਨੇ ਆਪਣਾ ਵਕੀਲ ਭੇਜ ਕੇ ਕਹਿ ਦਿੱਤਾ ਹੈਗਾ ਕਿ ਮੈਂ ਬਿਮਾਰ ਆਂਗਾ ਔਰ ਪੇਸ਼ ਨਹੀਂ ਹੋ ਸਕਦਾ। ਉਹ ਅਜੇ ਤੱਕ ਜੀ ਇਹ ਕਿੱਥੇ ਨੇ ਇਹ ਨਾ ਵਿਜੀਲੈਂਸ ਨੂੰ ਪਤਾ ਨਾ ਕਿਸੇ ਹੋਰ ਨੂੰ ਪਤਾ, ਪਰ ਇੱਕ ਗੱਲ ਪਾਸਪੋਰਟ ਤੋਂ ਸਾਫ਼ ਹੋ ਗਈ ਕਿ ਇਹ ਭਾਰਤ 'ਚ ਹੈ। ਦੂਜੀ ਗੱਲ ਇਹ ਸਾਫ਼ ਹੋ ਗਈ ਕਿ ਇਹ ਪੰਜਾਬ ਤੋਂ ਬਾਹਰ ਹੈ, ਇਹ ਦਿੱਲੀ ਦੇ ਵਿੱਚ ਕਿਸੇ ਵੱਡੇ ਲੀਡਰ ਦੇ ਘਰ ਦੱਸਿਆ ਜਾ ਰਿਹਾ ਹੈਗਾ। ਸੋ ਹੁਣ ਵਿਜੀਲੈਂਸ ਦੁਬਾਰੇ ਇਹਨੂੰ ਸੰਮਣ ਕਰੂਗੀ ਜੀ, ਦੇਖਦੇ ਹਾਂ ਦੁਬਾਰੇ ਫਿਰ ਮੈਡੀਕਲ ਜਿਹੜੇ ਆ ਡਾਕਟਰ ਦਾ ਉਹ ਆਉਂਦਾ ਜਾਂ ਖੁਦ ਮਨਪ੍ਰੀਤ ਬਾਦਲ ਆਉਂਦਾ ਜੀ। ਬਰਨਾਲੇ ਕੀ ਹੋਇਆ? ਕਬੱਡੀ ਖਿਡਾਰੀਆਂ ਨੇ ਪੁਲਸੀਆ ਮਾਰਤਾ ਕੋਈ? ਜੀ ਗੱਲ ਸਾਹਿਬ, ਇਹ ਅੰਤਰਰਾਸ਼ਟਰੀ ਪੱਧਰ ਦੇ ਕਬੱਡੀ ਪਲੇਅਰ ਨੇ, ਇੱਥੇ ਤੁਹਾਡੇ ਕੈਨੇਡਾ, ਅਮਰੀਕਾ, ਇੰਗਲੈਂਡ ਸਾਰੇ ਖੇਡਦੇ ਰਹੇ ਨੇ। 4 ਪਲੇਅਰ ਨੇ ਸਾਡੇ ਆਸ-ਪਾਸ ਦੇ ਪਿੰਡਾਂ ਦੇ ਮੁੰਡੇ ਨੇ। ਇੱਕ ਠੀਕਰੀਵਾਲ ਦਾ ਪੰਮਾ, ਉਹਨੂੰ ਸਰਕਾਰੀ ਨੌਕਰੀ ਵੀ ਦਿੱਤੀ ਸੀ ਖਿਡਾਰੀ ਵਜੋਂ, ਸਰਕਾਰ ਨੇ ਸਰਕਾਰੀ ਨੌਕਰੀ ਵੀ ਕਰਦਾ ਸੀ। ਇੱਕ ਰੈਸਰ ਪਿੰਡ ਤੋਂ ਹੈ ਰਾਜਾ, ਉਹ ਵੀ ਅੰਤਰਰਾਸ਼ਟਰੀ ਪੱਧਰ ਦਾ ਕਬੱਡੀ ਖਿਡਾਰੀ ਹੈ। ਇੱਕ ਚੀਮਾ ਪਿੰਡ ਤੋਂ, ਇੱਕ ਭੱਦਲਵੜ ਤੋਂ। ਅਸਲ 'ਚ ਗੱਲ ਸਾਹਿਬ ਮਸਲਾ ਇਹ ਹੈ ਕਿ 4 ਨੌਜਵਾਨ ਰਾਤ ਨੂੰ ਬੈਠੇ ਇੱਕ ਹੋਟਲ ਦੇ ਵਿੱਚ ਸ਼ਰਾਬ ਪੀ ਰਹੇ ਸੀ ਔਰ ਉੱਥੇ ਕੋਈ ਇਹਨਾਂ ਦੀ ਜਿਹੜੀ ਹੈਗੀ ਉਹ ਹੋਟਲ ਮਾਲਕ ਦੇ ਨਾਲ ਜਿਹੜੀ ਹੈ ਉਹ ਕਹਾ ਸੁਣੀ ਹੋ ਗਈ। ਇਹਨਾਂ ਦਾ ਵਿਵਾਦ ਵੱਧ ਗਿਆ, ਵਿਵਾਦ ਵਧੇ ਤੇ ਪੁਲਿਸ ਆ ਗਈ। ਪੁਲਿਸ ਨੇ ਇਹਨਾਂ ਨੂੰ ਕਿਹਾ ਕਿ ਚਲੋ ਤੁਸੀਂ ਥਾਣੇ ਚੱਲੋ, ਇਹਨਾਂ ਨੂੰ ਗੱਡੀ 'ਚ ਬਹਾਉਣ ਲੱਗੇ। ਉੱਥੇ ਇਹਨਾਂ ਦੀ ਪੁਲਿਸ ਨਾਲ ਤਕਰਾਰ ਹੋ ਗਈ, ਜਿਹਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦਾ ਜਿਹੜਾ ਕਤਲ ਹੋ ਗਿਆ ਇਹਨਾਂ ਤੋਂ। ਸੋ ਇਹ ਬੜੀ ਮੰਦਭਾਗੀ ਘਟਨਾ ਜੀ, ਇਹ ਨਹੀਂ ਹੋਣਾ ਚਾਹੀਦਾ ਸੀਗਾ ਔਰ ਉਹਦੇ ਪਰਿਵਾਰ ਦੇ ਨਾਲ, ਪੁਲਿਸ ਮੁਲਾਜ਼ਮ ਦੇ ਨਾਲ ਦਿਲੋਂ ਹਮਦਰਦੀ ਹੈ। ਭਗਵੰਤ ਮਾਨ ਹੋਰਾਂ ਦੀ ਸਰਕਾਰ ਨੇ 1 ਕਰੋੜ ਰੁਪਇਆ ਸਰਕਾਰ ਵਜੋਂ ਉਸ ਪਰਿਵਾਰ ਨੂੰ ਦੇਣ ਦਾ ਐਲਾਨ ਕੀਤਾ ਔਰ 1 ਕਰੋੜ ਰੁਪਇਆ HDFC ਬੈਂਕ ਦਿੰਦੀ ਹੈ ਪੁਲਿਸ ਮੁਲਾਜ਼ਮ ਦੀ ਸ਼ਹਾਦਤ ਦੇ ਉੱਤੇ, ਤਾਂ 2 ਕਰੋੜ ਰੁਪਇਆ ਉਸ ਪਰਿਵਾਰ ਦੀ ਮਦਦ ਦਾ ਸਰਕਾਰ ਨੇ ਐਲਾਨ ਕੀਤਾ। ਚੰਗੀ ਗੱਲ ਹੈ ਜੀ। ਸੋ ਬੜੀ ਮੰਦਭਾਗੀ ਘਟਨਾ ਇਹ ਵਾਪਰੀ ਆ ਸਾਡੇ ਬਰਨਾਲੇ ਦੇ ਵਿੱਚ। ਇਸ ਘਟਨਾ ਨੂੰ ਲੈ ਕੇ ਕਾਫੀ ਦੁੱਖ ਦਾ ਮਾਹੌਲ ਪਾਇਆ ਜਾ ਰਿਹਾ ਹੈਗਾ ਔਰ ਇਹਨਾਂ ਕਬੱਡੀ ਖਿਡਾਰੀਆਂ ਦੀ ਪੁਲਿਸ ਦੇ ਵੱਲੋਂ ਫੜੋ ਫੜੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਜੀ। ਇਹ ਹੋਟਲ ਦੇ ਵਿੱਚ ਝਗੜਾ ਹੋਇਆ ਜੀ? ਕੀ ਹੋਟਲ 'ਚ ਪਲੇਅਰ ਕੀ ਕਰਦੇ ਸੀ? ਇਹ ਗੱਲ ਸਾਹਿਬ ਰਾਤ ਨੂੰ ਖਾਣ ਪੀਣ ਗਏ ਸੀਗੇ ਜੀ ਉੱਥੇ। ਸਾਰੀ ਮਸਲੇ ਦੀ ਜੜੀ ਇਹ ਹੈ ਅਸਲ ਦੇ ਵਿੱਚ ਵੀ ਏਦਾਂ ਦੇ ਵਿਵਾਦ ਨੇ ਜਿਹੜੇ ਉਹ ਅਕਸਰ ਹਾਤਿਆਂ ਤੇ ਹੋਟਲਾਂ ਦੇ ਵਿੱਚ ਇਹੋ ਜਿਹੇ ਟਾਈਮ ਜਿਹੜੇ ਉਹ ਵਾਪਰਦੇ ਨੇ ਜੀ। ਖਾਧੀ ਪੀਤੀ 'ਚ ਬੰਦਾ ਗਲਤੀ ਕਰਦਾ ਫਿਰ ਮੁੜ ਕੇ ਬਰਾਨ ਹੁੰਦਾ। ਕੁਲਵੀਰ ਸਿੰਘ ਜ਼ੀਰਾ ਵਿਧਾਇਕ, ਪਰਿਵਾਰ ਭੁਗਤਦਾ। ਹਾਂ ਬਿਲਕੁਲ। ਨਾਲੇ ਜਦ ਤੁਸੀਂ ਪਲੇਅਰ ਹੋ, ਕਮਿਊਨਿਟੀ ਦਾ ਮਾਣ ਹੋ, ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਤੁਹਾਡਾ ਸਤਿਕਾਰ ਹੈ, ਲੋਕ ਇੱਜ਼ਤ ਕਰਦੇ ਨੇ, ਜਦ ਤੁਸੀਂ ਇਹੋ ਜਿਹਾ ਕੁਛ ਕਰਦੇ ਹੋ ਫਿਰ ਤਾਂ ਗੱਲ ਮਾੜੀ ਹੈ ਨਾ, ਮੂਲੋਂ ਹੀ ਮਾੜੀ ਹੈ। ਕੁਲਵੀਰ ਸਿੰਘ ਜ਼ੀਰਾ ਛੱਡਤਾ ਜੀ? ਜੀ ਗੱਲ ਸਾਹਿਬ, ਕੁਲਵੀਰ ਸਿੰਘ ਜ਼ੀਰਾ ਰਿਹਾ ਹੋ ਗਿਆ ਹਾਈ ਕੋਰਟ ਦੇ ਹੁਕਮਾਂ ਤਹਿਤ, ਕਿਉਂਕਿ ਉਹਦੇ ਤੇ ਕੋਈ ਮਾਮਲਾ ਵੀ ਬਹੁਤਾ ਵੱਡਾ ਨਹੀਂ ਸੀ। ਉਹਨੇ ਧਰਨਾ ਲਾਇਆ ਸੀ ਜਸਟ BDPO ਦਫ਼ਤਰ ਦੇ ਵਿੱਚ ਔਰ ਧਰਨਾ ਲਾਉਣ ਦੇ ਉੱਤੇ ਕੇਸ ਦਰਜ ਕਰਤਾ ਸੀ ਵੀ ਸਰਕਾਰੀ ਡਿਊਟੀ 'ਚ ਵਿਘਨ ਪਾਇਆ, ਤੇ ਇਸ ਕਰਕੇ ਉਹਨੂੰ ਫੜ ਕੇ ਜਿਹੜਾ ਅੰਦਰ ਕੀਤਾ ਸੀਗਾ। ਤਾਂ ਅੱਜ ਕੁਲਵੀਰ ਸਿੰਘ ਜ਼ੀਰਾ ਨੂੰ ਜਿਹੜਾ ਹੈਗਾ ਉਹ ਰਿਹਾ ਕਰ ਦਿੱਤਾ ਗਿਆ ਹਾਈ ਕੋਰਟ ਦੇ ਹੁਕਮਾਂ ਤਹਿਤ। ਰਿਹਾਈ ਤੋਂ ਬਾਅਦ ਕੁਲਵੀਰ ਸਿੰਘ ਜ਼ੀਰਾ ਚੜ੍ਹਤ 'ਚ ਨਜ਼ਰ ਆਇਆ। ਹੁਣ ਉਹ ਦੇਖਦੇ ਆ ਕੱਲ ਨੂੰ ਕੀ ਕਰਦਾ ਹੈਗਾ, ਕਿਉਂਕਿ ਪਹਿਲਾਂ ਉਹਨੇ ਵੀ ਕਾਫੀ ਵੜਕਾਂ ਮਾਰੀਆਂ ਸੀ ਕਿ ਮੇਰੇ ਕੋਲ ਬਹੁਤ ਸਬੂਤ ਨੇ, ਮੈਂ ਬਹੁਤ ਪ੍ਰੈਸ ਕਾਨਫਰੰਸ ਕਰੂੰਗਾ ਜੀ। ਓਪਨ ਡਿਬੇਟ ਜਿਹੜੀ ਆ, ਖੁੱਲੀ ਗੱਲਬਾਤ, ਭਗਵੰਤ ਸਿੰਘ ਮਾਨ ਹਲੇ ਮੁੱਖ ਮੰਤਰੀ ਉਹ ਗੱਲ ਤੇ ਖੜੇ ਤੇ ਐਡਵੋਕੇਟ ਫੂਲਕਾ ਕਹਿੰਦੇ ਮੈਂ ਆਊਂ ਜੀ। ਗੱਲ ਸਾਹਿਬ, ਇਹ ਨਾ ਅਸਲ ਦੇ ਵਿੱਚ ਐਡਵੋਕੇਟ ਫੂਲਕਾ ਨੂੰ ਤਾਂ ਭਗਵੰਤ ਮਾਨ ਹੋਰਾਂ ਨੇ ਅਜੇ ਤੱਕ ਸੱਦਾ ਪੱਤਰ ਵੀ ਨਹੀਂ ਭੇਜਿਆ, ਕਿਉਂਕਿ ਭਗਵੰਤ ਮਾਨ ਹੋਰਾਂ ਨੇ ਜਿਹੜਾ ਜ਼ਿਕਰ ਕੀਤਾ ਉਹ ਮਹਿਜ਼ 3 ਪਾਰਟੀਆਂ ਦਾ ਕੀਤਾ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਭਾਜਪਾ, ਕਿ ਇਹਨਾਂ ਦੇ ਲੀਡਰ ਆਓ, ਆ ਕੇ ਮੇਰੇ ਨਾਲ ਬਹਿਸ ਕਰੋ ਕਿ ਪੰਜਾਬ ਨੂੰ ਇਸ ਹੱਦ ਤੱਕ ਪਹੁੰਚਾਉਣ ਦੇ ਲਈ ਜ਼ਿੰਮੇਵਾਰ ਕੌਣ ਹੈ। ਭਗਵੰਤ ਮਾਨ ਨੇ ਪਹਿਲਾਂ SYL ਨਹਿਰ ਦੇ ਮਸਲੇ ਦੇ ਉੱਤੇ ਸ਼ੁਰੂ 'ਚ ਕਿਹਾ ਸੀ ਗੱਲਬਾਤ ਕਰਨ, ਉਸ ਤੋਂ ਬਾਅਦ ਨਸ਼ਿਆਂ ਦਾ ਮਸਲਾ ਤੇ ਹੋਰ ਬਾਕੀ ਚੀਜ਼ਾਂ, ਔਰ ਉਹਦੇ 'ਚ ਸਿਰਫ 3 ਪਾਰਟੀਆਂ ਨੂੰ ਸੱਦਾ ਦਿੱਤਾ। ਤਿੰਨੇ ਹੀ ਇਹ ਸੱਤਾ 'ਚ ਰਹੀਆਂ ਨੇ, ਕਿਤੇ ਕਾਂਗਰਸ, ਕਿਤੇ ਅਕਾਲੀ ਭਾਜਪਾ, ਕਿਤੇ ਕਾਂਗਰਸ, ਕਿਤੇ ਅਕਾਲੀ ਭਾਜਪਾ। ਹੁਣ ਜਿਹੜੇ
ਫੂਲਕਾ ਸਾਹਿਬ ਨੇ ਉਹ ਤਾਂ ਪੰਜਾਬ ਦੇ ਵਿੱਚ ਸੱਤਾ 'ਚ ਇਨਵੋਲਵ ਨਹੀਂ ਰਹੇ, ਇਸ ਕਰਕੇ ਉਹਨਾਂ ਨੂੰ ਸੱਦਾ ਪੱਤਰ ਨਹੀਂ ਭੇਜਿਆ ਗਿਆ। ਇਹ ਤਾਂ ਅਸਲ ਦੇ ਵਿੱਚ ਸੁਨੀਲ ਜਾਖੜ ਨੇ ਕਿਹਾ ਸੀ, ਬੀਜੇਪੀ ਲੀਡਰ ਨੇ, ਕਿ 3 ਬੰਦੇ ਸੱਦ ਲਓ, ਇਸ ਜਿਹੜੀ ਡਿਬੇਟ ਆ ਉਹਦੀ ਚਲਾਉਣ ਦੇ ਲਈ, ਸੰਚਾਲਨ ਦੇ ਲਈ। ਉਹਦੇ 'ਚ ਉਹਨਾਂ ਨੇ ਕਿਹਾ ਸੀ ਐਡਵੋਕੇਟ ਫੂਲਕਾ ਸਾਹਿਬ, ਡਾਕਟਰ ਧਰਮਵੀਰ ਗਾਂਧੀ ਤੇ ਇੱਕ ਕਮਰ ਸੰਧੂ। ਉਹ ਕਹਿੰਦੇ ਤਿੰਨੇ ਤੁਹਾਡੇ ਪਾਰਟੀ 'ਚ ਰਹੇ ਨੇ, ਅਸਲ 'ਚ ਤਿੰਨੇ ਬਾਗੀ ਹੋ ਕੇ ਬਾਹਰ ਗਏ ਸੀ। ਹੁਣ ਫੂਲਕਾ ਸਾਹਿਬ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ SYL ਨਹਿਰ ਦਾ ਵੀ ਜ਼ਿਕਰ ਕੀਤਾ, SYL ਨਹਿਰ ਦੇ ਉੱਤੇ ਸੁਝਾਅ ਵੀ ਦਿੱਤੇ ਨੇ, ਤੇ ਦੂਜਾ ਡਿਬੇਟ ਦੀ ਵੀ ਗੱਲ ਕੀਤੀ ਆ। ਉਹ ਕਹਿੰਦੇ ਤੇ ਵਿਚਾਰ ਹੋਣਾ ਚਾਹੀਦਾ। ਹੁਣ ਇਹਦੇ 'ਚ ਉਹਨਾਂ ਨੂੰ ਬੁਲਾਉਂਦੇ ਨੇ ਜਾਂ ਉਹ ਜਾਂਦੇ ਨੇ, ਕਿਸ ਰੂਪ ਦੇ ਵਿੱਚ ਜਾਂਦੇ ਨੇ, ਬਤੌਰ ਦਰਸ਼ਕ ਦੇ ਤੌਰ ਦੇ ਉੱਤੇ ਜਾਂਦੇ ਨੇ ਜਾਂ ਫਿਰ ਸੰਚਾਲਨ ਦੇ ਲਈ ਜਾਂਦੇ ਨੇ, ਇਹ ਦੇਖਣਾ ਹੋਊਗਾ। ਲੇਕਿਨ ਇੱਕ ਵਾਰ ਲੱਗਦਾ ਹੈਗਾ ਕਿ ਐਡਵੋਕੇਟ ਫੂਲਕਾ ਦੁਬਾਰੇ ਫਿਰ ਪੰਜਾਬ ਦੀ ਸਿਆਸਤ ਦੇ ਵਿੱਚ ਐਂਟਰੀ ਮਾਰਨ ਦੇ ਲਈ ਤਿਆਰ ਨਜ਼ਰ ਆ ਰਹੇ ਨੇ ਜੀ। ਗੁਰਦੁਆਰੇ ਦੀਆਂ ਚੋਣਾਂ ਆ ਗਈਆਂ ਨੇੜੇ, ਹੋ ਸਕਦਾ ਆ ਜਾਣ। ਇਹ ਬਾਬਾ ਬਗੇਸ਼ਵਰ ਦੇ ਖਿਲਾਫ ਈਸਾਈ ਭਾਈਚਾਰਾ ਕਿਉਂ ਹੋ ਗਿਆ? ਇਹ ਨਾ ਜੀ ਅਸਲ ਦੇ ਵਿੱਚ ਇਹ ਉਹੀ ਬਾਬਾ ਇੰਦਰਜੀਤ ਨਿੱਕੂ ਵਾਲਾ। ਅੱਛਾ, ਇਹਦੀਆਂ ਚੜ ਮੱਚੀਆਂ ਜੀ, ਇਹਦੀਆਂ ਚੜ ਮੱਚੀਆਂ। ਅਸਲ ਦੇ ਵਿੱਚ ਇੰਦਰਜੀਤ ਨਿੱਕੂ ਨੇ ਇਹਨੂੰ ਇਹ ਪਹਿਲਾਂ ਹਿੰਦੂ ਭਾਈਚਾਰੇ ਦੇ ਵਿੱਚ ਜ਼ਰੂਰ ਮਸ਼ਹੂਰ ਸੀਗਾ। ਹਿੰਦੂ ਭਾਈਚਾਰੇ ਦੇ ਲੋਕ ਪੰਜਾਬ ਤੋਂ ਬਾਹਰਲੇ ਨੂੰ ਜ਼ਰੂਰ ਜਿਹੜਾ ਖਾਸੇ ਆਉਂਦੇ ਜਾਂਦੇ ਸੀ, ਲੇਕਿਨ ਆਪਣੀ ਕਮਿਊਨਿਟੀ ਦੇ ਵਿੱਚ ਇਹਨੂੰ ਪ੍ਰਚਾਰਨ ਵਾਲਾ ਇੰਦਰਜੀਤ ਨਿੱਕੂ ਆ। ਅਸਲ 'ਚ ਇੰਦਰਜੀਤ ਨਿੱਕੂ ਜਾ ਕੇ ਜਦੋਂ ਇਹਦੇ ਕੋਲੇ ਆਪਣੀਆਂ ਉਹਨੇ ਮਤਲਬ ਗੱਲ ਰੱਖੀ ਵੀ ਮੈਨੂੰ ਕੰਮ ਨਹੀਂ ਮਿਲਦਾ, ਮੈਨੂੰ ਕੋਈ ਮਤਲਬ ਗਾਉਣ ਨੂੰ ਨਹੀਂ ਸਾਦਾ, ਉਦੋਂ ਬਾਅਦ ਪੰਜਾਬੀਆਂ ਨੇ ਇੰਦਰਜੀਤ ਨਿੱਕੂ ਨੂੰ ਸਿਰ ਤੇ ਚੱਕ ਲਿਆ। ਪੰਜਾਬੀਆਂ ਨੇ ਇਸ ਕਰਕੇ ਚੱਕਿਆ ਕਿ ਇਸ ਪੰਜਾਬ ਦੇ ਮਤਲਬ ਪੁਰਾਣੇ ਗਾਇਕ ਨੇ, ਨਿੱਕੂ ਵਧੀਆ ਗਾਉਂਦਾ ਰਿਹਾ, ਇਹਨੂੰ ਕੰਮ ਮਿਲਣਾ ਚਾਹੀਦਾ। ਉਦੋਂ ਬਾਅਦ ਕੈਨੇਡਾ ਦੇ ਵਿੱਚ, ਹੋਰ ਕਈ ਮੁਲਕਾਂ ਦੇ ਵਿੱਚ ਉਸ ਨੂੰ ਬੁਲਾਇਆ ਗਿਆ। ਤਾਂ ਉਦੋਂ ਬਾਅਦ ਇੰਦਰਜੀਤ ਨਿੱਕੂ ਗੱਲ ਨਹੀਂ ਸਮਝ, ਉਹਨੂੰ ਐਵੇਂ ਬਾਬੇ ਨੇ ਦਬਾ ਤੱਕ ਨਹੀਂ ਮੇਰਾ ਕੰਮ। ਉਹਨੂੰ ਐਂ ਨਹੀਂ ਸਮਝ ਲੱਗੀ ਵੀ ਲੋਕਾਂ ਨੇ ਹਮਦਰਦੀ ਵਜੋਂ ਕੰਮ ਦਿੱਤਾ ਮੈਨੂੰ, ਇਹ ਨਹੀਂ ਉਹਨੂੰ ਲੱਗਾ। ਉਹ ਦੁਬਾਰੇ ਫਿਰ ਬਾਬੇ ਦੇ ਜਾਣ ਲੱਗ ਗਿਆ। ਹੁਣ ਉਹ ਥੋੜੇ ਦਿਨ ਪਹਿਲਾਂ, 3-4 ਦਿਨ ਪਹਿਲਾਂ ਬਾਬੇ ਦੇ ਦਸਤਾਰ ਸਜਾ ਕੇ, ਪੱਗ ਬੰਨ ਕੇ ਉਹ ਬਾਬੇ ਨੂੰ ਜਿਹੜਾ ਅੰਮ੍ਰਿਤਸਰ ਸਾਹਿਬ ਲੈ ਕੇ ਆਇਆ, ਦਰਬਾਰ ਸਾਹਿਬ। ਉਦੋਂ ਬਾਅਦ ਬਾਬਾ ਅਸਲ ਦੇ ਵਿੱਚ ਜਿਹੜਾ ਹੈਗਾ ਉਹ ਬਿਆਨ ਦੇ ਰਿਹਾ ਹੈਗਾ ਕ੍ਰਿਸਚੀਅਨ ਭਾਈਚਾਰੇ ਦੇ ਖਿਲਾਫ ਪੰਜਾਬ ਦੇ ਵਿੱਚ, ਕਿਉਂਕਿ ਇਹ ਮਸਲਾ ਹੈਗਾ। ਅਸਲ ਦੇ ਵਿੱਚ ਗੱਲ ਨਹੀਂ, ਬਾਤ ਨਹੀਂ ਜੀ। ਮਾਝੇ ਕਣੀ ਬਾਬਾ ਮੇਰੇ ਹਿਸਾਬ ਦੇ ਨਾਲ ਆਪਦਾ ਡੇਰਾ ਬਣਾਉਣ ਨੂੰ ਫਿਰਦਾ ਨਿੱਕੂ ਰਾਹੀਂ, ਐਡੀ ਕੁ ਗੱਲ ਹੈ। ਕ੍ਰਿਸਚੀਅਨ ਭਾਈਚਾਰੇ ਖਿਲਾਫ ਬਿਆਨ ਦੇ ਕੇ ਨਹੀਂ ਦੇਣੇ ਚਾਹੀਦੇ ਜੀ ਉਹਨੂੰ। ਕ੍ਰਿਸਚੀਅਨ ਭਾਈਚਾਰੇ ਦੇ ਖਿਲਾਫ ਜਿਸ ਤਰ੍ਹਾਂ ਦੇ ਉਹ ਬਿਆਨ ਦੇ ਰਿਹਾ, ਉਹ ਵਿਵਾਦ ਖੜੇ ਕਰ ਰਿਹਾ ਜੀ। ਅੱਛਾ, ਅਗਲੀ ਦੱਸਿਓ ਜੀ। ਅੰਮ੍ਰਿਤਸਰ ਸਾਹਿਬ ਤੋਂ ਜਵਾਕ ਜਿਹੜਾ ਜੰਮਿਆ ਹੋਇਆ, ਨਵਜੰਮਿਆ ਜਵਾਕ ਚੋਰੀ ਹੋ ਗਿਆ ਸੀ, ਪੁਲਿਸ ਨੇ ਫੜ ਲਿਆ। 15 ਦਿਨ ਬਾਅਦ ਬਰਾਮਦ ਹੋਇਆ ਜੀ ਇਹ ਬੱਚਾ। ਉਹ ਪਰਿਵਾਰ ਨੇ ਨਾ ਗਿੱਲ ਸਾਹਿਬ ਬਹੁਤ ਮਾੜੇ ਦਿਨ ਦੇਖੇ ਨੇ। 14 ਸਾਲ ਬੱਚਾ ਨਹੀਂ ਸੀ ਹੋਇਆ ਉਹਨਾਂ ਦੇ, 14 ਸਾਲ ਬਾਅਦ ਬੱਚਾ ਹੋਇਆ। ਔਰ 14 ਸਾਲ ਬਾਅਦ ਜੋ ਬੱਚਾ ਹੋਇਆ, ਹਸਪੀਟਲ ਹੈ ਉੱਥੇ ਬੀਬੀ ਨਾਨਕੀ ਹਸਪੀਟਲ ਅੰਮ੍ਰਿਤਸਰ ਸਾਹਿਬ, ਉਹਦੇ 'ਚ ਜਦੋਂ ਨਵਜੰਮਾ ਬੱਚਾ ਗਈ ਜਾ ਕੇ ਕਹਿੰਦੀ ਦੇਖਾਂ ਚੱਕ ਕੇ ਕਿੰਨਾ ਸੋਹਣਾ ਬੱਚਾ ਹੈਗਾ, ਮੈਨੂੰ ਦੇਖਾਂ ਮਾੜਾ ਜਿਹਾ। ਉਹਨੇ ਚੱਕ ਕੇ ਉਦੋਂ ਬਾਅਦ ਰਫੂ ਚੱਕਰ ਹੋ ਗਈ। ਔਰ 15 ਦਿਨ ਨਹੀਂ ਉੱਥੇ ਆਈ। ਪੁਲਿਸ ਨੇ ਦਿਨ ਰਾਤ ਇੱਕ ਕਰੀ ਰੱਖਿਆ। ਅੱਜ ਸਿਵਲ ਵਰਦੀ ਦੇ ਵਿੱਚ ਪੁਲਿਸ ਆਸੇ ਪਾਸੇ ਉਹਦੇ ਲੱਗੀ ਸੀ। ਪੁਲਿਸ ਨੂੰ ਕਿਤੇ ਕਨਫਰਮ ਮਿਲੀ ਸੀ। ਲੁਧਿਆਣੇ ਬੱਸ ਅੱਡੇ ਦੇ ਵਿੱਚ ਉਹ ਬਰਾਮਦ ਹੋ ਗਿਆ ਜੀ ਬੱਚਾ, ਤੇ ਉਹ ਫੜ ਲਈ ਚੋਰੀ ਕਰਨ ਵਾਲੀ ਔਰਤ ਵੀ। ਤੋ ਹੁਣ ਪਰਿਵਾਰ ਬਹੁਤ ਖੁਸ਼ ਆ ਜੀ। ਪਰਿਵਾਰ ਨੇ ਜਾ ਕੇ ਥਾਣੇ ਦੇ ਵਿੱਚ ਵੀ ਧੰਨਵਾਦ ਕੀਤਾ ਪੁਲਿਸ ਦਾ। ਔਰ 14 ਸਾਲਾਂ ਬਾਅਦ ਇਹਨਾਂ ਦੇ ਬੱਚਾ ਮਿਲਿਆ। ਉਹ ਕਹਿੰਦੇ ਸਾਨੂੰ 15 ਦਿਨ ਵੀ 15 ਸਾਲਾਂ ਵਰਗੇ ਲੱਗੇ ਜੀ। ਅੱਛਾ, ਬਿਸ਼ਨ ਸਿੰਘ ਬੇਦੀ ਹੋਣੀ ਕੂਚ ਕਰ ਗਏ, ਤੇ ਬਿਸ਼ਨ ਸਿੰਘ ਬੇਦੀ ਦਾ ਨਾਂ ਬੜਾ ਰਿਹਾ ਜਦ ਪਟਕਾ ਬੰਨ ਕੇ ਖੇਡਦੇ ਰਹੇ ਪਿੰਡਾਂ 'ਚ। ਤਾਂ ਜਦ ਕ੍ਰਿਕਟ ਹੀ ਕਹਿੰਦੇ ਸੀ, ਹਲੇ ਵੀ ਕ੍ਰਿਕਟ ਹੀ ਕਹਿੰਦੇ ਆ। ਤੇਜ਼ ਸੀ ਗੇਂਦਬਾਜ਼ ਪੂਰੇ। ਵਾਕਈ ਜੀ 77 ਸਾਲ ਦੀ ਉਮਰ ਦੇ ਵਿੱਚ ਸਰਦਾਰ ਬਿਸ਼ਨ ਸਿੰਘ ਬੇਦੀ ਦਾ ਦੇਹਾਂਤ ਹੋਇਆ। ਔਰ ਖੱਬੇ ਹੱਥ ਨਾਲ ਫਿਰਕੀ ਗੇਂਦਬਾਜ਼ੀ ਦੇ ਲਈ ਮਸ਼ਹੂਰ ਸੀ। ਉਹ 22 ਮੈਚਾਂ 'ਚ ਉਹਨਾਂ ਨੇ ਭਾਰਤੀ ਟੀਮ ਦੀ ਕਪਤਾਨੀ ਕੀਤੀ ਸੀ। 1967 ਤੋਂ ਲੈ ਕੇ 1979 ਤੱਕ ਉਹਨਾਂ ਨੇ ਕ੍ਰਿਕਟ ਖੇਡੀ। ਇਸ ਦੌਰਾਨ ਉਹਨਾਂ ਨੇ 67 ਟੈਸਟ ਮੈਚ, ਜਿਨ੍ਹਾਂ 'ਚ 266 ਵਿਕਟਾਂ ਲਈਆਂ, ਔਰ 19 ਵਨਡੇ ਮੈਚ ਖੇਡੇ, ਜਿਨ੍ਹਾਂ 'ਚ ਉਹਨਾਂ ਨੂੰ 7 ਵਿਕਟਾਂ ਹਾਸਲ ਹੋਈਆਂ। ਉਹਨਾਂ ਨੂੰ ਭਾਰਤੀ ਗੇਂਦਬਾਜ਼ੀ ਦੇ
ਮਹਾਨਤਮ ਫਿਰਕੀ ਗੇਂਦਬਾਜ਼ਾਂ ਦੇ ਵਿੱਚ ਸਮਝਿਆ ਜਾਂਦਾ ਸੀ। ਉਹ ਫਿਰਕੀ ਗੇਂਦਬਾਜ਼ੀ ਦੇ ਵਿੱਚ ਮਾਹਰ ਸੀਗੇ ਔਰ ਕ੍ਰਿਕਟ ਦੇ ਰਾਹੀਂ ਦੁਨੀਆ ਭਰ ਦੇ ਵਿੱਚ ਸਿੱਖ ਭਾਈਚਾਰੇ ਦਾ ਉਹਨਾਂ ਨੇ ਨਾਂ ਗਾ ਜਿਹੜਾ ਉਹਨਾਂ ਸਮਿਆਂ ਦੇ ਵਿੱਚ ਉੱਚਾ ਕੀਤਾ। ਸੋ ਬੜੀ ਉਹਨਾਂ ਦੀ ਮਤਲਬ ਖੇਡਾਂ ਨੂੰ ਦੇਣ ਉਹ ਮੰਨੀ ਜਾਂਦੀ ਹੈ। ਪਿਛਲੇ ਸਮੇਂ ਤੋਂ ਕਈ ਬਿਮਾਰੀਆਂ ਦੇ ਨਾਲ ਪੀੜਤ ਸੀ, ਜਿਸ ਕਰਕੇ 77 ਸਾਲ ਦੀ ਉਮਰ ਦੇ ਵਿੱਚ ਅੱਜ ਉਹਨਾਂ ਦਾ ਦੇਹਾਂਤ ਹੋਇਆ ਜੀ। ਟੱਲੇਵਾਲ ਪਿੰਡ ਬੜਾ ਮਸ਼ਹੂਰ ਹੈ। ਟੱਲੇਵਾਲ ਦੀ ਭਾਈਚਾਰਾ ਸਾਡੇ ਬੜਾ ਰਹਿੰਦਾ ਹੈ ਵਿਸਫੋਰਡ ਇੱਥੇ, ਅਤੇ ਟੱਲੇਵਾਲ ਪਿੰਡ 'ਚ ਕਈ ਵਾਰ ਲੰਘਿਆ ਮੈਂ ਅਤੇ ਫਿਰਨੀਆਂ ਅਤੇ ਬੱਤੀਆਂ ਬੜੇ ਸ਼ੀਨੀਵਾਲ ਤੋਂ ਟੱਲੇਵਾਲ 'ਚ ਹੋ ਕੇ ਜਦ ਸੜਕ ਬਰਨਾਲੇ ਵਾਲੀ ਚੜ੍ਹੇ, ਫਿਰ ਬਰਨਾਲੇ ਵਾਲੀ ਸੜਕ ਤੋਂ ਛੱਡ ਕੇ ਫਿਰ ਬਾਜੇਖਾਨੇ ਵਾਲੀ ਸੜਕ ਚੜ੍ਹ ਗਏ, ਭਗਤੇ ਭਾਈ ਕੇ ਪਿੰਡ ਗਏ ਸੀ ਅਸੀਂ। ਪਿੰਡਾਂ 'ਚ ਹੀ ਲੰਘੇ, ਸਵਾਦ ਆ ਗਿਆ। ਜਦ ਕਿਤੇ ਖੜ ਕੇ ਪੁੱਛਣਾ, ਸੱਤ ਦੱਸਣ ਆਉਂਦੇ, ਬਾਈ ਇਉਂ ਵਗ ਜਾਓ ਤੁਸੀਂ, ਖੱਬੇ ਨੂੰ ਐਂ ਹੋ ਜਾਓ, ਸੱਜੇ। ਅਤੇ ਆਏ ਕਿੱਧਰੋਂ? ਆਏ ਤਾਂ ਜੀ ਦਰਾਹੇ ਕੋਲੋਂ। ਫਿਰ ਚਾਹ ਪੀ ਕੇ ਜਾਓ, ਐਂ ਨਹੀਂ ਜਾਣ ਦੇਣਾ। ਬਹੁਤ ਵਧੀਆ ਲੋਕ ਨੇ ਤੁਹਾਡੇ ਇਲਾਕੇ ਦੇ। ਅਤੇ ਟੱਲੇਵਾਲ ਦਾ ਸਰਪੰਚ ਕੈਨੇਡਾ ਤੋਂ ਗਿਆ ਅਤੇ ਉਹਦਾ ਮਾਣ ਕੀਤਾ ਜੀ। ਗੱਲ ਸਾਹਿਬ, ਇਹ ਨੌਜਵਾਨ ਤੁਹਾਡੇ ਕੈਨੇਡਾ ਦੇ ਸਰੀ ਦੇ ਵਿੱਚ ਹੀ ਰਹਿੰਦਾ ਸੀ ਪਿਛਲੇ ਕਈ ਸਾਲਾਂ ਤੋਂ, ਔਰ ਪਿੰਡ ਦੇ ਵਿੱਚ ਗਿਆ। ਪਿੰਡ ਦੇ ਲੋਕਾਂ ਨੇ ਸਰਬਸੰਮਤੀ ਦੇ ਨਾਲ 5 ਸਾਲ ਪਹਿਲਾਂ ਇਹਨੂੰ ਸਰਪੰਚ ਚੁਣਿਆ ਪਿੰਡ ਦਾ ਜੀ। ਔਰ 5 ਸਾਲ ਦੇ ਵਿੱਚ ਪਿੰਡ ਦੇ ਵਿੱਚ ਕਾਫੀ ਇਹਨਾਂ ਨੇ ਕੰਮ ਆ ਜਿਹੜੇ ਉਹ ਕਰਵਾਏ। ਪਿੰਡ ਦੇ ਵਿੱਚ ਗਰਾਊਂਡ ਬਣਾਇਆ, ਪਾਰਕ ਬਣਾਇਆ, ਇੱਕ 4.5 ਕਿੱਲਿਆਂ ਦੇ ਵਿੱਚ ਜੰਗਲ ਲਾਇਆ ਵਾਤਾਵਰਨ ਦੇ ਸੁਧਾਰ ਦੇ ਲਈ। ਛੱਪੜ ਟੋਬੇ ਨੂੰ ਜਿਹੜਾ ਗਾ ਉਹ ਲੇਕ ਦਾ ਰੂਪ ਦਿੱਤਾ। ਹੋਰ ਵੀ ਕਈ ਕੰਮ ਕਰਾਏ, ਜਿਹਦੇ ਕਰਕੇ ਪਿੰਡ ਵਾਸੀਆਂ ਨੇ ਹਰਸ਼ਰਨ ਸਿੰਘ ਸਰਨਾ ਨਾਂ ਦੇ ਇਸ ਨੌਜਵਾਨ ਕੈਨੇਡੀਅਨ ਸਰਪੰਚ ਦਾ ਸਨਮਾਨ ਕੀਤਾ। ਵੱਡੀ ਗੱਲ ਇਹ ਹੈ ਜੀ ਕਿ ਕੈਨੇਡਾ ਦੇ ਵਿੱਚੋਂ ਨੌਜਵਾਨਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਵੀ ਪਿੰਡਾਂ ਨਾਲ ਮੋਹ ਪਾਉਣਾ ਚਾਹੀਦਾ ਜੀ, ਔਰ ਪਿੰਡਾਂ ਕਣੀ ਨੂੰ ਆਉਣਾ ਚਾਹੀਦਾ। ਇੱਥੋਂ ਦੇ ਇੱਥੇ ਜੇ ਕੋਈ 5 ਸਾਲ 10 ਸਾਲ ਆ ਕੇ ਲਾਵੇ, ਉਹ ਚੰਗੀ ਗੱਲ ਹੈ ਜੀ। ਇਹ ਐਪਰੀਸ਼ੀਏਟ ਕਰਨੀ ਚਾਹੀਦੀ ਹੈ ਜੀ। ਗੁਰੂ ਕਿਰਪਾ ਰੱਖੇ। ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਹੀ ਜਿਸ ਮਿੱਟੀ 'ਚੋਂ ਆਇਆ ਉਸ ਮਿੱਟੀ 'ਚ ਜਾਣਾ। ਪਿੰਡ ਪੰਜਾਬ ਵਰਗੀ ਰੀਸ ਨਹੀਂ ਹੈ, ਦੇਸ਼ ਪੰਜਾਬ ਹੈ ਸਾਡਾ। ਔਰਬਿਟ ਵਾਲੀ ਆ, ਔਰਬਿਟ ਦੇ ਨਾਲ 8 ਪ੍ਰਾਈਵੇਟ ਕੰਪਨੀਆਂ ਦੇ ਪਰਮਿਟ ਰੱਦ ਕਰਤੇ ਜੀ ਸਰਕਾਰ ਨੇ ਜੀ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦਿਆਂ ਗਲਤ ਢੰਗ ਨਾਲ ਬੱਸਾਂ ਚਲਾਉਣ ਵਾਲੀਆਂ 8 ਪ੍ਰਾਈਵੇਟ ਕੰਪਨੀਆਂ ਦੇ 39 ਪਰਮਿਟ ਰੱਦ ਕੀਤੇ ਨੇ। ਔਰ ਇਹ ਜਿਹੜੇ 8 ਕੰਪਨੀਆਂ ਨੇ ਜੀ, ਇਹਨਾਂ 'ਚ ਵੱਡੇ ਘਰ ਦੀਆਂ ਬੱਸਾਂ ਨੇ। ਇਹਦੇ ਵਿੱਚ ਔਰਬਿਟ ਟਰਾਂਸਪੋਰਟ ਹੈ, ਔਰਬਿਟ ਐਵੀਏਸ਼ਨ ਪ੍ਰਾਈਵੇਟ ਲਿਮਟਿਡ ਬਠਿੰਡਾ, ਉਹਦੇ 12 ਪਰਮਿਟ ਨੇ। ਜੁਝਾਰ ਵੀ ਇਹਨਾਂ ਦੀ ਹੈ, ਜੁਝਾਰ ਪੈਸੇਂਜਰ ਬੱਸ ਸਰਵਿਸ ਪ੍ਰਾਈਵੇਟ ਲਿਮਟਿਡ ਲੁਧਿਆਣਾ, ਇਹਨਾਂ ਦਾ ਸਹਾਇਕ ਹੈ, ਇਹ 7 ਇਹਦੇ ਨੇ। ਨਿਊ ਦੀਪ ਵਾਲਾ ਵੀ ਕਾਲੀ ਵਾਲਾ, ਇਹਦੇ ਵੀ 2 ਪਰਮਿਟ। ਇਸ ਤੋਂ ਇਲਾਵਾ ਨਿਊ ਦੀਪ ਬੱਸ ਸਰਵਿਸ ਗਿੱਦੜਬਾਹਾ, ਵਿਕਟਰੀ ਟਰਾਂਸਪੋਰਟ ਕੰਪਨੀ ਮੋਗਾ, ਹਰਵਿੰਦਰਾ ਹਾਈਵੇਜ਼ ਬੱਸ ਸਰਵਿਸ ਮੋਗਾ। 39 ਪਰਮਿਟ ਨੇ ਜੀ ਜਿਹੜੇ ਰੱਦ ਕੀਤੇ ਨੇ ਗਲਤ ਢੰਗ ਦੇ ਨਾਲ। ਪਿਛਲੇ ਸਮੇਂ ਜਿਨ੍ਹਾਂ ਟਾਈਮ ਟੇਬਲਾਂ ਦੇ ਵਿੱਚ ਪਰਮਿਟ ਸ਼ਾਮਲ ਹੀ ਨਹੀਂ ਸੀ, ਔਰ ਟਾਈਮ ਟੇਬਲਾਂ ਦੇ ਵਿੱਚੋਂ ਰੱਦ ਕਰਕੇ ਜਿਹੜੇ ਇਹ ਰੱਦ ਕੀਤੇ ਨੇ। ਤੋ ਇਹ ਚੰਗਾ ਫੈਸਲਾ ਜੀ, ਹਾਈ ਕੋਰਟ ਦੇ ਹੁਕਮਾਂ ਤਹਿਤ ਸਰਕਾਰ ਨੇ ਕਾਰਵਾਈ ਹੈ ਜਿਹੜੀ ਉਹ ਕੀਤੀ ਹੈ ਜੀ। ਮਹੂਆ ਮੋਇਤਰਾ ਜਿਹੜੇ ਤ੍ਰਿਣਮੂਲ ਕਾਂਗਰਸ ਦੇ ਨੇ, ਇਹ ਕੌਣ ਨੇ ਤੇ ਅਡਾਨੀ ਬਾਰੇ ਕੀ ਪੁੱਛ ਲਿਆ ਇਹਨਾਂ ਨੇ? ਗਿੱਲ ਸਾਹਿਬ ਲੀਡਰ ਹੈ ਮਹੂਆ ਮੋਇਤਰਾ। ਇਹ ਉਹ ਹੈ ਜਿਹੜੀ ਅੰਗਰੇਜ਼ੀ ਦੇ ਵਿੱਚ ਕਈ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਬਾਣੀ ਪਾਉਂਦੀ ਰਹੀ ਹੈ ਪਿਛਲੇ ਦਿਨੀ ਸੰਸਦ ਦੇ ਵਿੱਚ। ਤ੍ਰਿਣਮੂਲ ਕਾਂਗਰਸ ਦੀ ਇਹ ਬਹੁਤ ਤੇਜ਼ ਤਰਾਰ ਲੀਡਰ ਹੈ। ਇਹਦੀ ਸਾਰੀ ਪੜ੍ਹਾਈ ਵਿਦੇਸ਼ਾਂ ਦੇ ਵਿੱਚ ਹੋਈ ਹੈ, ਔਰ ਇਹ ਉਸ ਤੋਂ ਬਾਅਦ ਇੱਥੇ ਇੰਡੀਆ ਆਈ ਸੀਗੀ ਔਰ ਇੱਥੇ ਆ ਕੇ ਸੰਸਦ ਮੈਂਬਰ ਬਣੀ। ਔਰ ਇਹਦੇ ਤੇ ਹੁਣ ਇਲਜ਼ਾਮ ਭਾਰਤੀ ਜਨਤਾ ਪਾਰਟੀ ਇਹ ਲਾ ਰਹੀ ਹੈ, ਇੱਕ ਵੱਡੇ ਮਸਲੇ ਦੇ ਵਿੱਚ ਫਸ ਰਹੀ ਹੈ। ਇਹਦੇ ਤੇ ਇਲਜ਼ਾਮ ਇਹ ਹੈ ਕਿ ਇਸ ਨੇ ਇੱਕ ਭਾਰਤੀ ਕਾਰੋਬਾਰੀ ਤੋਂ ਪੈਸੇ ਲੈ ਕੇ, ਗਿਫਟ ਲੈ ਕੇ ਜਿਹੜੇ ਅਡਾਨੀ ਬਾਰੇ ਸਵਾਲ ਪੁੱਛੇ ਨੇ, ਅਡਾਨੀ ਬਾਰੇ, ਅਡਾਨੀ ਦੀਆਂ ਕੰਪਨੀਆਂ ਬਾਰੇ ਸੰਸਦ ਦੇ ਵਿੱਚ ਸਵਾਲ ਪੁੱਛੇ ਨੇ। ਬੀਜੇਪੀ ਨੇ ਇੱਕ 4 ਪੰਨਿਆਂ ਦਾ ਹਲਫਨਾਮਾ ਜਿਹਨੂੰ ਕਿਹਾ ਜਾ ਰਿਹਾ ਗਾ, ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਹੈ। ਦੱਸ ਰਹੇ ਨੇ ਕਿ ਇਹ ਹਲਫਨਾਮਾ ਜਿਹੜਾ ਦਰਸ਼ਨ ਹੀਰਾ ਨਦਾਨੀ ਇੱਕ ਭਾਰਤੀ ਕਾਰੋਬਾਰੀ ਹੈ ਉਹਦਾ ਗਾ, ਔਰ ਇਹ ਦੱਸਿਆ ਜਾ ਰਿਹਾ ਗਾ ਮੋਇਤਰਾ ਨੇ ਉਹ ਤੋਂ ਪੈਸੇ ਲੈ ਕੇ ਸੰਸਦ ਦੇ ਵਿੱਚ ਸਵਾਲ ਪੁੱਛੇ ਨੇ। ਔਰ ਇਹ ਮਸਲੇ ਦੇ ਵਿੱਚ ਮਹੂਆ ਮੋਇਤਰਾ ਘਿਰਦੇ ਨਜ਼ਰ ਆ ਰਹੇ ਨੇ। ਤ੍ਰਿਣਮੂਲ ਕਾਂਗਰਸ ਦੀ ਸੰਸਦ ਮੈਂਬਰ ਹੈ, ਉਹ ਪੱਛਮੀ ਬੰਗਾਲ ਦੇ ਵਿੱਚ ਪਹਿਲਾਂ MLA ਵੀ ਰਹੀ ਹੈ, ਸਾਰੀ ਪੜ੍ਹਾਈ ਵਿਦੇਸ਼ 'ਚ ਕੀਤੀ ਹੈ,
ਔਰ ਇੱਕ ਨਿਵੇਸ਼ ਬੈਂਕਰ ਵਜੋਂ ਉਹਨੇ ਵਿਦੇਸ਼ਾਂ 'ਚ ਨੌਕਰੀ ਵੀ ਕੀਤੀ ਆ। ਪਰ 2009 ਦੇ ਵਿੱਚ ਉਹ ਸਾਰਾ ਕੁਝ ਵਿਦੇਸ਼ਾਂ 'ਚੋਂ ਛੱਡ ਕੇ ਇੱਥੇ ਭਾਰਤ ਦੀ ਸਿਆਸਤ ਦੇ ਵਿੱਚ ਆਈ ਸੀ ਔਰ 10 ਦੇ ਵਿੱਚ ਆ ਕੇ ਉਹ TMC 'ਚ ਸਰਗਰਮ ਹੋਈ ਸੀ। 16 ਦੇ ਵਿੱਚ ਕਰੀਮਪੁਰ ਸੀਟ ਪੱਛਮੀ ਬੰਗਾਲ ਦੀ ਤੋਂ MLA ਬਣੀ ਸੀ। 19 ਦੇ ਵਿੱਚ ਉਹ ਜਿਹੜੀ ਹੈਗੀ ਉਹ ਮੈਂਬਰ ਪਾਰਲੀਮੈਂਟ ਬਣੀ ਸੀਗੀ ਜੀ। ਧੰਨਵਾਦ ਜੀ। ਤੇ ਫਿਰ ਕੱਲ੍ਹ ਨੂੰ ਕਰਾਂਗੇ ਹਿਸਾਬ ਕਿਤਾਬ ਫੇਰ ਮੰਗਲਵਾਰ ਦਾ, ਤੇ ਆਪਣਾ ਖਿਆਲ ਰੱਖਿਓ ਤੇ ਤੁਹਾਡੀ ਰਾਤ ਵਧੀਆ ਗੁਜ਼ਰੇ। ਧੰਨਵਾਦ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ। ਸਰਦਾਰ ਨਮਕਿਨ ਸਿੰਘ ਪੱਤੀ ਸੇਖਵਾਂ ਬਰਨਾਲਿਓਂ ਕਰ ਰਹੇ ਸੀ ਗੱਲਬਾਤ। ਗਾਜ਼ਾ ਦੇ ਵਿੱਚ ਜਿਹੜੀ ਇਜ਼ਰਾਈਲ ਵੱਲੋਂ ਬੰਬਾਰੀ ਕੀਤੀ ਜਾ ਰਹੀ ਹੈ ਉਹ 'ਚ 5000 ਦੇ ਕਰੀਬ ਮੌਤਾਂ ਹੋਈਆਂ, ਜਿਨ੍ਹਾਂ 'ਚੋਂ ਅੱਧੇ ਜਵਾਕ ਨੇ। ਹੁਣ ਗਾਜ਼ਾ ਜਿਹੜਾ ਹੈ ਬਹੁਤ ਵੱਡਾ ਨਹੀਂ ਹੈ, 23 ਲੱਖ ਲੋਕ ਇੱਥੇ ਰਹਿੰਦੇ ਆ, ਬਹੁਤ ਡੈਂਸ ਸੰਘਣੀ ਵਸੋਂ ਹੈ। ਟੋਟਲ 365 ਸਕੁਅਰ ਕਿਲੋਮੀਟਰ ਦਾ ਏਰੀਆ। ਇੱਕ ਬੰਨੇ ਬਾਕੀ ਇਜ਼ਰਾਈਲ ਆ, ਦੂਜੇ ਬੰਨੇ ਪਾਣੀ ਆ। ਪਾਣੀ 'ਚ ਵੀ ਇਜ਼ਰਾਈਲ ਦਾ ਕੰਟਰੋਲ ਹੈ ਅਤੇ ਗਾਜ਼ਾ ਦੇ ਆਲੇ ਦੁਆਲੇ ਵੀ ਉਹਨਾਂ ਨੇ ਜਿਹੜੀ ਕੰਡਿਆਲੀ ਤਾਰ ਅਤੇ ਕੰਕਰੀਟ ਦੇ ਪੈਨਲਸ ਬਹੁਤ ਕੁਛ ਲਾਇਆ ਹੈ। ਅਤੇ ਜੇ ਕੋਈ ਉਹਨੂੰ ਟੱਪਦਾ ਹੈ, ਸਿਸਟਮ ਆਟੋਮੈਟਿਕ ਐਡਾ ਲਾਇਆ ਹੋਇਆ ਸੀ, ਅਤੇ ਨਾਲ ਚੈੱਕ ਪੋਸਟ ਨੇ, ਚੈੱਕ ਪੋਸਟ 'ਤੇ ਟੋਟਲੀ ਅਟੋਨਮਸ ਜਿਹੜੀਆਂ ਗਨਸ ਲੱਗੀਆਂ ਨੇ। ਜੇ ਕੋਈ ਉਹਨੂੰ ਟੱਚ ਕਰਦਾ, ਜਿੱਥੇ ਟੱਚ ਕਰਦਾ ਅਤੇ ਉੱਧਰ ਨੂੰ ਉਹ ਗੰਨਾਂ ਜਿਹੜੀਆਂ ਘੁੰਮ ਕੇ ਫਾਇਰਿੰਗ ਕਰਦੀਆਂ। ਪਰ ਜਿਹੜਾ ਕੁਛ ਹਮਾਸ ਨੇ ਕੀਤਾ ਉਹ ਤਵੱਕੋਂ 'ਚ ਨਹੀਂ ਸੀ ਉਹਨਾਂ ਦੇ। 1400 ਕੀ 4 ਇਜ਼ਰਾਈਲੀ ਮਰ ਜਾਣ, ਉਹ ਥਲੜੀ ਉੱਪਰ ਲਿਆ ਦਿੰਦੇ ਆ। ਹੁਣ ਉਹ ਜਿਹੜੀ ਬੰਬਾਰਡਮੈਂਟ ਹੋ ਰਹੀ ਹੈ ਤਾਂ ਕਲੀਅਰ ਹੋ ਗਈ ਗੱਲ। ਜਿਹੜੀ ਇਜ਼ਰਾਈਲ ਦੀ ਡਿਫੈਂਸ ਫੋਰਸਿਸ ਨੇ, ਉਹਨਾਂ ਦੇ ਜਿਹੜੇ ਸਪੋਕਸ ਪਰਸਨ ਨੇ, ਲੈਫਟੀਨੈਂਟ ਕਰਨਲ ਨੇ, ਉਹ ਕਹਿੰਦੇ ਵੀ ਕੁਛ ਵੀ ਹੋ ਜਾਵੇ। ਕੱਲ੍ਹ ਅਲ ਜਜ਼ੀਰਾ 'ਤੇ ਗੱਲ ਕਰ ਰਹੇ ਸੀ ਉਹ ਕਹਿੰਦੇ ਕੁਛ ਹੋ ਜਾਵੇ ਸਾਡਾ, ਪਰ ਹਮਾਸ ਜਿਹੜੇ ਆ ਉਹਦਾ ਨਾਮੋ ਨਿਸ਼ਾਨ ਅਸੀਂ ਖਤਮ ਕਰ ਦੇਣਾ। ਹੁਣ ਇਹਦੇ 'ਤੇ ਜਿਹੜੀ ਰਣਨੀਤੀ ਇਹ ਹੈ ਕਿ ਉਹਨਾਂ ਨੇ ਮਿਲਟਰੀ ਜ਼ਰੂਰ ਖੜੀ ਕਰ ਦਿੱਤੀ। ਉਹਨਾਂ ਨੇ ਲਿਆ ਕੇ ਟੋਟਲ 1.5 ਲੱਖ ਮਿਲਟਰੀ ਆ, 3 ਲੱਖ ਰਿਜ਼ਰਵ ਫੋਰਸ ਆ ਉਹਨਾਂ ਕੋਲ। ਰਿਜ਼ਰਵ ਇੰਨੇ ਪਲਾਨ ਜਿਹੜੇ ਤਿਆਰ ਨਹੀਂ ਹੁੰਦੇ, ਅੰਦਰ ਬਣਨੋਂ ਉਹ ਡਰਦੇ ਆ, ਅੰਦਰ ਨਹੀਂ ਬਣਨਾ। ਪਰ ਉਹਨਾਂ ਨੇ ਲੈਵਲ ਕਰ ਦੇਣਾ ਗਾਜ਼ਾ ਦਾ। ਗਾਜ਼ਾ ਦੇ ਵਿੱਚ ਜਿਹੜਾ ਸਟਰੋਂਗ ਹੋਲਡ ਹੈ ਆਪਣੇ ਹਮਾਸ ਦਾ, ਉਹਦੀਆਂ ਉੱਪਰਲੀਆਂ ਜਿਹੜੀਆਂ ਇਮਾਰਤਾਂ ਢਾਹ ਕੇ ਫਿਰ ਥੱਲੇ ਜਿਹੜੀਆਂ ਸੁਰੰਗਾਂ ਨੇ ਉਹ ਉੱਥੇ ਤੱਕ ਜਾਣਾ ਉਹਨਾਂ ਨੇ। ਗਾਜ਼ਾ ਦੇ ਵੱਡੇ ਏਰੀਏ ਜਿਹੜੇ ਨੇ, ਨਾਰਥ ਗਾਜ਼ਾ ਹੈ, ਨਾਰਦਰਨ ਪਾਰਟ ਹੈ ਜਿਹੜਾ, ਨਾਰਦਰਨ ਪਾਰਟ ਦੇ ਨਾਲ ਗਾਜ਼ਾ ਸਿਟੀ ਹੈ। ਗਾਜ਼ਾ ਸਿਟੀ ਤੋਂ ਵਿੱਚ ਇੱਕ ਵਾਦੀ ਆ, ਵਾਦੀ ਕਹਿੰਦੇ ਨੇ ਕ੍ਰੀਕ ਨੂੰ, ਅਰਬੀ ਦੇ ਵਿੱਚ ਵਾਦੀ ਕਹਿੰਦੇ ਨੇ ਉਹਨੂੰ, ਵਾਦੀ ਗਾਜ਼ਾ ਉਹਨੂੰ ਕਹਿੰਦੇ ਆ। ਅਤੇ ਉਹ ਵੱਡੀ ਕ੍ਰੀਕ ਹੈ। ਵਾਦੀ ਗਾਜ਼ਾ ਤੋਂ ਬਾਅਦ ਦੇਰ ਅਲ ਬੱਲਾ ਹੈ, ਦੇਰ ਅਲ ਬੱਲਾ ਤੋਂ ਬਾਅਦ ਖਾਨ ਯੂਨਸ ਹੈ, ਖਾਨ ਯੂਨਸ ਤੋਂ ਬਾਅਦ ਰਾਫਾ। ਰਾਫਾ ਬਿਲਕੁਲ ਮਿਸਰ ਦਾ ਬਾਰਡਰ ਹੈ, ਜਿਹੜੇ ਪਾਸਿਓਂ ਹੁਣ ਜਿਹੜੀ ਆ ਲੋਕਾਂ ਨੂੰ ਮਦਦ ਜਾ ਰਹੀ ਆ। 20 ਟਰੱਕ ਕੱਲ੍ਹ ਵੀ ਪਹੁੰਚੇ ਨੇ, 20 ਪਹਿਲਾਂ ਗਏ ਨੇ, 40, ਪਰ ਉੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ। ਜਵਾਕਾਂ ਨੂੰ ਵਿਲਕਦੇ ਇੱਕੋ ਹੀ ਚੈਨਲ ਹੈ। ਜੇ ਤੁਸੀਂ ਦੇਖੋ ਵਰਲਡ ਦੇ ਹੋਰ ਚੈਨਲ ਜਿਹੜੇ ਨੇ ਫਲਸਤੀਨੀਆਂ ਦੇ, ਗਾਜ਼ਾ ਦੇ ਲੋਕਾਂ ਦਾ ਹਾਲਾਤ ਬਹੁਤ ਘੱਟ ਦਿਖਾ ਰਹੇ ਨੇ। ਇਕੱਲਾ ਅਲ ਜਜ਼ੀਰਾ ਦਿਖਾ ਰਿਹਾ। ਅਲ ਜਜ਼ੀਰਾ ਜਿਹੜਾ ਹੈ, ਤੁਹਾਨੂੰ ਪਤਾ ਹੈ ਕਿ ਅਰਬ ਦਾ ਇੱਕ ਚੈਨਲ ਆ, ਜਿਹਦੇ 'ਤੇ ਜ਼ਿਆਦਾ ਜਿਹੜੇ ਬਰੋਡਕਾਸਟਰ ਨੇ, ਸਾਰੇ TV ਐਂਕਰ ਨੇ, ਜਿਹੜੇ ਪ੍ਰੈਜ਼ੈਂਟਰ ਨੇ, ਉਹ ਸਾਰੇ UK ਬੇਸਡ ਨੇ, UK ਦੇ ਨੇ ਜ਼ਿਆਦਾ। ਅਤੇ ਇਸ ਨੂੰ ਬੰਦ ਕਰਾਉਣ ਲਈ, ਅਲ ਜਜ਼ੀਰਾ ਨੂੰ ਬੰਦ ਕਰਾਉਣ ਦੇ ਲਈ ਵੀ ਸਾਊਦੀ ਅਰਬ ਨੇ ਇੱਕ ਵਾਰ ਜਦ ਬਲੋਕੇਡ ਕੀਤਾ ਸੀ ਕਤਰ ਦਾ, ਤਾਂ ਉਹ ਕਹਿੰਦਾ ਨਾ ਇਹ ਨਹੀਂ ਹੈ, ਇਹ ਤਾਂ ਐਂ ਚੱਲੂ। ਅਤੇ ਉਸ 'ਤੇ ਦਿਖਾਇਆ ਜਾ ਰਿਹਾ। ਹੁਣ ਨਾਰਥ ਗਾਜ਼ਾ ਤੋਂ ਲੈ ਕੇ, ਨਾਰਥ ਗਾਜ਼ਾ ਦੇ ਵਿੱਚ ਵੱਡੇ 2 ਇਲਾਕੇ ਨੇ, ਵੇਤ ਹਨੂਨ ਅਤੇ ਵੇਤ ਲਾਹੀਆ। ਵੇਤ ਅਰਬੀ ਦਾ ਸ਼ਬਦ ਆ, ਘਰ ਕਹਿੰਦੇ ਨੇ, ਅਤੇ ਹਨੂਨ ਦੇ ਉਹ ਘਰ ਨੇ। ਲਾਹੀਆ ਜਿਹੜਾ ਸ਼ਬਦ ਹੈ ਬਹੁਤ ਸਤਿਕਾਰ ਦਾ ਸ਼ਬਦ ਹੈ ਅਰਬੀ ਦੇ ਵਿੱਚ, ਦਾੜੀ ਨੂੰ ਲਾਹੀਆ ਕਹਿੰਦੇ ਨੇ। ਅਤੇ ਜਦ ਅਰਬੀ ਬੰਦਾ ਬਹੁਤ ਜ਼ਿਆਦਾ ਤੁਹਾਡਾ ਸਤਿਕਾਰ ਕਰੇ ਤਾਂ ਦਾੜੀ ਨੂੰ ਹੱਥ ਲਾ ਕੇ ਸਤਿਕਾਰ ਕਰਦਾ, ਮਤਲਬ ਦਾੜਾ ਜਿਹਦਾ ਪ੍ਰਕਾਸ਼ ਹੋਵੇ ਉਹਦਾ, ਕਿਉਂਕਿ ਇਹ ਵੀ ਰੱਖਦੇ ਆ। ਅਤੇ ਫਿਰ ਸ਼ੇਵਾ ਬਜ਼ੁਰਗ ਨੂੰ ਕਹਿੰਦੇ, ਚਿੱਟੀ ਦਾੜੀ ਨੂੰ। ਐਨੀਵੇਜ਼ ਇੱਥੇ 4,40,000 ਵਸੋਂ ਹੈ ਬੇਤ ਹਨੂਨ ਅਤੇ ਬੇਤ ਲਾਹੀਆ ਦੇ ਵਿੱਚ। ਇੱਥੇ ਇਹ ਲੈਵਲ ਹੋ ਰਿਹਾ ਸਾਰਾ ਕੁਛ। ਇਹਦੇ ਵਿੱਚ ਜਵਾਲੀਆ ਜਿਹੜਾ ਰਿਫਿਊਜੀ ਕੈਂਪ ਹੈ, ਜਵਾਲੀਆ ਰਿਫਿਊਜੀ ਕੈਂਪ ਉਹਨਾਂ ਨੇ ਢਾਹਤਾ, ਉਹਦੇ 'ਚ ਕੁਛ ਨਹੀਂ ਬਚਿਆ ਬਿਲਡਿੰਗਾਂ ਦੇ ਵਿੱਚ। ਬੇਤ ਹਨੂਨ ਅਤੇ ਬੇਤ ਲਾਹੀਆ ਦੇ ਵਿੱਚ ਜ਼ਿਆਦਾ ਬੰਬਾਰਡਮੈਂਟ ਆ। ਗਾਜ਼ਾ ਸਿਟੀ ਦੀ 7.5 ਲੱਖ ਵਸੋਂ ਹੈ। ਫਿਰ ਗਾਜ਼ਾ ਸਿਟੀ ਆ, ਉਹਦੇ ਬਾਅਦ
ਗਾਜ਼ਾ ਸਿਟੀ 'ਤੇ ਹਮਲਾ ਜਿਹੜਾ ਹੋ ਰਿਹਾ ਵਾਦੀ ਗਾਜ਼ਾ ਤੋਂ ਉੱਪਰਲਾ ਇਹ ਏਰੀਆ ਨਾਰਦਰਨ ਪਾਰਟ, ਵਾਦੀ ਗਾਜ਼ਾ ਤੋਂ ਉਰਲੇ ਬੰਨੇ ਨਾਲ ਹੀ ਜਿਹੜਾ ਗਾਜ਼ਾ ਸਿਟੀ ਵਾਲ ਦੇ ਵਿੱਚ ਸ਼ਾਤੀ ਰਿਫਿਊਜੀ ਕੈਂਪ ਆ, ਤਲ ਅਲ ਹਵਾ ਹੈ ਅਤੇ ਓਲਡ ਸਿਟੀ ਆ ਗਾਜ਼ਾ ਦੀ। ਅਤੇ ਉਸ ਤੋਂ ਅੱਗੇ ਓਲਡ ਸਿਟੀ ਦੇ ਵਿੱਚ ਸੀ ਉਹ ਜਿਹੜਾ ਅਲ ਅਹਲੀ ਅਰਬ ਹਸਪਤਾਲ, ਜਿਹੜਾ ਜਿਹਦੇ ਵਿੱਚ ਜਿਹਨੂੰ ਕਹਿ ਰਿਹਾ ਹਮਾਸ ਨੇ ਵੀ ਉਹਨਾਂ ਨੇ ਆਪ ਬੰਬਾਰਡਮੈਂਟ ਕੀਤੀ ਹੈ, ਹਮਾਸ ਵਾਲੇ ਇਜ਼ਰਾਈਲ ਨੂੰ ਕਹਿ ਰਹੇ ਨੇ। ਉਸ ਤੋਂ ਅੱਗੇ ਜਿਹੜਾ ਦੇਰ ਅਲ ਬਲ ਹੈ 3,20,000, ਇਹ ਵੀ ਇੱਕ ਪਿੰਡ ਹੈ ਇਹਦੇ ਵਿੱਚ। ਉਸ ਤੋਂ ਬਾਅਦ ਅੱਗੇ ਖਾਨ ਯੂਨਸ ਹੈ। ਹੁਣ ਸਾਰੀ ਬੰਬਾਰਡਮੈਂਟ ਤਾਂ ਸਾਰੀ ਜਗ੍ਹਾ ਹੀ ਹੋ ਰਹੀ ਹੈ, ਰਾਫਾ ਨੂੰ ਛੱਡ ਕੇ। ਇਕੱਲਾ ਰਾਫਾ ਕਿਉਂਕਿ ਬਿਲਕੁਲ ਇਜਿਪਟ ਦੇ ਨਾਲ ਲੱਗਦਾ, ਰਾਫਾ 'ਚ ਵੀ ਰਿਫਿਊਜੀ ਕੈਂਪ ਆ ਬਹੁਤ। ਫਲਸਤੀਨੀਆਂ ਦੇ ਇਲਾਕੇ ਦੇ ਵਿੱਚ ਜਿਹੜਾ ਉਹਨਾਂ ਨੂੰ ਦਿੱਤੀ ਹੋਈ ਜਗ੍ਹਾ ਉਹਦੇ ਵਿੱਚ ਬਹੁਤ ਰਿਫਿਊਜੀ ਕੈਂਪ ਨੇ, ਅਤੇ ਜ਼ਿਆਦਾਤਰ ਵੱਡੇ ਫਲਸਤੀਨੀਆਂ ਦੇ ਰਿਫਿਊਜੀ ਕੈਂਪ ਨੇ ਜਿਹੜੇ ਉਹ ਜਾਰਡਨ ਦੇ ਵਿੱਚ ਨੇ, ਲਬਨਾਨ ਦੇ ਵਿੱਚ ਨੇ, ਸੀਰੀਆ ਦੇ ਵਿੱਚ, ਇਰਾਕ 'ਚ। 48 ਤੋਂ ਬਾਅਦ ਜਦ ਇਸ ਨੂੰ ਬਣਾ ਦਿੱਤਾ, ਜਦ ਹਰਜ਼ਲ ਦਾ ਜਿਹੜਾ ਕੀਤਾ ਹੋਇਆ ਸੁਪਨਾ ਸਾਕਾਰ ਹੋ ਗਿਆ, ਆਸਟ੍ਰੇਲੀਅਨ ਜਿਹੜਾ ਜਿਊਸ਼ ਸੀ, ਇੱਕ ਬੰਦੇ ਨੇ ਉੱਜੜ ਰਹੀ 2 ਸਦੀਆਂ ਤੋਂ ਉੱਜੜਦੀ ਕੌਮ, ਬਿਲਕਦੀ ਕੌਮ ਜਿਹੜੀ ਕਦੇ ਵਸ ਗਈ ਕਦੇ ਚਲੇ ਗਏ ਰੂਸ ਦੇ ਵਿੱਚ, ਉਹਨਾਂ ਨੂੰ ਰਸ਼ੀਅਨ ਐਕਸੈਪਟ ਨਾ ਕਰਦੇ, ਉਹਨਾਂ ਦੇ ਇਸ ਤਰ੍ਹਾਂ ਹੀ ਕਲੋਨੀਆਂ ਬਣਾਈਆਂ ਜਾਂਦੀਆਂ, ਉਹਦੇ ਵਿੱਚ ਬਣ ਨਾ ਦਿੰਦੇ, ਬੁਰੇ ਹਾਲ ਬਣ ਕੇ ਦਿਹਾੜੇ ਹੁੰਦੇ। ਪਰ ਹਰ ਸਾਲ ਜਦ ਵੀ ਯਹੂਦੀ ਬੰਦੇ ਇਕੱਠੇ ਹੁੰਦੇ, ਗੱਲ ਕਰਦੇ, ਉਹ ਨੈਕਸਟ ਈਅਰ ਇਨ ਯਰੂਸ਼ਲਮ ਦਾ ਦਾਅਵਾ ਦਿੰਦੇ ਵੀ ਯਰੂਸ਼ਲਮ 'ਚ ਜਾਣਾ, ਜਿੱਥੇ ਸਾਡਾ ਪਹਿਲਾ ਮੰਦਰ ਸੁਲੇਮਾਨ ਨੇ ਬਣਾਇਆ ਸੀ, ਜਿਹੜਾ ਢਾਹਤਾ, ਜਿਹੜਾ ਉਜਾੜਤਾ। ਯਹੂਦੀ ਜਿਹੜੇ ਨੇ, ਕਿਉਂਕਿ ਇੱਕ ਹੀ ਮੁਰਸ਼ਦ ਦੇ ਗਾਹਾਂ 3 ਬੱਚਿਆਂ ਤੋਂ ਇਹ ਤਿੰਨੇ ਧਰਮ, ਯਹੂਦੀ ਧਰਮ ਦੇ ਈਸਾਈ ਧਰਮ ਅਤੇ ਮੁਸਲਮਾਨ ਧਰਮ ਹੋਇਆ। ਯਹੂਦੀ ਜਿਹੜੇ ਨੇ ਉਹਨਾਂ ਦਾ ਬਹੁਤ ਵੱਡਾ ਇਹ ਵਿਸ਼ਵਾਸ ਆ ਕਿ ਅਸੀਂ ਇੱਥੇ ਵਸਦੇ ਸੀ, ਸਾਨੂੰ ਉਜਾੜ ਦਿੱਤਾ ਗਿਆ। ਫਲਸਤੀਨ ਦੇ ਲੋਕ ਇਹ ਕਹਿੰਦੇ ਨੇ ਸਾਡੀਆਂ 14 ਪੀੜ੍ਹੀਆਂ ਇੱਥੇ ਰਹਿੰਦੀਆਂ, ਸਾਡੇ ਪੜਦਾਦੇ ਨੱਕੜਦਾਦੇ ਤੋਂ 14 ਪੀੜ੍ਹੀਆਂ ਕਿੱਥੇ ਦਫਨ ਹੋਈਆਂ ਅਸੀਂ ਦੱਸ ਸਕਦੇ ਹਾਂ। ਹੁਣ ਉਹ ਯਹੂਦੀ ਉੱਜੜ ਗਏ ਜਦ ਇੱਕ ਨੇ ਹਮਲਾ ਨਹੀਂ ਕੀਤਾ ਇਜ਼ਰਾਈਲ 'ਤੇ। ਓਟੋਮੈਨ ਐਮਪਾਇਰ ਤੋਂ ਪਹਿਲਾਂ ਰੋਮਨ ਵੀ ਆਏ, ਸਿਕੰਦਰ ਨੇ ਵੀ ਕੀਤਾ, ਯਹੂਦੀਆਂ ਅਤੇ ਈਸਾਈਆਂ ਨੇ ਵੀ ਕੀਤਾ, ਈਸਾਈਆਂ ਨੇ ਯਹੂਦੀਆਂ 'ਤੇ ਕੀਤਾ, ਫਿਰ ਮੁਸਲਮਾਨ ਧਰਮ ਆਇਆ, ਉਹਦੇ ਵਿੱਚ ਅਰਬ ਦੇ ਲੋਕਾਂ ਨੇ ਕੀਤਾ, ਉਹ ਉੱਜੜ ਗਏ। ਪਰ ਉਹਨਾਂ ਨੇ ਬਸ ਵਿੱਚੋਂ ਨਿਕਲੀ ਗੱਲ, ਥਿਓਡ ਹਰਜਲ ਦੇ ਦਿਮਾਗ 'ਚ ਆ ਗਈ। ਪਹਿਲੀ ਕਾਨਫਰੰਸ ਕੀਤੀ, ਅਮੀਰ ਜਿਹੜੇ ਯਹੂਦੀ ਉੱਥੇ ਆਏ, ਉਹ ਕਹਿੰਦੇ ਚਲੋ ਸੁਣੀਏ ਦੇਖੀਏ ਕੀ ਕਹਿੰਦਾ। ਉਹਨੇ ਆਈਡੀਆ ਦਿੱਤਾ ਵੀ ਇਹ ਆਪਣੀ ਕੰਟਰੀ ਹੋਊ, ਉਹਦਾ ਨਾਂ ਇਜ਼ਰਾਈਲ ਹੋਊ, ਇਹਨਾਂ ਦਾ ਇੱਕ ਦੇਵਤਾ ਇਸਾਕ ਦਾ ਨਾਂ ਦੂਸਰਾ ਇਜ਼ਰਾਈਲ ਹੈ, ਅਤੇ ਬਈ ਬਸ ਅਸੀਂ ਹੋਵਾਂਗੇ। ਚਲੇ ਗਏ ਅਤੇ ਵਸਾਤਾ ਬਸ ਜਾ ਕੇ ਫਿਰ ਉਹਨਾਂ ਨੇ ਅਰਬ ਉਜਾੜੇ ਉੱਥੋਂ ਫਿਰ ਜਿਉਂ ਨਿਕਲੇ 48 ਤੋਂ ਬਾਅਦ ਦੁਨੀਆ ਦਾ ਵੱਡਾ ਸਾਮਰਾਜ ਬਰਤਾਨੀਆ ਨਾਲ ਆ ਗਿਆ। ਬੈਲਫੋਰ ਟਰੀਟੀ ਦੇ ਤੱਲੇ ਜ਼ਮੀਨਾਂ ਯਹੂਦੀਆਂ ਨੇ ਲੈ ਲਈਆਂ 20ਵੀਂ ਸਦੀ ਦੇ ਸ਼ੁਰੂ 'ਚ। ਉਹਨਾਂ ਨੂੰ ਅਮੀਰ ਯਹੂਦੀਆਂ ਦੀਆਂ ਜ਼ਮੀਨਾਂ ਵਾਹੁਣ ਲਈ ਬਾਕੀ ਆ ਗਏ। ਬਹੁਤ ਔਖਾ ਰਹੇ ਨੇ ਯਹੂਦੀ ਲੋਕ ਆ ਕੇ, ਜੇ ਦੇਖੀਏ ਇਜ਼ਰਾਈਲ ਦੇ ਵਿੱਚ ਆ ਕੇ ਵਸੇ ਨੇ ਜਦੋਂ, ਬਹੁਤ ਔਖਾ ਹੋਏ ਨੇ ਅਰਬ ਲੋਕਾਂ ਨੇ, ਉਹ ਵੀ ਉਜਾੜੇ ਨੇ। ਫਿਰ ਇਹਨਾਂ ਨੇ ਉਜਾੜ ਤੇ ਦੋਨੇ ਇੱਕ ਦੂਜੇ ਨਹੀਂ, ਅਤੇ ਦੋਨਾਂ ਨੇ ਕਦੇ ਵੈਨਿਸ਼ ਨਹੀਂ ਹੋਣਾ। ਜਿਸ ਦਿਨ ਨਿਬੜਨੀ ਗੱਲ 2 ਸਟੇਟ 'ਤੇ ਜਾ ਕੇ ਨਿਬੜਨੀ, ਅੱਜ ਨਿਬੇੜ ਦੇਵੇ ਯੂਨਾਈਟਡ ਨੇਸ਼ਨ, ਪਰ ਮੂਕ ਦਰਸ਼ਕ ਬਣੀ ਹੈ ਯੂਨਾਈਟਡ ਨੇਸ਼ਨ, ਬੋਲ ਨਹੀਂ ਸਕਦੀ, ਇਜ਼ਰਾਈਲ ਦੇ ਖਿਲਾਫ ਨਹੀਂ ਬੋਲ ਸਕਦੀ। ਪਰ ਕੈਰੋ ਦੇ ਵਿੱਚ ਇੱਕ ਸਮਿਟ ਹੋਈ ਹੈ ਜਿਹਦੇ ਵਿੱਚ ਕਿੰਗ ਅਬਦੁੱਲਾ II ਨੇ ਇਹ ਕਿਹਾ, ਕਹਿੰਦਾ ਵੀ ਬਹੁਤ ਇਜ਼ਰਾਈਲ ਜ਼ੁਲਮ ਕਰ ਰਿਹਾ ਹੈ। ਮਸਰ ਪਾ ਕੇ ਚਿੱਟੇ ਸਿਰ 'ਤੇ ਪਰਨੇ ਬੰਨ੍ਹ ਕੇ ਅਤੇ ਉੱਪਰ ਰੱਸੀਆਂ ਬੰਨ੍ਹ ਕੇ ਬੈਠੇ ਨੇ ਅਮੀਰ ਲੋਕ। 50 ਦੇਸ਼ ਨੇ, 2 ਅਰਬ ਮੁਸਲਮਾਨ ਹੈ। ਅਤੇ ਹਾਂ, ਯੂਰਪ ਦੇ ਵਿੱਚ ਅਤੇ ਬਾਕੀ ਦੇਸ਼ਾਂ ਦੇ ਵਿੱਚ ਜਿੱਥੇ ਮਰਜ਼ੀ ਉਹ 10 ਡਾਊਨਿੰਗ ਸਟਰੀਟ ਦੇ ਬਾਹਰ ਚਾਹੇ ਮਸਜਿਦ ਵਾਂਗੂ ਨਮਾਜ਼ ਕਰ ਲੈਣ ਮਗਰਬ ਦੀ, ਚਾਹੇ ਉਹ ਵਾਸ਼ਿੰਗਟਨ DC 'ਚ ਲਿੰਕਨ ਮੈਮੋਰੀਅਲ ਦੇ ਕੋਲ ਕਰ ਲੈਣ। ਇਹ ਚੀਜ਼ਾਂ ਦਿਖਾਉਂਦੀਆਂ ਤਾਂ ਹੈ, ਪਰ ਕੀ ਉਹਦੇ 'ਤੇ ਜਿਹੜੇ ਬੰਬਾਰਡਮੈਂਟ ਹੋ ਰਹੇ ਆ ਉਹਨੂੰ ਰੋਕ ਸਕਦੇ ਆ? ਇਹ ਨਹੀਂ ਹੈ ਗੱਲ। ਲੋਕ ਮਰ ਰਹੇ ਨੇ। ਸੋ ਓਲਡ ਸਿਟੀ ਤੋਂ ਬਾਅਦ ਅਲ ਜ਼ਾਹਰਾ, ਉਸ ਤੋਂ ਬਾਅਦ ਦੇਰ ਅਲ ਬੱਲੇ ਤੋਂ ਬਾਅਦ ਉਰਲੇ ਬੰਨੇ ਨੂੰ ਖਾਨ ਯੂਨਸ ਹੈ, ਖਾਨ ਯੂਨਸ ਤੋਂ ਬਾਅਦ ਰਾਫਾ ਬਾਰਡਰ ਹੈ। ਹੁਣ ਇਜ਼ਰਾਈਲ ਕੀ ਕਰ ਰਿਹਾ? ਇਜ਼ਰਾਈਲ ਨੇ ਲੈਵਲ ਕਰਨਾ ਇਸ ਨੂੰ, ਜਿੱਥੇ ਜਿੱਥੇ ਹਮਾਸ ਦੀ ਉਹਨਾਂ ਨੂੰ ਪ੍ਰੈਜੈਂਸ ਹੈ ਉਹਨਾਂ ਨੇ ਉਹਨੂੰ ਖ਼ਤਮ ਕਰਨਾ ਹੈ। ਪਹਿਲਾਂ ਬਿਲਡਿੰਗਾਂ ਖ਼ਤਮ ਕਰਨਗੇ, ਫਿਰ ਟਨਲਾਂ ਨੂੰ ਜਾਣਗੇ ਕਿ ਆਪ ਅੰਦਰ ਵੜਨਗੇ, ਉਹਨਾਂ ਤੋਂ ਕੰਨ ਕਤਰਾਉਂਦੇ ਆ ਕਿ ਦੂਜੇ ਬੰਨੇ ਹਿਜ਼ਬੁੱਲਾ ਨਾ ਤੁਰ ਪਵੇ। ਪ੍ਰਭਜੋਤਪਾਲ ਸਿੰਘ ਜੀ, ਲਾਈਨ ਨੰਬਰ 1। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਈ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਵੀ ਆਪਣੇ ਇਜ਼ਰਾਈਲ ਦਾ ਜਿਹੜਾ ਫੌਜੀ ਅਫਸਰ ਹੈਗਾ ਉਹਨੇ ਇਹੋ ਗੱਲ ਕੀਤੀ ਆ ਵੀ ਅਸੀਂ ਇਹੋ ਜਿਹੜਾ ਆ ਹਮਾਸ ਖਤਮ ਕਰ ਦੇਣੀ ਆ। ਮੇਰਾ ਖਿਆਲ ਇਹੋ ਹੀ ਜਿਹੜੀ ਆ ਸਟੇਟਮੈਂਟ ਆ ਇਹੋ ਹੀ ਗਲਤ ਹੈਗੀ ਆ। ਜੋ ਮਰਜ਼ੀ ਕਰ ਲੈਣ, ਕਿਉਂ ਜੇ ਤਾਂ ਉਹ ਸਿਰਫ ਤੇ ਸਿਰਫ ਫਲਸਤੀਨ ਦੇ ਵਿੱਚ ਉੱਥੇ ਉਹ ਜਿਹੜਾ ਗਾਜ਼ਾ ਦੇ ਏਰੀਏ 'ਚ ਹੀ ਹੁੰਦੇ ਹਮਾਸ ਤਾਂ ਬਿਲਕੁਲ ਖਤਮ ਕਰ ਸਕਦੇ ਸੀ। ਜੇ ਹਿਸਾਬ ਨਾਲ ਉਹ ਤੁਰੇ ਹੈਗੇ ਆ ਉਹ ਬਿਲਕੁਲ ਜਾਣੀ ਕਿ ਉਹਦੇ ਨਾਂ ਦੇ ਥੱਲੇ ਜੋ ਕੁਛ ਕੀਤਾ ਜਾ ਰਿਹਾ, ਜਿੱਥੇ ਹਮਾਸ ਦੀ ਜਿਹੜੀ ਆ ਟੈਰਰਿਜ਼ਮ ਦੀ ਐਕਟੀਵਿਟੀ ਆ ਉਹਨੂੰ ਅਸੀਂ ਕੰਡੈਮ ਕਰਦੇ। ਉਹਦੇ ਨਾਲ ਨਾਲ ਜਿਹੜੀ ਗੱਲ ਤੁਸੀਂ ਕੀਤੀ ਆ ਵੀ ਚਾਰੇ ਪਾਸੇ ਤੋਂ ਏਰੀਏ ਨੂੰ ਇਸ ਤਰ੍ਹਾਂ ਨਾਲ ਘੇਰਿਆ ਗਿਆ ਆ, ਉੱਥੇ ਜਿਹੜਾ ਇੰਨਾ ਵੱਡੇ ਤਾਦਾਦ ਦੇ ਵਿੱਚ ਜਿਹੜਾ 200-400 ਆਪਣਾ ਰਾਕਟ ਲਾਂਚਰ ਹੋਣਾ, ਉਹ ਗੱਲ ਹੋ ਰਿਹਾ। ਜਿਹੜਾ 5000 ਤੋਂ ਜ਼ਿਆਦਾ ਕਹਿੰਦੇ ਵੀ ਰਾਕਟ ਲਾਂਚਰ ਇੱਕਦਮ ਚੱਲਿਆ, ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਸਾਰਿਆਂ ਤੋਂ ਇੰਟੈਲੀਜੈਂਟ ਕਹਾਉਣ ਵਾਲੀ ਜਿਹੜੀ ਏਜੰਸੀਆਂ ਹੈਗੀਆਂ ਆ ਇਜ਼ਰਾਈਲ ਦੀਆਂ, ਜਿਹਨਾਂ ਤੋਂ PDR ਦਾ ਦੇਸ਼ ਵੀ ਜਿਹੜਾ ਆ ਪੈਗਸਿਸ ਵਰਗੇ ਪ੍ਰੋਗਰਾਮ ਆ ਜਿਹੜੇ ਸਪਾਈਂਗ ਦੇ ਲੈ ਰਿਹਾ ਆ। ਤੇ ਇਹ ਅਤਕਥਨੀ ਲੱਗਦੀ ਆ। ਇਦੋਂ ਪਹਿਲਾਂ ਸਾਡਾ ਕੁਛ ਹੋਣ ਤੋਂ ਬੈਂਜਾਮਿਨ ਨੇਤਨਯਾਹੂ ਜਿਹੜਾ ਹੈਗਾ ਆ ਉਹ ਆਪਣੇ ਇਜ਼ਰਾਈਲ ਦੇ ਲੋਕਾਂ ਦੀ ਜਿਹੜੇ ਆ ਜੁਡੀਸ਼ਰੀ ਦੇ ਹੱਥ ਖੋ ਕੇ ਵੀ ਆਪਣੇ ਇਜ਼ਰਾਈਲ ਦੇ ਲੋਕਾਂ ਦੇ ਹੱਥ ਖੋ ਰਿਹਾ ਸੀ ਤੇ ਇਜ਼ਰਾਈਲ ਦੇ ਲੋਕ ਉਹਦੇ ਖਿਲਾਫ ਪ੍ਰੋਟੈਸਟ ਕਰ ਰਹੇ ਸੀ। ਆਹ ਜੋ ਕੁਛ ਹੋਇਆ ਹੈਗਾ ਆ ਇਹਦਾ ਜਿਹੜਾ ਬਲੂ ਪ੍ਰਿੰਟ ਆ ਬਿਲਕੁਲ ਆਪਣੇ ਭਾਰਤ ਦੇ ਵਿੱਚ ਜੋ ਪੰਜਾਬ ਦੇ ਵਿੱਚ ਹੋਇਆ ਉਹਦੇ ਵੱਲ ਨੂੰ ਜਾਂਦਾ ਹੈਗਾ ਆ। ਇਹਨਾਂ ਦੀ ਜਿਹੜੀ ਦੋਸਤੀ ਆ ਉਹ ਕਿਤੇ ਨਾ ਕਿਤੇ ਦੀਦੀ ਹੈਗੀ ਆ ਵੀ ਇਹ ਜਿਹੜਾ ਹਮਾਸ ਦੇ ਨਾਂ ਦੇ ਥੱਲੇ ਹਮਲਾ ਕਰਾ ਕੇ ਤਾਂ ਫਿਰ ਉਹ ਜਿਹੜਾ ਆ ਉਸ ਏਰੀਏ ਦੇ ਵਿੱਚ ਜਿਹੜੇ ਰਹਿੰਦੇ ਲੋਕ ਆ ਉਹਨਾਂ ਦਾ ਖਾਤਮਾ ਕਰਕੇ ਤੇ ਉੱਤੇ ਕਬਜ਼ਾ ਕਰਨ ਲਈ ਇਹ ਸਾਰੀਆਂ ਜਿਹੜੀਆਂ ਮਸ਼ਕਾਂ ਹੋਈਆਂ ਹੈਗੀਆਂ ਆ। ਤੇ ਜਿੱਥੇ ਹਮਾਸ ਨੇ ਉਹ ਟੈਰਰਿਜ਼ਮ ਦਾ ਐਕਟ ਕੀਤਾ ਸੀ ਉਹਨੂੰ ਕੰਡੈਮ ਕਰਦੇ, ਉਹਦੇ ਨਾਲ ਨਾਲ ਜਿਹੜਾ ਇਜ਼ਰਾਈਲ ਦੇ ਸਟੇਟ ਵੱਲੋਂ ਜਿਹੜਾ ਆ ਇਹੋ ਟੈਰਰਿਜ਼ਮ ਜਿਹੜਾ ਸਿਵਲੀਅਨਸ ਤੇ ਕੀਤਾ ਜਾ ਰਿਹਾ ਆ ਉਹਨੂੰ ਕੰਡੈਮ ਕਰਨ ਦੀ ਗੱਲ ਬਣਦੀ ਹੈਗੀ ਆ। ਬਿਲਕੁਲ ਜਿਹੜਾ ਪੀਸਫੁਲੀ ਪ੍ਰੋਟੈਸਟ ਆ, ਨਮਾਜ਼ਾਂ ਕਰਨੀਆਂ, ਉਹ ਕੁਛ ਨਹੀਂ ਕਰ ਸਕਦੀਆਂ, ਪਰ ਉਹਨਾਂ ਨੂੰ ਦੇਖ ਕੇ ਜ਼ਰੂਰ ਜਿਹੜਾ ਦੁਨੀਆ ਜਦੋਂ ਇੱਕ ਸੁਰ ਹੋ ਜਾਵੇ ਜੇ ਤੇ ਬਿਲਕੁਲ ਇਹੋ ਜਿਹੜਾ ਆ ਕੰਮ ਖਤਮ ਹੋ ਸਕਦਾ ਆ। ਜਿੱਥੇ ਇਜ਼ਰਾਈਲ ਦੇ ਵਿੱਚ ਜਿਊਸ਼ਾਂ ਨੂੰ ਰਹਿਣ ਦਾ ਹੱਕ ਆ, ਉੱਥੇ ਜਿਹੜੇ ਲੋਕ ਆ ਉਹਨਾਂ ਨੂੰ ਜਿਹੜਾ ਆ ਇਸ ਤਰ੍ਹਾਂ ਜਿਹੜਾ ਆ ਧਰਤੀ ਤੋਂ ਜਿਹੜਾ ਉਹਨਾਂ ਦਾ ਖਾਤਮਾ ਕੀਤਾ ਜਾਣਾ ਗਾਜ਼ਾ ਵਰਗੇ ਏਰੀਏ ਦਾ, ਇਹ ਵੀ ਗਲਤ ਗੱਲ ਹੈਗੀ ਆ। ਪਹਿਲਾਂ ਜਿਊਸ਼ਾਂ ਨਾਲ ਹੋਇਆ ਸੀ, ਅੱਜ ਮੁਸਲਮਾਨਾਂ ਨਾਲ ਹੋ ਰਿਹਾ, ਉੱਥੇ ਦੇ ਰਹਿੰਦਿਆਂ ਨਾ। ਇਹ ਕਦੋਂ ਖਤਮ ਹੋਊਗਾ ਜੇ ਅਸੀਂ ਇੱਕ ਦੂਜੇ ਲਈ ਟੋਲਰੈਂਸ ਨਹੀਂ ਦਿਖਾਵਾਂਗੇ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਔਰ ਸਾਰੇ ਤੁਹਾਨੂੰ ਮੈਂ ਦੱਸਾਂ, ਸਾਰੇ ਯਹੂਦੀ ਇਸ ਤਰ੍ਹਾਂ ਨਹੀਂ ਸੋਚਦੇ ਜਿਵੇਂ ਨੇਤਨਯਾਹੂ ਸੋਚਦਾ, ਰਾਈਟ ਵਿੰਗਰ, ਅਲਟਰਾ ਰਾਈਟ ਵਿੰਗਰ, ਬਈ ਇੱਥੇ ਹੋਰ ਕੁਛ ਨਹੀਂ ਹੋਣਾ। ਬਹੁਤ ਵੱਡੀ ਗਿਣਤੀ ਆ। ਜਿਵੇਂ ਸਿੱਖਾਂ ਦੇ ਵਿੱਚ ਇੱਕ ਤਰ੍ਹਾਂ ਨਹੀਂ ਅਸੀਂ ਸੋਚਦੇ, ਅਲੱਗ-ਅਲੱਗ ਸੋਚਦੇ ਨੇ। ਕੋਈ ਨਾਮ ਬਾਣੀ ਪੜ੍ਹਦਾ ਹੈ, ਕੋਈ ਅੰਮ੍ਰਿਤ ਛਕਾਉਂਦਾ ਹੈ, ਕੋਈ ਕਹਿੰਦਾ ਟੇਬਲ 'ਤੇ ਬੈਠੋ, ਕੋਈ ਕਹਿੰਦਾ ਹਥਿਆਰਬੰਦ ਸੰਘਰਸ਼ ਕਰੋ। ਅਲੱਗ-ਅਲੱਗ ਵੰਨਗੀਆਂ ਨੇ। ਇਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਯਹੂਦੀਆਂ ਨੇ ਇਜ਼ਰਾਈਲ ਦੇ ਖਿਲਾਫ ਹੀ ਟੋਰਾਂਟੋ ਦੇ ਵਿੱਚ ਪਿਛਲੇ ਦਿਨੀ ਮੁਜ਼ਾਹਰਾ ਕੀਤਾ ਵੀਕਐਂਡ 'ਤੇ। ਸੋ ਇਹ ਜਿਹੜਾ ਹਲੇ ਕੁਛ ਨਹੀਂ, ਇਹਦੇ 'ਚ 6 ਸਦੀਆਂ ਅੱਧੀ ਦੁਨੀਆ 'ਤੇ ਰਾਜ ਕਰਨ ਵਾਲਾ ਤੁਰਕੀ ਦਾ ਜਿਹੜਾ ਸਮਰਾਜ ਸੀ, ਓਟੋਮਨ ਅੰਪਾਇਰ, ਜਦ ਪਹਿਲੀ ਜੰਗ ਦੇ ਵਿੱਚ ਹਾਰ ਗਿਆ ਤਾਂ ਉਸ ਸਮੇਂ ਕਿਉਂਕਿ ਹਿਟਲਰ ਦੀ ਤਾਨਾਸ਼ਾਹੀ, ਹਿਟਲਰ ਵੱਲ ਨੂੰ ਦੇਖਦੇ ਲੋਕ ਜਿਹੜੇ ਸੀ ਉਹ, ਖੈਰ ਫਸਟ ਵਰਲਡ ਵਾਰ ਦੀ ਤਾਂ ਗੱਲ ਨਹੀਂ, ਦੂਸਰੀ ਵਰਲਡ ਵਾਰ ਦੇ ਵਿੱਚ ਜਦ 60 ਲੱਖ ਯਹੂਦੀ ਉਹਨੇ ਮਾਰ ਕੱਤਿਆ, ਇੰਗਲੈਂਡ ਨਾਲ ਖੜ ਗਿਆ ਆ ਕੇ, ਵੈਲਫੋਰ ਟਰੀਟੀ ਹੋ ਗਈ ਤੇ ਇਜ਼ਰਾਈਲ ਬਣ ਗਿਆ। ਆ ਕੇ ਉਹਨਾਂ ਨੂੰ ਸੌਖਿਆ ਨਹੀਂ ਵਸਣ ਦਿੱਤਾ। ਇਜ਼ਰਾਈਲ ਨੇ ਜਿਊਸ਼ ਫਾਈਟਰ ਜਿਹੜੇ ਨੇ, ਹਗਾਨਾ ਨਾਂ ਦੀ ਇੱਕ ਜਥੇਬੰਦੀ ਬਣਾਈ, ਅਰਬ ਲੜਦੇ ਰਹੇ, ਜਿਹਦਾ ਜ਼ੋਰ ਚੜ੍ਹਦਾ ਉਹ ਉਜਾੜ ਦਿੰਦੇ। ਜਦੋਂ ਆ ਕੇ ਵਸਣ ਲੱਗੇ, ਢਾਰਿਆਂ 'ਚ ਰਹਿਣ ਲੱਗੇ, ਅਰਬਾਂ ਨੇ ਉਹਨਾਂ 'ਤੇ ਵੀ ਜ਼ੁਲਮ ਕੀਤਾ ਯਹੂਦੀਆਂ 'ਤੇ ਬਹੁਤ। ਉਹ ਕਹਿੰਦੇ ਸਾਡੀ ਧਰਤੀ ਆ, ਉਹ ਕਹਿੰਦੇ ਨਹੀਂ ਸਾਡੀ, ਇਹ ਸਾਡਾ ਵਿਸ਼ਵਾਸ ਦੀ ਧਰਤੀ ਹੈ, ਸਾਡਾ ਸਭ ਤੋਂ ਵੱਡਾ ਇੱਥੇ ਮੰਦਿਰ ਸੀ, ਇਹੀ ਧਰਤੀ ਹੈ ਸਾਡੀ। ਅਫਰੀਕਾ 'ਚ ਬਸ ਜਾਂਦੇ, ਕਿਤੇ ਬਸ ਜਾਂਦੇ, ਪਰ ਨਹੀਂ, ਇਸ ਤਰ੍ਹਾਂ ਨਹੀਂ ਗੱਲ ਹੋਈ। ਸੁਖਵੀਰ ਸਿੰਘ ਜੀ, ਤੁਸੀਂ ਏਅਰ 'ਤੇ ਹੋ। ਸਤਿ ਸ਼੍ਰੀ ਅਕਾਲ ਸਾਹਿਬ ਜੀ। ਸਤਿ ਸ਼੍ਰੀ ਅਕਾਲ ਸਰ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤਗੜੇ ਦਾ ਸੱਤੀ ਵੀ 100 ਵਾਲੀ ਗੱਲ ਹੈਗੀ ਆ, ਤੇ ਅੱਜ ਜਿਹੜਾ ਉੱਥੇ ਲੋਕਾਂ ਦਾ ਕਾਂਡ ਹੋ ਰਿਹਾ, ਜਿਹੜੇ ਇਨੋਸੈਂਟ ਲੋਕੀ ਹੈਗੇ ਆ, ਉਹਨਾਂ ਦੀ ਗੱਲ ਕਰ ਰਹੇ ਤੇ ਜਿਹੜੇ ਏਦਾਂ ਬੰਬ ਸਿੱਟ ਕੇ ਮਾਰੇ ਜਾ ਰਹੇ, ਉਹਨਾਂ ਦੀ ਗੱਲ ਦੇਖ ਲਓ, ਕੋਈ ਨਹੀਂ ਕਰ ਰਿਹਾ। ਨਾ ਅਮਰੀਕਾ ਬੋਲ ਰਿਹਾ, ਨਾ ਹੱਥ ਦੇ ਸਾਰੇ ਇਜ਼ਰਾਈਲ ਦੇ ਹੱਥ 'ਚ ਬੋਲ ਰਹੇ ਆ। ਯਹੂਦੀ ਕੰਟਰੋਲ ਕਰਦੇ ਆ ਨਾ ਪਾਵਰ ਨੂੰ। ਤਾਂ ਇਹ ਇੱਥੇ ਪਤਾ ਲੱਗਦਾ ਕਿ ਮਾੜੇ ਦੇ ਨਾਲ ਤਾਂ ਕੋਈ ਵੀ ਨਹੀਂ ਖੜਦਾ ਹੈਗਾ, ਠੀਕ ਹੈ ਨਾ। ਪਰ ਜਿਹੜੇ ਮੁਸਲਮਾਨ ਕੰਟਰੀਆਂ ਹੈਗੀਆਂ, ਜਦ ਤੱਕ ਉਹ ਇਕੱਠੀਆਂ ਨਹੀਂ ਹੁੰਦੀਆਂ ਤਦ ਤੱਕ ਉਹਨਾਂ ਦਾ ਬਚਾਅ ਨਹੀਂ ਹੋਣਾ ਹੈਗਾ।
ਕਿਉਂਕਿ ਜੇ ਉਹ ਇਕੱਠੇ ਹੋਣਗੇ ਤਾਂ ਉਹ ਗੱਲ ਹੋਈ ਇਜ਼ਰਾਈਲ ਵਾਲਿਆਂ ਦੀ, ਕਹਿ ਲਓ ਵੀ ਯਹੂਦੀਆਂ ਤਾਂ ਉੱਥੇ ਅੱਗ ਲੈਣਾ ਘਰ ਵਾਲੇ ਬਣ ਕੇ ਬਹਿ ਗਏ ਆ। ਐਟਲੀਸਟ ਕੰਟਰੀ ਤਾਂ ਉਹਨਾਂ ਦਾ ਹੈਗਾ ਨਾ, ਉਹਨਾਂ ਨੂੰ ਇੱਥੇ ਕਿੱਦਾਂ ਕੈਦੀਆਂ ਵਾਂਗ ਰੱਖਿਆ ਜਾਂਦਾ ਰਹੇ, ਤੁਸੀਂ ਇੱਥੇ ਜਾ ਸਕਦੇ ਹੋ ਇੱਥੇ ਨਹੀਂ ਜਾ ਸਕਦੇ ਹੋ, ਉਹ ਤਾਂ ਗੁਲਾਮ ਆ ਲੋਕੀ। ਜਿਹੜੇ ਗੁਲਾਮ ਹੁੰਦੇ ਆ ਫਿਰ ਉਹਨਾਂ ਨੂੰ ਮਰਨ ਤੋਂ ਨਹੀਂ ਡਰਦੇ ਹੁੰਦੇ, ਠੀਕ ਹੈ ਨਾ। ਕਿ ਜਿਸ ਤਰ੍ਹਾਂ ਇਹ ਕਰ ਰਹੇ ਹੈਗੇ, ਜਿਸ ਤਰ੍ਹਾਂ ਇਹ ਸੋਚਦੇ ਹੈਗੇ ਕਿ ਏਦਾਂ ਉਹਨਾਂ ਨੂੰ ਬੰਬ ਸੱਟ ਕੇ ਖਤਮ ਕਰ ਦੂਗੇ, ਉਜਾੜ ਦੂਗੇ ਜਾਂ ਮਾਰ ਦੂਗੇ, ਹਾਂ ਮਾਰ ਸਕਦੇ ਆ ਪਰ ਖਤਮ ਨਹੀਂ ਹੁੰਦੀਆਂ ਹੈਗੀਆਂ ਇਹਦਾ ਕੰਮ, ਕਿਉਂਕਿ ਆਪਣੇ ਨਾਲ ਵੀ ਤਾਂ ਉਹੀ ਕੁਛ ਹੋ ਰਿਹਾ ਹੈਗਾ, ਧੱਕਾ ਹੋ ਰਿਹਾ ਹੈਗਾ। ਪਰ ਇਹ ਮੁਸਲਮਾਨ ਕੰਟਰੀਆਂ ਨੂੰ ਉਹਨਾਂ ਦੇ ਨਾਲ ਖੜਨਾ ਪੈਣਾ ਹੈਗਾ। ਧੰਨਵਾਦ ਜੀ। 1917 'ਚ ਜਦ ਹਰਜ਼ਲ ਨੇ ਪਹਿਲੀ ਯੂਐਸ ਕਾਂਗਰਸ 1897 'ਚ ਆਸਟ੍ਰੇਲੀਆ ਦਾ, ਜਿਵੇਂ ਦੱਸਿਆ ਇੱਕ ਪੱਤਰਕਾਰ ਸੀ, ਉਹਨੇ ਬਲੂ ਪ੍ਰਿੰਟ ਦੇਤਾ। 1917 'ਚ ਫਲਸਤੀਨ ਸਿਰਫ 50,000 ਯਹੂਦੀ ਸੀ। 1948 ਆਉਂਦਿਆਂ 6.5 ਲੱਖ ਦੀ ਗਿਣਤੀ ਹੋ ਗਈ। ਉੱਧਰ 9.5 ਲੱਖ ਦੇ ਕਰੀਬ 1948 ਦੇ ਵਿੱਚ ਫਲਸਤੀਨੀ ਸੀ, ਅਰਬ ਸੀ ਲੋਕ। 7 ਲੱਖ ਉੱਥੋਂ ਉੱਜੜ ਗਏ। ਜਾਰਡਨ, ਸੀਰੀਆ, ਲਬਨਾਨ, ਮਿਸਰ, ਫਲਸਤੀਨ ਦੇ ਰਿਫਿਊਜੀ ਕੈਂਪਾਂ ਦੇ ਵਿੱਚ ਬਸ 50 ਸਾਲਾਂ ਬਾਅਦ ਜਿਹੜਾ 7 ਲੱਖ ਗਿਆ ਸੀ ਉਹਦੀ ਗਿਣਤੀ 30 ਲੱਖ ਦੇ ਕਰੀਬ ਉਹਨਾਂ ਰਿਫਿਊਜੀ ਕੈਂਪਾਂ 'ਚ ਹੋ ਗਈ। ਹਲੇ ਵੀ ਰਿਫਿਊਜੀ ਕੈਂਪ ਉਸ ਤਰ੍ਹਾਂ ਨੇ। ਫਲਸਤੀਨ ਦੇ ਵਿੱਚ ਰਿਫਿਊਜੀ ਕੈਂਪ ਨੇ, ਜਨੀਨ ਰਿਫਿਊਜੀ ਕੈਂਪ, ਰਿਫਿਊਜੀ ਕੈਂਪ ਉਹਨਾਂ ਦੇ ਦੇਸ਼ ਦੇ ਵਿੱਚੋਂ ਰਿਫਿਊਜੀ ਨੇ। ਪਰ ਇਸ ਤਰ੍ਹਾਂ ਇਹ ਨਿਬੜਨੀ ਨਹੀਂ ਗੱਲ, ਮੈਨੂੰ ਨਹੀਂ ਲੱਗਦਾ ਇਹ ਨਿਬੜੇਗੀ। ਯੂਨਾਈਟਿਡ ਨੇਸ਼ਨ ਚੁੱਪ ਬੈਠੀ ਹੁਣ, ਜਿਵੇਂ ਕਹਿ ਕੇ ਗਏ ਨੇ ਸੁਖਵੀਰ ਸਿੰਘ ਹੋਣੀ, ਅਤੇ ਪਰ 2 ਸਟੇਟ ਸਲਿਊਸ਼ਨ ਦੀ ਬਹੁਤ ਪ੍ਰੋੜਤਾ ਕੀਤੀ ਸੀ। ਬਰਾਕ ਓਬਾਮਾ ਨੇ ਕੀਤੀ, ਕਲਿੰਟਨ ਨੇ ਕੀਤੀ, ਓਸਲੋ ਸਮਝੌਤੇ ਹੋਏ, ਪਰ ਗੱਲ ਨਹੀਂ ਬਣੀ। ਨੈਤਨਯਾਹੂ 15 ਸਾਲ ਦਾ ਜ਼ੋਰ ਕਰ ਰਿਹਾ, ਉਹਦੀ ਗੱਲ ਇਸ ਗੱਲ 'ਤੇ ਟਿਕੀ ਆ ਵੀ ਮੈਂ ਇੱਥੇ ਦੇਖਣ ਨਹੀਂ ਦੇਣਾ ਕੋਈ ਬੰਦਾ, ਬਸ ਇੱਥੇ ਸਿਰਫ ਇਹ ਯਹੂਦੀਆਂ ਦੀ ਧਰਤੀ ਹੈ, ਯਹੂਦੀਆਂ ਦਾ ਦੇਸ਼ ਹੈ। ਕਈਆਂ ਨੂੰ ਰਾਈਟ ਵਿੰਗ ਆਈਡੀਓਲੋਜੀ ਬਹੁਤ ਕੰਮ ਦਿੰਦੀ ਹੈ, ਜਿਹੜੀ ਉਸ ਗੱਲ 'ਤੇ ਆ ਕੇ ਸਰਕਾਰਾਂ ਦੇ ਵਿੱਚ ਅਗਲੇ ਰੂਲ ਕਰਦੇ ਆ, ਆਪਣੀ ਕੌਮ ਨੂੰ ਉਸ 'ਚ ਸੁਨੇਹਾ ਦਿੰਦੇ ਆ, ਉਹ ਗੱਲ ਫਿੱਟ ਬਹਿ ਜਾਂਦੀ ਆ ਬਹੁਤਾਤ। ਪਰ ਸਾਰੇ ਯਹੂਦੀ ਨੈਤਨਯਾਹੂ ਨੂੰ ਪਸੰਦ ਨਹੀਂ ਕਰਦੇ, ਇਹ ਗੱਲ ਸਮਝਣ ਦੀ ਹੈ। ਪਰ ਜਦ ਦੇਸ਼ ਟੁੱਟਦਾ ਹੋਵੇ ਫਿਰ ਸਾਰੇ ਇਕੱਠੇ ਹੋ ਜਾਂਦੇ ਨੇ, ਸਮਝਣ ਦੀ ਗੱਲ ਹੈ। ਸਾਰਿਆਂ ਦਾ ਧੰਨਵਾਦ ਜੀ। ਫੇਰ ਜਿਸ ਤਰ੍ਹਾਂ ਪਹਿਲਾਂ ਦੱਸਿਆ ਸੀ ਕਿ BC ਕੰਜ਼ਰਵੇਟਿਵ ਪਾਰਟੀ ਦੇ ਲੀਡਰ MLA ਜੌਨ ਰਸਟਰਡ ਮੇਰੇ ਨਾਲ ਅੱਜ ਗੱਲਬਾਤ ਕਰਨਗੇ। ਜੌਨ ਰਸਟਰਡ ਉਹਨੇ ਬਹੁਤ ਚਿਰਾਂ ਦੇ ਰਾਜਨੀਤੀ ਦੇ ਵਿੱਚ ਨੇ ਅਤੇ ਉਹਨਾਂ ਨੇ ਪ੍ਰਿੰਸ ਜਾਰਜ ਦਾ ਏਰੀਆ ਜਿੱਥੋਂ ਉਹਨਾਂ ਨੇ ਸ਼ੁਰੂ ਕੀਤੀ 2005 ਦੇ ਵਿੱਚ, ਉਹ ਪ੍ਰਿੰਸ ਜਾਰਜ ਤੋਂ ਇਲੈਕਸ਼ਨ ਜਿੱਤੇ, ਕੰਟੀਨਿਊ ਜਿੱਤ ਰਹੇ ਨੇ। BC ਯੂਨਾਈਟਿਡ ਦੇ ਉਹ ਲੀਡਰ ਬਣੇ ਮਾਰਚ ਦਿਸ ਈਅਰ, ਅਤੇ 7 ਮਹੀਨਿਆਂ ਦੇ ਵਿੱਚ ਪਾਰਟੀ 22-23% 'ਤੇ ਫਿਰਦੀ ਹੈ। BC ਯੂਨਾਈਟਿਡ ਵੀ 19% 'ਤੇ ਹੀ ਹੈ ਜਿਹੜੀ ਰਾਜ ਕਰਦੀ ਰਹੀ। BC ਕੰਜ਼ਰਵੇਟਿਵ ਪਾਰਟੀ ਨੂੰ ਰੀਜੂਵੀਨੇਟ ਕਰ ਰਹੇ ਨੇ ਮਿਸਟਰ ਰਸਟਰਡ, ਅਤੇ ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ। ਉਹਨਾਂ ਦੀ ਪੋਲੀਟੀਕਲ ਜਰਨੀ ਕੀ, ਆਈਡੀਓਲੋਜੀ ਆ, ਅਤੇ ਸੋਜੀ ਦੇ ਬਾਰੇ ਉਹ ਕੀ ਸੋਚਦੇ ਨੇ। ਉਹ ਇਕੱਲੇ ਇੱਕ ਲੀਡਰ ਨੇ, ਵਾਹਿਦ ਲੀਡਰ ਨੇ ਜਿਨ੍ਹਾਂ ਨੇ ਸੋਜੀ ਦੇ ਅਗੇਂਸਟ ਕਲੀਅਰਲੀ ਕਿਹਾ, ਕਹਿੰਦੇ ਮੈਂ ਇਸ ਦੇ ਅਗੇਂਸਟ ਆ। ਬਾਕੀ ਦੋਨੇ ਪਾਰਟੀਆਂ ਉਸ ਦੇ ਨਾਲ ਨੇ। ਇਨਫੈਕਟ ਇੱਕ ਨੇ BC ਲਿਬਰਲ ਨੇ ਇਸ ਨੂੰ ਲੈ ਕੇ ਆਉਂਦਾ 16 ਦੇ ਵਿੱਚ, ਅਤੇ ਪ੍ਰੀਮੀਅਰ EB ਓਪਨਲੀ ਇਹਦੇ ਹੱਕ 'ਚ ਨੇ। ਉਹਨਾਂ ਦੇ ਮਿਨਿਸਟਰ ਰਚਨਾ ਸਿੰਘ ਇਹਦੇ ਹੱਕ 'ਚ ਪ੍ਰਚਾਰ ਕਰ ਰਹੇ ਨੇ, ਕਹਿ ਰਹੇ ਨੇ ਵੀ ਇਹ ਗਲਤ ਇਨਫੋਰਮੇਸ਼ਨ ਬਾਹਰ ਪਹੁੰਚਾਈ ਜਾ ਰਹੀ ਹੈ। 21 ਤਰੀਕ ਨੂੰ ਵੱਡਾ ਸੈਟਰਡੇ ਨੂੰ ਵੱਡਾ ਜਿਹੜਾ ਮੁਜ਼ਾਹਰਾ ਹੋਇਆ, ਐਵਸਪੋਰਟ ਵਿੱਚ ਵੱਡਾ ਮੁਜ਼ਾਹਰਾ ਹੋਇਆ। ਸੋ MLA ਜੌਨ ਰਸਟਰਡ ਨਾਲ ਗੱਲ ਕਰਦੇ। ਮਿਸਟਰ ਰਸਟਰਡ, ਵੈਲਕਮ ਟੂ ਸ਼ੋ, ਗੁੱਡ ਮਾਰਨਿੰਗ। Good morning, and thank you for having me on the show here this morning. Thank you so much for sparing some time for us. And let's start with your political journey. And you live in very beautiful area, and it's very open, very, very natural. And people who going to Alaska, they travel by your constituency. So tell us about yourself, your political journey. Sure. Well, politics was never an ambition of mine. And ultimately what happened was I was talking to my wife about the future, and we came to a choice. We either had to live with what was going on, or we had to be involved and try to change it. And that's when I decided to get involved in politics. And so I was first elected provincially in 2005 to the BC Liberal Party under Gordon Campbell. I served in 2 cabinet positions, Aboriginal Relations and Reconciliation, which is what it was called at the time. Signed about 435 agreements with First Nations. And I also served for a very short time as Minister for Forest Lands and Natural Resource Operations. Then in 2017, of course, we lost government. I was critic for Forest Lands and Natural Resource Operations.
In 2022, an issue came up, an issue that was important for my riding, particularly around agriculture. It was, there was a policy federally to reduce nitrogen-based fertilizer and reduce emissions from farms. It would have a pretty nasty impact on my riding because it would, on it economically. So I wanted to speak out about this. The United Party wouldn't let me, so I figured by August, I thought, okay, I'm going to start putting out a tweet, put out a little bit of information about this. I was asked to take that down. I said, no, I've got to fight for my riding. That was what I was elected to do, and I was given a choice. I said they either had to parrot the party position or I couldn't be part of the caucus. And so I said, I was elected to represent my people. That is my party. That's what I need to do. So I was kicked out of the Liberal Party at the time, the United Party called now. Spent a little bit of time in the fall trying to think about what I was going to do, whether I would leave politics but I was faced with the same option. I don't like what was going on, and so I either had to live with it or try to change it. So I decided once again to try to change it, joined the Conservative Party in February. The leader stepped down, made room for me, so I took on the leadership at the end of March, and we've taken the party from about 3 or 4% of the polls to the mid-20s now in the polls and across the province. And so it's been a remarkable journey in terms of what we're trying to achieve here with the Conservative Party of British Columbia. In 14 years of my broadcasting time, I never saw, it's very rare that a politician leave caucus. They always stay in green, they don't get in the red, they don't get into green, they stay in sin. We will check with the party leader, we will check, we'll get back to you if they are not clear. Whatever they are reading, they have a script in hand, they will read it the same and everywhere. To stay on the edge and get in the rivalry, it is very rare. How it happened? It is rare in terms of it, but what it came down to is I wasn't pleased with where things were going with the United Party, which was, of course, formerly the BC Liberal Party. I actually call them United Liberals, but in any case. And I think it's important that MLAs should be able to stand up and fight for their own throne. Matter of fact, one of the things I'm going to be asking all of our candidates to do, and we're going to be running 93 candidates in the next election. Okay. But one of the things I'm going to ask all the candidates to do is actually take a pledge that their number one priority will be to represent their riding, to be able to speak out on their riding's behalf, and to be able to vote on behalf of their riding. And that'll create some challenges, of course, because there'll be differences, there'll be issues as a party, but that's where leadership comes in terms of bringing people together to get things done. But when you're elected as a representative for that riding. You're not elected as a representative of a party. That's amazing. And the other parties, whether it's the Liberal Party / United, whether it's the NDP Party, they just want their people to parrot their party position. I think that's a sign of weakness, not a sign of strength. Yeah, parroting is different, saying same word, and you have your own will, you have your own constituents, and you have to listen to it, and there may be differences with the caucus and party leader and premier, but you still have to say what constituents are saying. Well, exactly. You have 93 different ridings around the province. It is completely unreasonable to expect that they would all be saying the same thing. There's different priorities. What you have in the northeast of the province might be very different from the southwest, which might be different from the interior, which might be different from Surrey, right? And so why would they all be saying the same thing? It makes no sense. They should be able to stand up and fight for the riding. Now, of course, you've got to be able to come together as a group to be able to get things done. That is in a representative democracy. I think that's a sign of strength to have those differences. From 3 or 4% to 25% in last 7 months. What is behind that? That the poll and British Columbia wants to give third chance to you, and what you did in last 7 months? Well, of course, there's been lots of traveling around, building up from a grassroots, really community by community. But it is, I think, I really contribute a lot of this to people are tired of what they've seen over the last 30 years. It's been the same thing, whether it's the NDP or whether it's the United / Liberal Party. It's the same approach that they've taken. And I think people have come to the conclusion that we need to be doing things different. When you think about it, British Columbia and Canada is projected to have the worst economic growth of all of the developed nations for the next 40 years. I mean, so as a parent, when you're thinking about your children,
Is that what you want for them, to have subpar growth, to see a decline in services, to see a decline in quality of life? And I think, people are frustrated. They can't afford a home. They can't afford the quality of life they want. They're wondering whether they should leave this province, and so there's a lot of angst. And what we're trying to do is project with our party as to how things could actually be different. We want to bring people hope. We want to give, people the opportunity to think about a future that could be very, very successful. British Columbia can be the gem, really, of Canada. We have so much going for us, but politics just is getting in the way, and we want to take that away, and we want to make sure that people have that opportunity for the future. Yeah, that's why I requested you to come, because I wanted to get your side of story also, but your ideology, what you wanted to do, and we will get every on each topic we had, and as long as you are available in coming weeks and months. Today I would like to discuss about the SOGI. What is behind it? How it started? When it started? You are in politics from last 18 years. The sexual orientation and gender identity, how it started? So this was brought in by Mike Bernier. He was the minister at the time under Christy Clark, and I think it was back in around 2016. Okay. And at the time, of course, I was a minister, and you get very, very busy with your file. You can't look into everything that's going on within a government. And so I asked the minister, I asked Mike Bernier, what this was about. And he said, it's nothing to worry about. It's just an anti-bullying program. So I took him at his word. Clearly, it's become much more than that. And in terms of what it's doing in our schools, it's become very divisive. And the most troubling part is it's become an exclusion of parents in the raising of their children. And parents are worried about the innocence of their children. And they want to know what's going on. They want to be involved in their children's education. And this seems to be driving a wedge and preventing parents from doing that. And that's, for that reason, I think, quite frankly, it just has to go. Now, we need to have a very strong anti-bullying program. We need to have a school that is very accepting of everybody, that there's support in place, for people. But this program has gone too far. And particularly when you start looking at the material. I mean, when you have and I apologize for using this language on radio, but when you have a 5-year-old child who comes home and is saying, that a woman could have a penis, or a 6-year-old child coming home and saying, Grandpa, is it okay that I'm a boy? I mean, these are kids. You've got a 9-year-old child who's running home from school because they don't want to use the school bathroom. They want to run home, so they hold it and run home from school because they don't feel safe. This is not the kind of environment that I want to see children to be in. I want to see an environment that's nurturing, that has parents included in what's going on, and that is focused on academics, so that children have the skills they need coming out of school to meet the challenges that we have in our society. The protesters are saying that any innocent children go to school, and if he says something that I have this feeling, and telling to the teacher, and teacher have to direct that to the pronouns, or if they wanted to change sex. This is their notion, but this government and minister is saying, no, this is not the case. The teachers can't tell your children that you have to adopt this. Only they have to make sure there's no bullying if someone have the different feeling in their body, but they are not look same. So it's totally east and west. And it's about 1 million people wants to get demonstration, and all over the US and Canada, and there's very strong opposition in Abbotsford, in Surrey. And what is in between? One is east, one is west. And as a politician, as a lawmaker, you know what is written between the lines. What is there? So the biggest issue, like I say, with this is because it is causing divisions. And we should have confidence in our public education system. Our public education system really needs to be preparing our children for the future. And it's become so wrapped up in these social issues that parents are concerned about their kids' future. And they're concerned, quite frankly, about their children's innocence. And so I really believe that when we're looking at this, it doesn't even matter anymore what's right and what's wrong with this. It's created these divisions and created problems. We're seeing parents now pulling kids out of school, wanting them to be homeschooled. We're seeing a rise in terms of interest in private schools. And I look at our education system and I say, we should have one of the best education systems in the world, and that's not the case anymore. Grades are dropping. The proficiencies in the basics are dropping in this province.
and we're having record spending. What are we doing? We're doing something wrong. It needs to be changed. It needs to be refocused. And I think, in talking with parents, right across the province, that's all they want for their children. They just want the best opportunity for possible. Parents and grandparents, they want to see their kids have a better opportunity than they had. They want to see their kids be able to succeed. They want them to be able to stay close to home. And I'm just worried our education system, quite frankly, is failing to do that now. And for the children who have these issues, there may be, and how they should be how they should be dealt with. Well, I think we need to make sure that, like I say, our schools are a very strong anti-bullying program, and schools have support. So when you have a child that has some questions, that has some issues, there should be able to be support there. It should be open for a child to be able to talk about that. And where there's a need to engage the parents in that, it should. If a child feels unsafe at home, then we need to bring other resources to play to be able to support how that child is raised in their environment. But it shouldn't be the default for everyone, right? But we should make sure that we have those supports in place. Everybody should feel welcome and to be able to feel safe in our schools. And because it's how become, tipped so far over in terms of where it is, there's children now who are not feeling safe in a school. And I don't think we should be excluding one child for the benefit of another. Everybody should be able to find themselves in our school system. How you take this relevant to LGBTQ community? I think, the majority, actually, I think, within the LGBTQ community are concerned about this as well, because this is actually creating divisions in our society that shouldn't be there. I think about, historically, the LGBTQ community has had real challenges because they have not been accepted in society. That's now changed. And I actually worry that this is going to drive a wedge and actually cause more problems, not solutions for them. But I too believe they should be open, they should be accepted in our society like anybody else is. And our society should be that inclusive. Canada is considered to be the melting pot. It's considered to be the solution that so many other countries would love to have. And unfortunately, it seems to be in search of problems. And I don't think that's what we should have as a province or as a country. And another thing, where you are sitting on those tables as a minister also, you are a lawmaker also, there's undercurrent something, there's underlayer of this Soji when Mr. Bernier brought it. Who may be behind it? The pharmaceutical industry, or who will be our alumnities, and they don't want to get more population in the world? There may be something behind it. Otherwise, the politician don't want to create any controversy. He wanted to go smooth sailing. He don't want to see any controversy in his constituents. So how it started? Well, that's a good question, and there's lots of theories around it in terms of where it started and how it sort of built up over time. I sort of look at it really just from a British Columbia perspective, and there was real concern that some children were being bullied and some children were not being accepted, and so this was looked at as being an option. However, it had unintended consequences. And I think that's been the real challenge. And that's why I say we should have strong anti-bullying programs. We should make sure that people feel safe and accepted within our schools. But this particular program has opened the door to too much. You look at some of the books and the material that's now being made available in our schools. I don't even want to describe it on radio because it is just too foul. Yes. We actually read some of this language into the legislature. Yes, as an example. Said it. Mr. Bannerman said it, and of course he was cut off by the speaker, and rightfully so. Yes. It's language that is unparliamentary. It shouldn't be used. So if it can't be read in the legislature, why is it available to a child, a 10 or 11-year-old child? That makes no sense to me at all that would be the case. And some of this material that is now being made available, in our libraries and to students, would be considered pornography. And you look at it and you think, this is adult content. How is it that we're thinking this is okay to have our children exposed to this? So to me, like I say, it's become this divisive tool. It's become a real challenge for parents, and it needs to end. It's too much of a distraction from what is most important, which is making sure that our kids receive a solid education and preparing them for their future. People just like us who brought up in India, this is just like us to landing on moon. Even your demographic in the BC, you've been everywhere now in the last 7 months.
But people are saying even beyond your constituency, what they are saying about Soji, and you might have some phone calls and you are representative in all ridings, but they are saying how British Columbians are reacting to it. So I think, the majority of people are not comfortable with it. And it's a conversation that is not easy to have. I mean, you're talking about, sexual orientation and gender identity of children. However, what I have found is that there are many parents that look at it just from a perspective that, well, it's just an anti-bullying program. And they perhaps don't realize the extent to which this has become within our schools. And then, of course, there's many, many parents that are not happy with this at all and are very concerned. And that's why I say it's divisive. You're seeing both sides of this. Our education system should not be about divisions. Politics is far too frequently about divisions. And I know the NDP and the United Party, they love to create these divisions to try to get votes. And my perspective is our society shouldn't be about divisions. We should be about how we see the future in everyone, how we make sure everybody can be part of a future, how we, as a party, we should be taking positions that people can hopefully have hope in and see our future. And like I say, when you look at things like Soji, it's created this division between people. Why is that? Why is that what we want to see for society? That isn't creating a positive society for anybody. Another thing I noticed in the community in last two demonstrations, there was the union members. They were brought one evening before in hotels, and taxis get them from the hotels to the demonstration site on 88 and King George and Surrey, and they were asking from taxi drivers, give us their $25 fare. They're saying, if you can give us 2 or 3, or we can claim it. And who were behind that? Who brought them there? And this is another division. It's interesting in that the QP, which is the Public Employees Union, they are part of us too. Exactly. They are working with us. I know, and the BC Teachers Federation. So it's like I say, it's just become very, very divisive. Yes. And it doesn't need to be. And I was very concerned. We had a counter-protest back a few weeks ago when the original million-person march was declared. And the counter-protest on stage, they were chanting, some very hateful things on stage. For example, cops are killers, and cops hate kids, and we got to kick cops to school. I mean, this was just wrong, completely wrong. And they were NDP members in that audience participating in that protest. And I went, this is not right. I mean, this is not what we're trying to do as a society. Why would that be acceptable and funded and supported? I thought our society was supposed to be about there's no place for hate. That's the slogan. But clearly, there is that's being promoted, and that, to me, is what is most troubling, because we should be a society that is accepting and inclusive. Yeah, there was meetings of BCGEU, General Employee Unions, and they were all organizing to come on. I had some videos, and this is something going beyond our expectations. British Columbians are very, very, cooperative. I can share my story. I was, before I get on this studio, I used to drive taxi at Vancouver Airport, and on the Pride Parade time in 22 years ago, the community, LGBTQ community, they used to pop up in taxi on the way to downtown. They used to share that I'm gay, I'm lesbian, and we never have even in thought, a micro thought that they are different than us. They have their community. And did you attend any Pride Parade? I haven't yet, but I have engaged with people, and I've had people who've worked for me in the past that are part of that community. I've had friends that are part of that community. I've had friends that have actually stayed over at my house and looked after my house, when we're away, that are part of that community. I have no issue with that at all. But just taking back to when we raised this in the legislature. Yes. I think it's reasonable to ask a question of government from parents that are concerned about the innocence of their children. And the response from EB and the Premier of this province was just a vitriol attack. He refused to even answer the question. He wouldn't even consider that anybody should even ask such a question. And I looked at that and I thought,
what is this government doing? I mean, it's like it's a very much authoritarian approach and a bullying approach that they're taking to how they're governing in this province, and I think that's just wrong. Yeah, Mr. Benman asked the question and Speaker interrupted him. He took all his word back, but his question was not addressed. No, when he asked something, and rather than the minister, a premier replied for that. Yeah, Mr. Eby did he answer him? So the premier actually wasn't in the House that day when Mr. Banman asked his question, because that was the day that there was the funeral for the sergeant, the constable who lost his life here in BC, and so I was attending that funeral with Premier Eby. Okay, that was the day that. But when, like I say, when I asked the question in the House, the premier got up and refused to answer and just had this attack, like, how dare you even ask such a question? And I just looked at it and I thought, these are parents and grandparents that are concerned about the innocence of their children. Isn't it appropriate that in our democracy we should be able to ask these questions and have government explain why this sort of material is being provided to our children? I mean, I think that's legitimate to be asked, but for whatever reason, he just takes a bullying approach and just says, no, that's not appropriate. And I thought, okay, well, that's interesting. There's lots of water under this bridge. How you will tackle it? How you will wrap it if you get a chance, if you get in a power, leader of opposition, or you become premier, or everything is possible in politics and love. And how you will address it? How will you get it? To consider that children who have a different feeling, then his body and soul is not same, it's not synchronized, and he wanted to get in different community. Is there any? What will be the criteria, the age, and what will be the consent of parents, and how school should be involved, principal and teacher, the training? There will be lots. So I really believe that, first of all, there's going to be a tremendous number of issues for us to talk about, right? And we'll get that opportunity, which is good. And so should we have the honor and privilege of forming a government in this province, what we'll do is we'll remove Soji from the school. We'll make sure that, the material that is available in schools is not about indoctrination. It's about, nurturing kids and teaching them how to think, not what to think. And so that'll be an important piece of the changes in education that we'll want to see. But I also, like I say, I want to make sure that we have a program in place that is very, strict on making sure that there is no bullying, that people can feel safe, and that people can have those sort of conversations. It shouldn't be, something that said, no, don't talk about it. But that's wrong. People should be able to come out and talk about these emotions and feel safe in our society to be able to do that. And so I want to make sure our schools have that kind of environment support for people that would like to have that conversation, for children that like to have that conversation. Similarly, I want to make sure that there's support within the families, because obviously, for some families it could be very challenging, for other families it could be very accepting. But we want to make sure that there is that support and that conversation can be had. But our schools, that shouldn't be the focus of our schools, right? And so there's a difference in terms of how that should be implemented in British Columbia. I'm getting to the role of lawmaker now. When Mr. Bernier brought it, you were part of BC Liberals on that time. Was it discussed in the House there, or just he brought it? He just brought it in and implemented it. There was no legislation, there was no laws. It was just implemented as a policy. So how it is now? Is it law or legislation? It's still just a policy. Just policy. That's correct. So policy can be altered anytime. Yeah. Well, policy or legislation can be changed, obviously, through government, but that can be altered. There's no question, right? And it can and it should be altered. Okay. Now another thing, I have to wrap it up, and your all candidates from 93 constituency, they have to pledge with you that they will represent their constituents. So if you get the same scenario as you got with Mr. Kevin Falcon, you were talking about your constituency, that there's this carbon emission and all these things will be going to impact them. And if there's tomorrow anyone from one of your candidates from Newton or anything, he won and he have different opinion, then he have to set in the different aisle then, or will you accept it? I'll be accepting. If there's one thing I will not accept, I do not accept things like hate speech.
I do not accept things like anti-Semitism, right? Okay. I will not accept those sort of things in our party. We need to be a party that is okay to have issues with policy, that may take a different position in terms of policy, but I'm not interested in a party that's about things like hate. Like for the most part, I'm pretty accepting and open of candidates, and if somebody comes out and says, you know what, I'm really not interested in supporting that policy, that's okay, because they're representing their people. But if so that's sort of where I would draw the line in terms of it. But I actually think it's a strength to have people that expressing different perspectives, that are challenging on different things, that are doing their job to represent their riding and the people that elects them. What are your major tasks to form and strengthen your party? What are the major tasks you have in hand now? Well, I mean, obviously finding 93 candidates around the province is not an easy task. And so I'm spending a great amount of time traveling around trying to put our team in place. I'm trying to also, I do not believe David Eby is trustworthy, our Premier of the province. He says there won't be an election before October of 2024, but I don't believe him. I think he could very easily drop the writ and call an election this spring. And so we are accelerating next year. That's right. Oh. So we're accelerating our process in terms of nominating candidates and trying to make sure that we are prepared. We're not going to allow David Eby to try to lull us to sleep and then spring an election on us, because I think that's quite frankly what he will do. So we're going to be prepared for that. So our job right now, of course, is putting our candidates in place, making sure they've got their teams, providing training, doing the fundraising that's needed for each of our campaigns, because there is 93 campaigns in an election, right? Because 93 different ridings. As well as, of course, we're going to be rolling out our platform. We're going to be rolling out pieces of it in advance of the election, because I want people to have an opportunity to understand who we are and the things that we stand for. Living a very calm life and sitting in a cabin at one of the lake in Lake Nichekos, and now roaming here and there. One leg in Victoria, second in Lower Mainland, and going back in constituents, and so it's lots of work. What it make you drive like that? It is a lot of work, and I'm very fortunate. My wife is very, very supportive. Yes. And my extended family is very supportive. Otherwise, because it's not possible. I wouldn't be doing this without it. Because it's a lot of work running around. But ultimately, like I say, when you see things that aren't going right, and I think people in general across the province have this sense that something's not right. And whether it is affordability or inflation, whether it is what's going on in education, whether it's what's going on in our economy, there are so many issues. Crime, the addiction problems. Healthcare, of course, is enormously just a huge problem. People are looking for something different, and I want to see change. And so I'm prepared to put in the work. I'm prepared to go in and do that work and travel around the province. When I was a minister, I would often ask my staff to try to schedule me to a 60-hour week. They could never get there. I was always 70 hours or more a week in working as a minister, because I'm so engaged. When you take on a task, you do everything you can. You're in there, you're working. And that's the way I'm approaching this as well. And it's not that I have a burning desire to become the Premier of the province of British Columbia, but it's a job that needs to be done, and somebody needs to step up and do it, which, I'm prepared and willing to do the time and to make the effort to try to make a difference for British Columbia. Thank you for your time today. Your clear stand, either with the side or against the SOGI, you still have your clear vision on it. That's how I wanted to get on other issues, infrastructure, our housing, our healthcare, which is totally about to collapsing. I'm going to share another, the victim of this healthcare system, that someone have cut his fingers and while he's working on SAW, and from last 5 days he's going here and there to get his plastic surgery with lots of pain, and he was
taxpayer from 20 years. So there will be different topics on whenever you are available in 2 weeks or month and as your schedule. Please let me know. I wanted to get your clear vision on different aspect of British Columbians. Well, I'd love to be able to come back every day and cover a topic, and there are so many topics to cover. Yes. But yeah, no, I very much appreciate that. And one of the things, like I say, we want to do as the Conservative Party BC is to be clear with people, so that it isn't, wishy-washy. It isn't trying to, sit on the fence on issues, but we're going to have a clear vision as to what we are going to stand for. We believe that, politics should be about taking positions and taking stances and being principled, and then asking people to vote for you because of the positions that you're taking. That's not the approach the other parties are taking. So I look forward to having these conversations. It should be very entertaining. Mr. Rustard, good luck. Thank you. Thank you so much. ਜੌਨ ਰਸਟਰਡ BC ਕੰਜ਼ਰਵੇਟਿਵ ਪਾਰਟੀ ਦੇ ਲੀਡਰ ਗੱਲਬਾਤ ਕਰ ਰਹੇ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਅਲੱਗ-ਅਲੱਗ ਹੋਰ ਵਿਸ਼ਿਆਂ ਤੇ ਇਹਨਾਂ ਨਾਲ ਗੱਲਬਾਤ ਹੋਏਗੀ। ਵਾਪਸ ਆਉਣਾ MLA ਜੌਨ ਰਸਟਰਡ ਜਿਹੜੇ BC ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ, ਉਹਨਾਂ ਨੇ ਗੱਲਬਾਤ ਕੀਤੀ ਸੋਝੀ ਦੇ ਬਾਰੇ। ਉਹ ਕਹਿੰਦਾ ਮੈਂ ਕਲੀਅਰ ਹਾਂ, ਮੈਂ ਇਹ ਗੱਲ ਨਹੀਂ ਚਾਹੁੰਦਾ ਕਿ ਜਵਾਕ ਜਿਹੜਾ ਛੋਟਾ ਹੈ ਉਸ ਨੂੰ ਇਹੋ ਜਿਹੀਆਂ ਕਿਤਾਬਾਂ ਪੜ੍ਹਾਈਆਂ ਜਾਣ, ਉਹਨੂੰ ਜਿਹੜਾ ਬਿਲਕੁਲ ਇਨੋਸੈਂਟ ਹੈ ਉਸ ਦੇ ਬਾਰੇ ਉਹਦਾ ਸੈਕਸ ਚੇਂਜ ਕਰਨ ਲਈ ਜਾਂ ਉਹਦਾ ਪ੍ਰੋਨਾਊਨ ਚੇਂਜ ਕਰਨ ਦੇ ਲਈ ਇਹ ਹੋਵੇ। ਦੇਖੋ, ਇਹ ਟੋਟਲੀ ਅਲੱਗ-ਅਲੱਗ ਪਾਸੇ ਗੱਲ ਖੜੀ ਆ। ਸਰਕਾਰ ਕਹਿ ਰਹੀ ਹੈ ਕਿ ਨੋ, ਇਹ ਗਲਤ ਇਨਫੋਰਮੇਸ਼ਨ ਫੈਲਾ ਰਹੇ ਹੋ, ਅਤੇ ਦੂਜੇ ਬੰਨੇ ਪ੍ਰੋਟੈਸਟ ਜਿਹੜਾ ਮਿਲੀਅਨ ਪਰਸਨ ਮਾਰਚ ਹੋ ਰਿਹਾ, ਉਹਦੇ ਵਿੱਚ ਵੱਡੇ ਇਕੱਠ ਹੋ ਰਹੇ ਨੇ, ਲੋਕ ਖਿਲਾਫ ਨੇ, ਅਤੇ ਖਾਸ ਤੌਰ 'ਤੇ ਐਬਸਫੋਰਡ ਦੇ ਵਿੱਚ ਬਹੁਤ ਵੱਡਾ ਇਹਦਾ ਰੋਹ ਪ੍ਰਦਰਸ਼ਨ ਹੋ ਰਿਹਾ। ਅਤੇ ਕਾਊਂਟਰ ਪ੍ਰੋਟੈਸਟ ਦੇ ਲਈ ਜਿਹੜੀਆਂ ਯੂਨੀਅਨਸ ਨੇ ਉਹਨਾਂ ਨੂੰ ਇਨਵੋਲਵ ਕੀਤਾ ਜਾ ਰਿਹਾ। ਕਿਹੜਾ ਮਾਪਾ ਚਾਹੁੰਦਾ ਇਸ ਤਰ੍ਹਾਂ ਦੇ ਸਿਸਟਮ 'ਚੋਂ ਲੰਘਣਾ? ਜਵਾਕ 16 ਸਾਲ ਦੀ ਉਮਰ ਤੋਂ ਬਾਅਦ ਪਹਿਲਾਂ ਕੀ ਚਾਹੁੰਦਾ ਹੈ, ਕੀ ਉਹਨੂੰ ਪਤਾ ਹੈ, ਕਿੰਨੀ ਕੁ ਉਹਨੂੰ ਅਕਲ ਹੈ, ਇਹ ਇੱਕ ਵਿਸ਼ਾ। ਪਰ ਜਿੰਨੇ ਇਹ ਲਾਅ ਮੇਕਰ ਨੇ, ਪੋਲੀਟੀਸ਼ੀਅਨਸ ਨੇ, ਕਲੀਅਰ ਹੋਣੇ ਚਾਹੀਦੇ ਆ। 2-3% 'ਤੇ BC ਕੰਜ਼ਰਵੇਟਿਵ ਪਾਰਟੀ ਦੀ ਜਦ ਜੌਨ ਰਸਟਰਡ ਨੇ ਸ਼ੁਰੂ ਕੀਤੀ, ਅੱਜ 22-24% 'ਤੇ ਖੜੀ ਆ। BC ਯੂਨਾਈਟਿਡ ਦੇ ਬਰਾਬਰ ਖੜੀ ਹੈ। ਅਤੇ ਹੁਣ ਇਹ ਸਮਾਂ ਦੱਸੇਗਾ। ਉਹ ਕਹਿੰਦੇ ਵੀ ਮੈਨੂੰ ਨਹੀਂ ਲੱਗਦਾ ਅਕਤੂਬਰ 24 'ਚ ਇਲੈਕਸ਼ਨ ਹੋਏਗੀ। ਲੱਗਦਾ ਵੀ ਅਗਲੇ ਸਾਲ ਮੌਸਮ ਬਹਾਰ ਦੇ ਵਿੱਚ ਡੇਵਿਡ ਈਬੀ ਨੇ ਰਿਟ ਡਰੋਪ ਕਰ ਦੇਣੀ ਹੈ, ਅਤੇ ਉਹਦੇ 'ਚ ਫਿਰ 5 ਕੁ ਮਹੀਨੇ ਨੇ ਸਿਰਫ, ਕਿਉਂਕਿ ਉਹਨਾਂ ਦੀ ਰੇਟਿੰਗ 42-43% 'ਤੇ ਐਂਗਸ ਰੀਡ ਦੀ। ਇਹ ਦੋਨੇ 21% 'ਤੇ ਦੋਨੇ ਪਾਰਟੀਆਂ। ਪਰ BC ਕੰਜ਼ਰਵੇਟਿਵ ਕਦੇ 4% ਤੋਂ ਨਹੀਂ ਵਧੀ। ਸੋ ਇਹ ਨਹੀਂ ਹੈ ਕਿ ਲੋਕ ਜਿਹੜੇ ਕਲੀਅਰ ਲਾਅ ਮੇਕਰ ਨੇ ਉਹਨਾਂ ਦਾ ਮਾਣ ਨਹੀਂ ਕਰਦੇ। ਇਹ ਜੌਨ ਰਸਟਰਡ ਉਹਨਾਂ ਦਾ ਇੱਕ ਖਾਸ ਤੌਰ 'ਤੇ ਇੱਕ ਤਰੀਕਾ ਹੈ ਜਿਹੜਾ ਉਹ ਹੁਣ ਕੈਵਨ ਫਾਲਕਨ ਦੇ ਨਾਲ ਵੀ ਵਿਗੜਨ ਦੀ ਗੱਲ, ਉਹ ਕਹਿੰਦੇ ਮੇਰੇ ਕੰਸਟੀਚੁਐਂਟਸ ਨੇ ਗੱਲ ਕਾਰਬਨ ਤੋਂ ਚੱਲੀ ਸੀ ਬਈ ਜਿਹੜਾ ਐਮਿਸ਼ਨ ਹੈ, ਕਾਰਬਨ ਐਮਿਸ਼ਨ, ਉਹ ਜਿਹੜਾ ਵੱਡੀ ਜਿਹੜੀ ਪ੍ਰੋਬਲਮ ਕਰ ਰਿਹਾ ਕਾਰਬਨ ਡਾਈਆਕਸਾਈਡ ਐਮਿਸ਼ਨ ਆ ਜਿਹੜਾ ਕਲਾਈਮੇਟ ਚੇਂਜ ਲਈ। ਉਹ ਕਹਿੰਦੇ ਮੇਰੀ ਕੰਸਟੀਚੁਐਂਸੀ ਦੇ ਵਿੱਚ ਸਾਰੇ ਫਰਟੀਲਾਈਜ਼ਰ ਵਰਤਦੇ ਨੇ, ਅਤੇ 250 ਕਿਲੋਮੀਟਰ ਲੰਮੀ ਉਹਨਾਂ ਦੀ ਇਹ ਲੇਕ ਨਿਚੈਕੋ ਦਾ ਏਰੀਆ ਪ੍ਰਿੰਸ ਜਾਰਜ ਤੋਂ 100 ਕਿਲੋਮੀਟਰ ਸ਼ੁਰੂ ਹੁੰਦਾ, 16 ਦੇ ਨਾਲ ਲੇਕਸ ਹੀ ਲੇਕਸ ਨੇ। ਇੱਕ ਛੋਟੇ ਜਿਹੇ ਲੇਕ ਦੇ ਕੰਢੇ ਉਹ ਕਹਿੰਦੇ ਅਸੀਂ, ਮੇਰਾ ਘਰ ਹੈ ਜਿੱਥੇ ਅਸੀਂ ਰਹਿੰਦੇ ਹਾਂ। ਅਤੇ ਪਰ ਉਹ ਟਾਸਕ ਹੱਥ 'ਚ ਲਿਆ ਉਹਨਾਂ ਨੇ। 63 ਦੇ ਉਹ ਬੌਰਨ ਨੇ। ਸੋ ਕੋਸ਼ਿਸ਼ ਬੰਦਾ ਕਰਦਾ। ਜੇ ਉਹਨਾਂ ਦੀ ਤੁਸੀਂ ਆਹ ਉਮਰ ਦੇ ਵਿੱਚ ਜੇ ਤੁਸੀਂ ਕਹੋ ਬਈ ਮਿਹਨਤ ਕਰਨੀ ਹੈ ਜਿਹੜੀ, ਉਹ ਫਿਰ ਵੀ ਜਿਹੜੀ ਹੈ ਕੋਸ਼ਿਸ਼ ਇੱਕ ਆਪਣੇ ਵੱਲੋਂ ਕਰ ਰਹੇ ਨੇ। 60 ਸਾਲ ਦੀ ਉਮਰ ਹੈ, ਅਤੇ ਪਰ ਉਹ ਕਹਿੰਦਾ ਮੈਂ ਕੁਛ ਨਾ ਕੁਛ ਕਰਨਾ ਚਾਹੁੰਦਾ। ਮੈਨੂੰ ਨਹੀਂ ਇਹ ਵੀ ਮੈਂ ਗਵਰਨਮੈਂਟ ਫਾਰਮ ਕਰੂੰਗਾ ਜਾਂ ਨਹੀਂ, ਪਰ ਮੈਂ ਕੁਝ ਨਾ ਕੁਝ ਕਲੀਅਰ ਕਰਕੇ ਜਾਣਾ ਚਾਹੁੰਦਾ। ਇਹ ਰਾਜਨੀਤੀ ਦਾ ਸਫ਼ਰ ਕਹਿੰਦਾ ਪਹਿਲਾਂ ਮੈਂ ਜਦ ਮੈਨੂੰ ਕੈਵਨ ਫਾਲਕਨ ਨੇ ਕੱਢਿਆ ਕੌਕਸ 'ਚੋਂ, ਮੈਂ ਦੇਖਿਆ ਵੀ ਹੁਣ ਕੀ ਹੈ, ਛੱਡ ਦਈਏ। ਪਰ ਫਿਰ ਉਹਨਾਂ ਨੇ ਪਾਰਟੀ ਦੇ ਲੀਡਰ ਦੇ ਤੌਰ 'ਤੇ ਹੁਣ ਬਰੂਸ ਬੈਨਮਨ ਉਹਨਾਂ ਨਾਲ ਚਲੇ ਗਏ ਐਬਸਫੋਰਡ ਤੋਂ। ਅਤੇ ਗੱਲ ਰਾਜਨੀਤਿਕ ਨੇ ਤਾਂ ਦੇਖਣੀ ਆ ਵੀ ਕਿੱਥੇ ਕਹਾਣੀ ਖੜੀ ਹੈ। BC ਯੂਨਾਈਟਿਡ ਨਾਂ ਰੱਖਣ 'ਤੇ BC ਲਿਬਰਲ ਤੋਂ ਉਹ ਰੌਲ ਘਚੋਲੇ ਦੇ ਵਿੱਚੋਂ ਗੱਲ ਨਿਕਲ ਨਹੀਂ ਰਹੀ। ਕੈਵਨ ਫਾਲਕਨ ਨਹੀਂ ਹਲੇ 21% 'ਤੇ ਬੈਠਿਆ। ਆਉਣ ਵਾਲੇ 5-7 ਮਹੀਨੇ ਦੇ ਵਿੱਚ ਕਿੱਧਰ ਨੂੰ ਗੱਲ ਜਾਂਦੀ ਹੈ। 21 'ਤੇ ਜੌਨ ਰਸਟਰਡ ਬੈਠਿਆ। ਇਹ ਸਮਾਂ ਦੱਸੇਗਾ।
ਅਤੇ ਇਹਨਾਂ ਦੇ ਅਲੱਗ-ਅਲੱਗ ਮੁੱਦਿਆਂ 'ਤੇ ਕੋਸ਼ਿਸ਼ ਕਰਾਂਗਾ ਉਹਨਾਂ ਨੂੰ ਵੀ ਕਿਵੇਂ ਇਕੱਲੀ ਚੀਜ਼ ਬਾਰੇ ਸੋਚਦੇ ਨੇ, ਮੈਡੀਕਲ ਬਾਰੇ, ਸਿਸਟਮ ਬਾਰੇ ਕੀ ਸੋਚਦੇ ਨੇ, ਇਨਫਰਾਸਟਰਕਚਰ ਬਾਰੇ ਕੀ ਸੋਚਦੇ ਨੇ, ਇਲੈਕਟ੍ਰਿਕ ਵਹੀਕਲਸ ਆ ਰਹੀਆਂ ਨੇ ਉਹਨਾਂ ਦੀ ਗੱਲ, ਬਹੁਤ ਕੁਝ ਹੈ। ਐਟਲੀਸਟ ਦੋ ਵੱਡੀਆਂ ਧਿਰਾਂ ਤੋਂ ਬਾਅਦ ਤੀਜੀ ਧਿਰ ਦਾ ਕੁਛ ਪਤਾ ਤਾਂ ਆਪਾਂ ਨੂੰ ਲੱਗੇ। ਸੋ ਇਹਦੇ ਲਈ ਉਹਨਾਂ ਨੂੰ ਸੱਦਿਆ ਸੀ। ਖਬਰਾਂ ਤੋਂ ਬਾਅਦ ਸਾਡਾ ਸਿਸਟਮ ਜਿਹੜਾ ਮੈਡੀਕਲ ਸਿਸਟਮ ਕਲੈਪਸਿੰਗ ਦੇ ਕੰਢੇ ਕਿਵੇਂ ਆ, ਢਹਿ ਢੇਰੀ ਹੋਣ ਦੇ ਕੰਢੇ ਕਿਵੇਂ ਆ, ਇਹਦੀ ਮੈਂ ਗੱਲ ਕਰਨੀ ਚਾਹੁੰਦਾ। ਅਤੇ ਇੱਕ ਪੀੜਤ ਪਰਿਵਾਰ ਨਾਲ ਮੈਂ ਗੱਲ ਕਰਨੀ ਚਾਹੁੰਦਾ ਵੀ ਕਿਵੇਂ ਬਜ਼ੁਰਗ ਪਿਛਲੇ 6 ਦਿਨਾਂ ਤੋਂ ਜਬਕਦਾ ਫਿਰਦਾ ਸਰੀ ਮੈਮੋਰੀਅਲ ਹੌਸਪੀਟਲ ਤੋਂ ਰਾਇਲ ਕੋਲੰਬੀਆ ਤੋਂ ਸਰੀ ਮੈਮੋਰੀਅਲ, ਹਲੇ ਤੱਕ ਹੱਥਾਂ 'ਤੇ ਜਿਹੜਾ ਵੱਡੀਆਂ ਉਂਗਲਾਂ ਦੀ ਪਲਾਸਟਿਕ ਸਰਜਰੀ ਜਿਹੜੀ ਕਾਸਮੈਟਿਕ ਸਰਜਰੀ ਆ ਉਹ ਨਹੀਂ ਹੋਈ। ਪੇਨ ਬਹੁਤ ਹੈ, ਦਰਦ ਬਹੁਤ ਹੈ, ਬੱਚੇ ਜਵਾਕ ਕੋਲ ਬੈਠੇ ਨੇ, ਮਾਪਾ ਬਿਲਕ ਰਿਹਾ। ਅਤੇ ਉਹ ਕਹਿੰਦੇ ਵੀ ਕੀ ਕਰਾਂਗੇ ਇਹੋ ਜਿਹੇ ਪੈਸੇ ਨੂੰ, ਇਹੋ ਜਿਹੇ ਸਿਸਟਮ ਨੂੰ ਜਿਹੜਾ ਸਾਨੂੰ ਸਰਵ ਨਹੀਂ ਕਰ ਰਿਹਾ। ਦਰਾਹਾ ਏਰੀਆ ਵੈਲਫੇਅਰ ਸੁਸਾਇਟੀ ਵੱਲੋਂ ਦਰਾਹਾ ਨਾਈਟ ਇਸ ਵਾਰ 11 ਨਵੰਬਰ ਨੂੰ ਹੋ ਰਹੀ ਹੈ ਤਾਜ ਪਾਰਕ 'ਚ 8580 132 ਸਟਰੀਟ 'ਤੇ। ਅਤੇ ਏਰੀਏ ਦੇ ਜਵਾਕ ਨੇ ਜਿਹੜੇ ਸਾਡੇ ਆਏ ਹੋਏ ਪੜ੍ਹਨ ਇੱਥੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਜ਼ਰੂਰ ਪਹੁੰਚਣ। ਜੇ ਬੱਚੇ ਨੇ ਕਿਸੇ ਨੇ ਨਾਮ ਨਾ ਖੱਟਿਆ ਪੜ੍ਹਾਈ 'ਚ ਜਾਂ ਸਪੋਰਟਸ ਜਾਂ ਕੁਛ ਵੀ, ਉਹਨੂੰ ਖਾਸ ਇਨਾਮ ਜਿਹੜਾ ਨਾ MX ਡੋਰਸ ਵੱਲੋਂ ਦਿੱਤਾ ਜਾਊਗਾ, ਜਗਮੀਤ ਸਿੰਘ ਮਾਂਗਟ ਵੱਲੋਂ। ਅਤੇ ਪਹੁੰਚ ਕਰਿਓ ਜਸਪਾਲ ਸਿੰਘ ਦਿਓਲ ਉਹਨਾਂ ਨਾਲ 604 783 46 36, ਦਲਵਾਰਾ ਸਿੰਘ ਗਿੱਲ 778 240 46 35। 11 ਨਵੰਬਰ ਨੂੰ ਹੋ ਰਹੀ ਹੈ ਜੀ ਦਰਾਹਾ ਨਾਈਟ। ਜਾਣਕਾਰੀ ਲੈਣ ਲਈ ਤੁਸੀਂ ਫੋਨ ਕਰ ਸਕਦੇ ਹੋ। ਇਸ ਤਰ੍ਹਾਂ ਹੀ 9ਵਾਂ ਜਿਹੜਾ ਸਾਲਾਨਾ ਇਕੱਠ ਗੌਰਮੈਂਟ ਕਾਲਜ ਹੁਸ਼ਿਆਰਪੁਰ ਦਾ ਹੋ ਰਿਹਾ। ਵਿਦਿਆਰਥਣਾਂ, ਸਟਾਫ ਅਤੇ ਪ੍ਰੋਫੈਸਰ ਸਾਹਿਬ 28 ਅਕਤੂਬਰ ਨੂੰ ਇਕੱਠੇ ਹੋ ਰਹੇ ਨੇ ਇਸ ਸੈਟਰਡੇ ਗ੍ਰੈਂਡ ਤਾਜ ਬੈਂਕਟ ਹਾਲ 'ਚ। ਅਤੇ ਕੋਈ 6 ਵਜੇ ਦਰਵਾਜ਼ੇ ਖੁੱਲ੍ਹ ਜਾਣੇ ਨੇ। ਜਾਣਕਾਰੀ ਲਈ 604 841 9207 778 893 40 40 'ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਕੋਸਕੋ ਸਰੀ 'ਚ ਇੱਕੋ ਹੀ ਹੈ, ਆਪਣੇ ਜਿੱਡਾ ਸ਼ਹਿਰ ਐਡਮਿੰਟਨ ਆ ਉੱਥੇ 5-6 ਕੋਸਕੋ ਨੇ। ਸਾਡੇ ਕੋਲ ਤਾਂ ਇੱਥੇ ਕੱਖ ਨਹੀਂ ਕੱਢਣ ਪਾਉਣ ਨੂੰ। ਅਤੇ ਉੱਥੇ ਸਵੇਰੇ 9 ਵਜੇ ਤੋਂ ਲੈ ਕੇ ਰਾਤ ਨੂੰ ਜਦ ਤੱਕ ਉਹ ਬੰਦ ਨਹੀਂ ਹੁੰਦੀ, ਤੁਸੀਂ ਹਾਲ ਦੇਖਿਓ ਉੱਥੇ ਕੀ ਹੈ। ਕੱਲ੍ਹ ਕੋਸਕੋ ਦੀ ਪਾਰਕਿੰਗ ਦੇ ਵਿੱਚ ਇੱਕ ਬਟੂਆ ਡਿੱਗ ਪਿਆ ਕਿਸੇ ਦਾ, 1600 ਕੈਸ਼ ਸੀ ਵਿੱਚ। ਚਲੋ ਕੈਸ਼ ਤਾਂ ਹੁਣ ਕੀ ਲੱਭਣਾ, ਲੱਭ ਵੀ ਸਕਦਾ ਕੋਈ ਸਿਆਣੇ ਨੇ ਚੱਕ ਲਿਆ ਹੋਵੇ। ਬਾਕੀ ਉਹ 'ਚ TD ਅਤੇ RBC ਦੇ ਕਾਰਡ ਨੇ ਅਤੇ ਹੋਰ ਕਈ IDs ਨੇ। ਪਲੀਜ਼ ਤਜਿੰਦਰ ਸਿੰਘ ਉਹਨਾਂ ਨਾਲ 778 903 77 70 'ਤੇ ਫੋਨ ਕਰਕੇ ਆਈਡੀਆਂ ਮੋੜ ਦਿਓ। ਅਤੇ ਜੇ ਮਾਣਕ ਰੱਖਣਾ ਹੈ ਤਾਂ ਇਨਾਮ ਤਾਂ ਉਹ ਰੱਖ ਲਿਓ। 778 903 7770 ਤਜਿੰਦਰ ਸਿੰਘ ਦਾ ਨੰਬਰ ਹੈ। ਬਹੁਤ ਦੇਖ ਕੇ ਉੱਥੇ ਜਾਂ ਕੋਲੋਂ ਲੰਘਦੇ ਆ ਲੱਗਦਾ ਵੀ ਯਾਰ ਇਹ ਸ਼ਹਿਰ ਜਿਹਦੇ 'ਚ ਕਹਿੰਦੇ ਨੇ ਮਾਣ ਨਾਲ 12,000 ਸਾਲ ਦਾ ਆਉਂਦਾ, 15,000 ਸਾਲ ਦਾ ਆਉਂਦਾ ਹੈ, ਉਹ ਆਈ ਤਾਂ ਜਾਂਦਾ ਹੈ। ਉਹਦਾ ਹੀਲਾ ਕੀ ਹੈ, ਉਹਦੀ ਸਹੂਲਤ ਕੀ ਹੈ, ਇਨਫਰਾਸਟਰਕਚਰ ਕਿੱਥੇ ਹੈ। ਸ਼ੁੱਕਰਵਾਰ ਨੂੰ ਇੱਕ ਕਿਚਨ ਕੈਬਨਿਟ ਬਣਾਉਣ ਵਾਲੀ ਕੰਪਨੀ ਦੇ ਵਿੱਚ ਵਰਕਰ ਇੱਕ ਕੰਮ ਕਰ ਰਹੇ ਨੇ। 20 ਸਾਲਾਂ ਦਾ ਤਜਰਬਾ ਹੈ, ਉਮਰ ਹੋਈ ਹੈ, ਜਵਾਨ ਨੇ। ਅਤੇ ਅਖੀਰਲੀ ਫੱਟੀ ਵੱਢਣ ਲੱਗੇ, ਸਾਹ ਉਂਗਲਾਂ ਵੱਢ ਦਿੰਦਾ 4 ਅਤੇ ਉਂਗਲਾਂ ਵੱਢੀਆਂ ਗਈਆਂ ਅਤੇ ਭੱਜ ਨੱਠ ਹੋ ਜਾਂਦੀ ਹੈ। ਅਤੇ ਉਸ ਤੋਂ ਬਾਅਦ ਟਾਂਕੇ ਲੱਗਦੇ ਆ, ਸਟਿਚਿੰਗ ਹੋ ਜਾਂਦੀ ਹੈ। ਸਟਿਚਿੰਗ ਜਦ ਹੋ ਜਾਂਦੀ ਹੈ ਤਾਂ ਸਟਿਚਿੰਗ ਹੋਣ ਤੋਂ ਬਾਅਦ ਸ਼ੁੱਕਰਵਾਰ ਸ਼ਾਮ ਤੋਂ ਪਰਿਵਾਰ ਜਿਹੜਾ, ਕਿਉਂਕਿ ਮਹਿੰਦਰ ਸਿੰਘ ਗਰੇਵਾਲ ਦੋਸਤ ਨੇ, ਅਸੀਂ ਇਕੱਠੇ ਮਸਕਟ ਰਹੇ ਹਾਂ, ਭਰਾ ਨੇ, ਉਹਨਾਂ ਦੇ ਨੇੜੇ ਦੇ ਰਿਸ਼ਤੇਦਾਰ ਨੇ ਉਹ ਮੈਨੂੰ ਪਿਕਚਰ ਭੇਜੀ। ਮੈਂ ਰਾਤ ਨੂੰ ਸ਼ੁੱਕਰਵਾਰ ਨੂੰ ਵੀ ਬਹੁਤ ਯਾਰ ਪੇਨ ਹੈ, ਇਹ ਬੜਾ ਔਖਾ ਹੈ। ਅਤੇ ਮੈਂ ਕੱਲ੍ਹ ਗੱਲ ਕੀਤੀ, ਮੈਂ ਕਿਹਾ ਵੀ ਹੋਇਆ ਕੀ। ਉਹ ਕਹਿੰਦੇ ਵੀ ਉਂਗਲਾਂ ਵੱਢੀਆਂ ਗਈਆਂ। ਉਂਗਲਾਂ ਵੱਢਣ ਤੋਂ ਬਾਅਦ, ਉਂਗਲਾਂ ਵੱਢਣ ਦੀ ਗੱਲ ਕੰਮ 'ਤੇ ਸੱਟ ਲੱਗ ਸਕਦੀ ਆ ਵੀ ਜਿਹੜਾ ਹੁਣ ਅਸੀਂ ਡਾਕਟਰਾਂ ਦੇ ਢਹੇ ਚੜ੍ਹ ਕੇ 3 ਦਿਨ ਹੋ ਗਏ ਵੀ ਫਿਰਦੇ ਹਾਂ, ਸਾਰਾ ਦਿਨ ਭੁੱਖਣ ਭਾਣਾ ਬਹਿੰਦੇ ਨੇ ਜਾ ਕੇ ਰਾਇਲ ਕੋਲੰਬੀਆ ਦੇ ਵਿੱਚ, ਆਥਣੇ ਉਹ ਜਵਾਬ ਦੇ ਦਿੰਦੇ ਨੇ। ਇਹ ਤਾਂ ਖੈਰ ਪਹਿਲਾਂ ਵੀ ਇੱਕ ਵਾਰ ਮੈਂ ਵੇਖਿਆ 20 ਦਿਨ ਲੱਗੇ
ਸਰਜਰੀ ਇੱਕ ਬੈਕ ਪੇਨ ਕਰਕੇ ਸਰਜਰੀ ਸੀ ਡਿਸਕ ਦੀ ਛੋਟੀ ਜਿਹੀ, ਅਤੇ ਉਸ ਸਰਜਰੀ ਦੇ ਵਿੱਚ ਸਵੇਰ ਤੋਂ 4 ਵਜੇ ਭੁੱਖਣ ਭਾਣੇ ਜਾਂ 2 ਵਜੇ ਨੂੰ ਜਹਾਜ਼ ਉਤਰੇ ਆਉਣਾ, ਉੱਪਰੋਂ ਚੌਪਰ ਉਤਰ ਜਾਣਾ ਰਾਇਲ ਕੋਲੰਬੀਆ 'ਤੇ ਆ ਕੇ ਕਹਿ ਦੇਣਾ ਉਹਨਾਂ ਵੀ ਨਹੀਂ ਜੀ ਸਰਜਰੀ ਨਹੀਂ ਤੁਹਾਡੀ ਹੋ ਸਕਦੀ ਕੱਲ੍ਹ ਨੂੰ, ਕਿਉਂਕਿ ਪ੍ਰਾਇਓਰਟੀ ਦਿੰਦੇ ਆ। ਪਰ ਦਰਦ ਦੇ ਵਿੱਚ ਕਰਾ ਰਿਹਾ ਬੰਦਾ, ਉਹਦੀ ਕੋਈ ਪੁੱਛ ਪ੍ਰਤੀਤ ਨਹੀਂ ਹੈ। ਤੁਸੀਂ ਸੱਦ ਲੈਂਦੇ ਹੋ, ਭੇਜ ਦਿੰਦੇ ਹੋ, ਸਾਰਾ ਟੱਬਰ ਨਾਲ ਕੰਮ ਛੱਡੀ ਬੈਠਾ, ਘਰ ਦੇ ਜੀਅ ਛੱਡੀ ਬੈਠੇ ਨੇ, ਅਤੇ ਜਿਨ੍ਹਾਂ ਦਾ ਬਜ਼ੁਰਗ ਰੁਲ ਰਿਹਾ ਹੈ ਉਹਨਾਂ ਨੂੰ ਇਹ ਲੱਗਦਾ ਵੀ ਯਾਰ ਅਸੀਂ ਕੀ ਖੱਟਿਆ ਇੱਥੇ, ਇਹਨਾਂ ਨੂੰ ਟੈਕਸ ਪੇਅਰਸ ਪਿਛਲੇ 20 ਸਾਲਾਂ ਤੋਂ ਪੈਸੇ ਡਾਲਰ ਦੇ ਰਹੇ ਹਾਂ ਅਤੇ ਸਾਨੂੰ ਜਾਂ ਜ਼ਰੂਰਤ ਹੈ ਤਾਂ ਸਾਨੂੰ ਫਾਇਦਾ ਨਹੀਂ। ਸੋ ਪਰਿਵਾਰ ਦੇ ਵੱਲੋਂ ਸਰਦਾਰ ਮਹਿੰਦਰ ਸਿੰਘ ਗਰੇਵਾਲ ਨੇ ਮੇਰੇ ਨਾਲ ਦੱਸਣਗੇ ਕਿ ਹੋਇਆ ਕੀ। ਗਰੇਵਾਲ ਸਾਹਿਬ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਕਈ ਫੈਮਿਲੀਆਂ ਦਾ ਦੁੱਖ ਸੁਣਨਾ ਤੇ ਉਹ ਵਿਚਾਰੇ ਦੀ ਉਹਦੀ ਹਮਦਰਦੀ ਪ੍ਰਗਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਬੁੱਧਵਾਰ ਨੂੰ, ਅੱਛਾ ਬੁੱਧਵਾਰ ਹੋਇਆ? ਹਾਂ ਬੁੱਧਵਾਰ ਨੂੰ ਆਥਣੇ 4:30 ਖਤਮ ਹੁੰਦਾ, 4:15 ਕਹਿੰਦਾ ਮੇਰੀ ਫੱਟੀ ਰਹਿ ਗਈ। ਮੈਂ ਕਿਹਾ ਇਹ ਵੀ ਵੱਢ ਦਿੰਦੇ ਆ, ਤੇ ਚਲੋ ਉਹ ਪਤਾ ਨਹੀਂ ਕਹਿੰਦਾ ਮੈਨੂੰ ਕੀ ਕਿਵੇਂ ਉਹ ਗਿੱਲਾ ਵਿੱਚ ਮਾੜਾ ਆਰੀ ਚ ਉਹ ਆਰੀ ਕਹਿੰਦਾ ਖਿੱਚ ਕੇ ਲੈ ਗਈ। ਮੈਂ ਤਾਂ ਪਤਾ ਲੱਗਿਆ ਵੀ ਮੈਂ ਕੀ ਕਰਦਾ ਸੀਗਾ। ਚਲੋ ਮਾਲਕ ਸੀਗੇ, ਐਂਬੂਲੈਂਸ ਲੈ ਗਏ, ਉਹ ਮਾਲਕ ਵੀ ਨਾਲ ਗਿਆ, ਬਹੁਤ ਵਿਚਾਰੇ ਹਮਦਰਦੀ ਵਾਲੇ ਸੀ। ਸਰੀ ਲੈ ਗਏ, ਸਰੀ ਤੋਂ ਬਾਅਦ ਫਿਰ ਉਹਨਾਂ ਨੇ ਮੇਨ ਹੇਠਾਂ ਸਪੋਰਟ ਦੇ ਕੇ, ਕਿਉਂ ਉਂਗਲਾਂ ਵੱਢੇ ਗਈਆਂ, ਜਿਹੜਾ ਥੇਲੀ ਦਾ ਹਿੱਸਾ ਨਾ ਹੇਠਲੀ ਚਮੜੀ ਹੁੰਦੀ ਆਪਣੀ ਮੋਟੀ, ਇਹ ਗੱਲ ਹੀ ਰਹਿ ਗਈ। ਉਂਗਲਾਂ ਲੰਕਦੀਆਂ ਸੀਗੀਆਂ, ਸਾਡੇ ਵੱਡੇ ਗਏ, ਉਂਗਲਾਂ ਵੱਡੇ ਗਈਆਂ, ਥੇਲੀ ਨਾ ਕੱਲੀ ਥੇਲੀ ਜੁੜੀ ਸੀ ਉਂਗਲਾਂ ਨੂੰ ਜਿਹੜਾ ਹੈ। ਹਾਂ ਤਾਂ ਉਹ ਕਹਿੰਦੇ ਜੀ ਅਸੀਂ ਇਹ ਜੋੜਤੇ ਟਾਂਕੇ ਲੈ ਗਏ ਬਈ ਰਾਇਲ ਕੋਲੰਬੀਆ ਜਾਓ ਬਈ ਸਰੀ ਚ ਨਾ ਤਾਂ ਪਲਾਸਟਿਕ ਸਰਜਰੀ ਹੁੰਦੀ ਆ ਤੇ ਨਾ ਹੁੰਦੀ ਆ ਪੋਸਟ ਮਾਡਰਨ ਸਰਜਰੀ ਹੈ। ਠੀਕ ਹੈ ਜੀ। ਉਹ ਚਲੋ ਉਹ ਕਹਿੰਦੇ ਅਸੀਂ ਅਪਾਇੰਟਮੈਂਟ ਬਣਾ ਦਿੰਦੇ ਆ ਵੀ ਅੱਜ ਤਾਂ ਹੁਣ ਘਰੇ ਚਲੋ ਮਾਰਫੀਨ ਦੇ ਟੀਕੇ ਟੂਕੇ ਲਾਤੇ, ਪੇਨ ਹਟ ਜੂ, ਆਹ ਕਰ ਜੂ। ਚਲੋ ਬਲੀਡਿੰਗ ਤਾਂ ਰਾਤ ਵੀ ਸਾਰੀ ਰਾਤ ਹੋਈ ਗਈ ਆ। ਤੇ ਫਿਰ ਉਹਨੇ 10 ਵਜੇ ਦੀ ਅਪਾਇੰਟਮੈਂਟ ਬਣਾਈ ਸਪੈਸ਼ਲਿਸਟ ਦੀ ਰਾਇਲ ਕੋਲੰਬੀਆ ਵੀਰਵਾਰ ਨੂੰ। ਅੱਛਾ ਜੀ। ਹਾਂ ਉੱਥੇ ਗਏ ਵੀਰਵਾਰ ਦੇ, ਉਹ ਕਹਿੰਦਾ ਵੀ ਅੱਜ ਤਾਂ ਤੁਹਾਡਾ ਖਾਧਾ ਪੀਤਾ ਹੋਇਆ ਵੀ ਤੁਸੀਂ ਰਾਤ ਨੂੰ 10 ਵਜੇ ਤੋਂ ਬਾਅਦ ਨਹੀਂ ਖਾਣਾ, ਸਵੇਰੇ ਉਹ 10 ਵਜੇ ਆਇਓ, 7 ਘੰਟੇ ਲੱਗੂ ਸਰਜਰੀ ਦਾ ਇਹ ਵੀ ਕੰਮ ਇਹ ਬੜਾ ਖਰਾਬ ਆ ਬਈ ਸ਼ੁੱਕਰਵਾਰ 10 ਵਜੇ ਆ ਜਾਓ। ਹਾਂ ਫਰਾਈਡੇ ਆ ਜਾਓ। ਤੇ ਉਹ ਉੱਥੇ ਚਲੇ ਗਏ। ਉੱਥੇ ਦਾ ਪਹਿਲਾਂ ਨਾ ਕੋਈ ਬੈੱਡ ਨਹੀਂ ਮਿਲਿਆ, ਕੁਰਸੀ ਨਾ ਬੈਠਣ ਨੂੰ। ਹੱਥ ਨੇ 4 ਵਜੇ ਕਹਿੰਦੇ ਜੀ ਸੌਰੀ ਡਾਕਟਰ ਬਾਲਾ ਬਿਜੀ ਆ, ਤੁਸੀਂ ਜਾਓ ਘਰ ਨੂੰ ਵੀ ਰਾਤ ਨੂੰ 10 ਵਜੇ ਤੋਂ ਬਾਅਦ ਕਿਤੇ ਫੇਰ ਨਹੀਂ ਖਾਣਾ ਬਈ ਕੱਲ ਨੂੰ ਫੇਰ ਆਇਓ, ਸੈਟਰਡੇ 10 ਵਜੇ ਫੇਰ ਆ ਜਾਓ। ਹਾਂ ਫੇਰ ਗਏ ਸੈਟਰਡੇ, ਉਵੇਂ ਹੀ ਕਹਿ ਗਏ ਬੰਦੇ, ਉਵੇਂ ਹੀ ਫੇਰ ਮੋੜਤਾ। ਪੇਨ ਕਿਲਰ ਦੀਆਂ ਗੋਲੀਆਂ ਦੇ ਜਾਂਦੇ ਨੇ। ਉਹ ਵਿਚਾਰਾ ਉਹਦੇ ਮੈਂਟਲੀ ਕਿੰਨਾ, ਜਿਹੜੇ ਬਾਕੀ ਫੈਮਿਲੀਆਂ 3 ਕੁੜੀਆਂ ਵਿਚਾਰੇ ਦੇ ਉਹ ਵਿਚਾਰੀਆਂ ਅਪਸੈਟ ਹੋਈਆਂ ਫਿਰਦੀਆਂ ਨੇ। ਇਹ ਸੈਟਰਡੇ ਆ ਗਏ, ਸੈਟਰਡੇ ਫੇਰ ਹੁਣ ਕੱਲ ਦੇ ਗਏ ਹੋਏ ਆ। ਅੱਛਾ ਸੰਡੇ ਦੇ ਫੇਰ ਉੱਥੇ ਗਏ ਹੋਏ ਆ। ਸੰਡੇ ਫੇਰ ਗਏ, ਫੇਰ ਕਹਿੰਦੇ ਜੀ 8 ਵਜੇ ਤੁਹਾਡਾ ਹੋਊਗਾ। ਉਹਨਾਂ ਨੇ ਇੱਕ ਬੈੱਡ ਦੇਤਾ ਪਹਿਲੀ ਵਾਰੀ 4 ਦਿਨਾਂ ਚ, ਬੈੱਡ ਦੇ ਕੇ ਹੁਣ ਹੁੰਦਾ। ਫਿਰ ਰਾਤ ਨੂੰ ਕਹਿੰਦੇ ਵੀ ਤੁਸੀਂ ਜਾਵੋ ਬਈ ਸਵੇਰੇ 8 ਵਜੇ ਅਸੀਂ ਇਹਦਾ ਆਪਰੇਸ਼ਨ ਕਰਾਂਗੇ ਤੇ ਹੁਣ ਆ ਜਾਓ, ਨਹੀਂ ਸੀ ਕਰ ਦੇਣਾ ਸੋਮਵਾਰ ਅੱਜ। ਹੁਣ ਅੱਜ 7 ਵਜੇ ਤੜਕੇ ਫੋਨ ਆ ਗਿਆ ਬਈ ਸਾਡੇ ਕੋਲ ਟਾਈਮ ਨਹੀਂ ਜਾਂ ਬੈੱਡ ਨਹੀਂ, ਵੀ ਇਹਨੂੰ ਲੈ ਜਾਓ ਵੀ ਕੱਲ ਨੂੰ ਟਿਊਜ਼ਡੇ ਨੂੰ ਜੈਂਪ ਅਲਟਰਾਸਾਊਂਡ ਕਰਾਂਗੇ, ਇਹਦੇ ਕਿੰਨਾ ਉਂਗਲਾਂ ਜੋੜਾਂਗੇ ਇਹਦੀਆਂ ਜੋ ਸਰਕੂਲ। ਹਾਂ ਤੇ ਹੁਣ ਮੈਂ ਤੇ ਬਰਦਰ ਨੂੰ ਕੀਤਾ, ਉਹ ਵੀ ਉੱਥੇ ਬੈਠਾ। ਮੈਂ ਕਿਹਾ ਬਈ ਮੈਂ ਤੁਹਾਡੇ ਨਾਲ ਉਹਦਾ ਫੋਨ ਨਹੀਂ ਕਰਾਉਂਦਾ। ਉਹ ਕਹਿੰਦਾ ਵੀਰੇ ਅਸੀਂ ਤਾਂ 7 ਵਜੇ ਦੇ ਬੈਠੇ ਆ, ਸਾਨੂੰ ਕਹਿੰਦੇ ਵੀ ਲੈ ਜਾਓ। ਜਿਹੜਾ ਵਾਰਡਨ ਦਾ ਇੰਚਾਰਜ ਆ ਉਹ ਕਹਿੰਦਾ ਡਾਕਟਰ ਦਾ ਮੇਰਾ ਪੇਪਰ ਨਹੀਂ ਆਇਆ, ਬਿਨਾਂ ਉਹਦੀ ਅਥਾਰਟੀ ਤੋਂ ਮੈਂ ਰਿਲੀਜ਼ ਨਹੀਂ ਕਰ ਸਕਦਾ। 7 ਵਜੇ ਤੋਂ 12 ਵੱਜ ਗਏ, ਕਹਿੰਦਾ ਹਾਲ ਤੱਕ ਇੱਥੇ ਬੈਠੇ ਆ, ਦੱਸ ਕਿਹਦਾ ਨਾ ਘਰੇ ਆਉਣ ਜੋਗੇ, ਇਹ ਭੁੱਖੇ ਬਣੇ। ਕੱਲ ਦੀ 10 ਵਜੇ ਰੋਟੀ ਇਹ ਨਹੀਂ ਖਾਧੀ ਆ, ਕਹਿੰਦਾ ਦੱਸ। ਸੋ ਬੁੱਧਵਾਰ ਦਾ ਐਕਸੀਡੈਂਟ, ਬੁੱਧਵਾਰ ਦੀਆਂ ਉਂਗਲਾਂ ਵੱਡੀਆਂ, ਦੁਬਾਰਾ ਮੰਗਲਵਾਰ ਕੱਲ ਨੂੰ ਹੋ ਜਾਣਾ, 7 ਦਿਨ ਹੋ ਜਾਣੇ ਨੇ। ਹਾਂ ਕੱਲ ਹੋ ਜਾਣਾ। ਫਿਰ ਜਦ ਨੂੰ ਉਹਨਾਂ ਵਿੱਚ ਕਹਿੰਦਾ ਬਲੱਡ ਸਰਕੂਲੇਸ਼ਨ ਹੋਣਾ ਨਹੀਂ ਹੋਣਾ, ਉਹਨੇ ਕੰਮ ਕਰਨੀਆਂ ਨੇ, ਸੈਂਸ ਆਉਣੀਆਂ ਨਹੀਂ ਆਉਣੀਆਂ, ਇੰਨੇ ਦਿਨ ਤਾਂ ਕਹਿੰਦਾ ਬਰੋਟਾ ਵੀ ਸੁੱਕੜ ਜਾਂਦਾ। ਇਹ ਤਾਂ ਫੇਰ ਨਾ ਨਾੜੀਆਂ ਨੇ, ਦੱਸੋ ਬੰਦਾ ਕਿੱਥੇ ਜਾਊ ਅਗਲਾ ਇੱਥੇ। ਤੇ ਪੇਨ ਕਿੰਨੀ ਆ ਜੀ? ਤੇ ਉਂਗਲਾਂ 4 ਵੱਡੀਆਂ ਹੋਈਆਂ ਨੇ? ਹਾਂਜੀ 4 ਵੱਡੀਆਂ ਹੋਈਆਂ ਨੇ। ਉਂਗਲ ਅੰਗੂਠੇ ਵੀ ਮਾੜਾ ਜਿਹਾ ਹੋਇਆ, ਟੇਢਾ ਚੱਕ ਗਿਆ ਹੋਇਆ, ਤੇ ਹੇਠਲਾ
ਜਿਹੜੀਆਂ ਉਂਗਲਾਂ ਜੁੜੀਆਂ ਨੇ ਉਹ ਥੇਲੀ ਦੇ ਮਾਸ ਨਾਲ ਜੁੜੀਆਂ ਹੋਈਆਂ ਨੇ, ਹੱਡੀ ਦੇ ਮਾਸ ਨਾਲ ਨਹੀਂ ਜੁੜੀਆਂ ਹੋਈਆਂ। ਬਾਈ ਜੀ ਤੁਸੀਂ ਚਿੰਤਕ ਵੀ ਹੋ, ਕਮਿਊਨਿਟੀ ਦੇ ਲਈ ਸੋਚਦੇ ਹੋ, ਹਰ ਵਕਤ ਗੱਲ ਆਪਾਂ ਕਰਦੇ ਰਹਿੰਦੇ ਆ, ਇਹ ਕਿ ਹੋ ਕੀ ਰਿਹਾ ਹੈ, ਤੁਸੀਂ ਸਮਝਦੇ ਕੀ ਹੋ ਵੀ ਸਿਸਟਮ ਕਿੱਧਰ ਨੂੰ ਜਾ ਰਿਹਾ, ਕੀ ਬਣੂਗਾ? ਇਹ ਸਿਸਟਮ ਤਾਂ ਹੈ ਹੀ ਨਹੀਂ ਜੀ ਕੋਈ, ਇੰਨੀ ਲਗਰ ਜੀ। ਹੁਣ ਜਦੋਂ ਆਪਣਾ ਕਹਿੰਦਾ ਬਰਾੜ ਬਾਰੀ ਬਾਈ ਇਲੈਕਸ਼ਨ ਜਿੱਤਿਆ, ਉਦੋਂ ਮੇਨ ਮੁੱਦਾ ਕੀ, ਤੁਹਾਨੂੰ ਮੈਂ ਹਸਪੀਟਲ ਲੈ ਕੇ ਦੇ ਦੂੰ। 35 ਸਾਲ ਹੋ ਗਏ ਸਾਨੂੰ ਸੁਣਦੇ ਆਂਦਾਰਿਆਂ ਨੂੰ। ਪਰ ਦੂਜੀ ਗੱਲ ਗਿੱਲ ਸਾਹਿਬ ਇਹ ਵੀ ਆ ਜੀ, ਜਦੋਂ ਬਾਹਰ ਪੈਂਦਾ ਪਤਾ ਲੱਗਦਾ, ਪਹਿਲਾਂ ਤਾਂ ਇਹੀ ਕਹਿੰਦੇ ਸੀ ਨਾ ਵੀ ਸਰੀ ਚ ਹਾਰਟ ਅਟੈਕ ਦੀ ਬਾਈਪਾਸ ਦੀ ਸਰਜਰੀ ਨਹੀਂ ਹੁੰਦੀ, ਇੱਥੇ ਕਹਿੰਦਾ ਸਟੈਂਟ ਨਹੀਂ ਪੈਂਦੇ, ਆ ਨਹੀਂ ਹੁੰਦਾ, ਜਿਹੜੇ ਬੱਚਿਆਂ ਦਾ ਬਾਹਲਾ ਕੇਅਰ ਆ ਉਹ ਵੀ ਨਹੀਂ ਹੁੰਦੀ ਹੈਗੀ। ਆ ਜਦੋਂ ਹੁਣ ਸਿਰ ਤੇ ਪਤਾ ਲੱਗਿਆ ਬਈ ਇੱਥੇ ਤਾਂ ਲਾਈਟ ਦੀ ਸਰਜਰੀ ਵੀ ਹੈ ਨਹੀਂ, ਕੋਸਮੋਟਿਕ ਸਰਜਰੀ ਵੀ ਹੈ ਨਹੀਂ, ਜਿਹਦੀ ਬਾਂਹ ਵੱਢੇਗੀ, ਹੱਥ ਵੱਢੇਗੀ, ਚੱਲ ਕੇ ਭੇਜ ਦੂ। ਫਿਰ ਇਹ ਕੀ ਡਰੱਗਾਂ ਇਹਨੂੰ ਕਿਤੇ ਗੋਲੀਆਂ ਦੇਣ ਤੇ ਹੀ ਨੇ, ਇਹ ਕੀ ਕੰਮ ਕਰਦੇ ਨੇ, ਇਹ ਕਿੱਧਰ ਨੂੰ ਜਾਵਾਂਗੇ, ਕੀ ਹੋਊਗਾ ਜਾਣਾ? ਬਸ ਇਹ ਤਾਂ ਧੱਕੇ ਨਾ ਕਹਿੰਦੇ ਨੇ ਵੀ ਇੱਕ ਕੰਮ ਕਰਨਾ ਕਰੋ, ਨਹੀਂ ਆਪਦਾ ਮੁੜ ਜਾਓ ਨਾ। ਸਾਡੇ ਕੋਲ ਤਾਂ ਆਹੀ ਕਿਹਦਾ ਟੈਨਾ ਲਾਉਂਦੀ ਆ, ਲੈਣੀ ਲਈ ਚਲੋ, ਆਪਦਾ ਕੰਮ ਕਰੀ ਚਲੋ, ਬਸ ਕੰਮ ਵੀ ਕੀ ਕਰੇ? ਇੰਨਾ ਮਹਿੰਗਾਈ ਦੇ ਵਿੱਚ ਕਿੱਥੋਂ ਲੋਕਾਂ ਟਾਈਮ ਪਾਸ ਹੁੰਦਾ? ਹੁਣ ਉਹ ਤਿੰਨ ਪਰਿਵਾਰ, ਤਿੰਨ ਬੇਟੀਆਂ ਨੇ ਬਾਈ ਜੀ ਦੀਆਂ, ਤਿੰਨੇ ਹੀ ਪ੍ਰਾਹੁਣੇ ਉਹ ਨਾਲ ਤੁਰੇ ਫਿਰਦੇ ਆ, ਕੰਮ ਛਾਪਤਾ ਹੋ ਗਿਆ ਛੱਡਿਆਂ ਨੂੰ, ਤੇ ਉਧਰੋਂ ਕੁਝ ਹੋ ਨਹੀਂ ਰਿਹਾ ਪੂਰਾ ਵੀਕ। ਉੱਥੇ ਬੈਠੇ 12 ਵਜੇ ਹਲੇ ਹੁਣ ਫੋਨ ਕਰਕੇ ਆਖਿਆ, ਮੈਂ ਕਿਹਾ ਫੋਨ ਕਰ ਦਿਓ, ਕਹਿੰਦੇ ਵੀਰੇ ਫੋਨ ਕਿੱਥੇ ਕਰੀਏ, ਅੰਦਰ ਬੈਠੇ ਆ ਯਾਰ, ਹੁਣ ਦੱਸ ਕੀ ਕਰੀਏ? ਬੜੀ ਦੁੱਖ ਦੀ ਕਹਾਣੀ ਆ ਜੀ। ਔਰ ਇਹ ਸੁਧਰੂ ਕਿਵੇਂ? ਸਰੀ ਚ ਬੰਦਾ ਕਹਿੰਦੇ 7 ਲੱਖ ਬੰਦਾ ਬੈਠਾ, ਮਿਲੀਅਨ ਦੇ ਉੱਪਰ ਹਸਪਤਾਲ ਇੱਕ ਆ, ਚੱਕ ਕੇ ਕਿਸੇ ਨੂੰ ਪਿਛਲੇ ਹਫ਼ਤੇ 15 ਦਿਨ ਪਹਿਲਾਂ ਇੱਕ ਪਰਿਵਾਰ ਇਸ ਤਰ੍ਹਾਂ ਹੀ ਬੈਠਾ ਸਰੀ ਦੇ ਹਸਪੀਟਲ ਦੇ ਵਿੱਚ। ਉਹਨਾਂ ਨੇ ਦੱਸਿਆ ਬਈ ਕਿਸੇ ਦੀ ਸਿਸਟਰ ਸੀ, ਬੱਚਾ ਹੋਣਾ ਸੀ, ਤੇ ਉਹਦੇ ਬਾਅਦ ਸਰੀ ਮੋਰੀਅਲ ਦੇ ਵਿੱਚ ਮਿਡਨਾਈਟ ਤੋਂ ਜਿਹੜਾ ਉਹ ਉਡੀਕਦੇ ਨੇ, ਤੇ ਦੁਪਹਿਰੇ 12 ਵਜੇ ਉਹ ਕਹਿੰਦੇ ਗੋ ਟੂ ਚਿਲਾਵੈਕ ਹਸਪੀਟਲ। ਹਾਂ, ਮੈਨੂੰ ਲਿਖ ਕੇ ਕਿਸੇ ਨੇ ਭੇਜਿਆ, ਗਿੱਲ ਸਾਹਿਬ, ਆਵਰ ਨੋਨ ਪਰਸਨ ਸਿਸਟਰ ਇਜ਼ ਪ੍ਰੈਗਨੈਂਟ ਐਂਡ ਸ਼ੀ ਇਜ਼ ਐਕਸਪੈਕਟਡ ਟੂ ਹੈਵ ਡਿਲੀਵਰੀ ਐਂਡ ਵੇਟਿੰਗ ਇਨ ਸਰੀ ਮੈਮੋਰੀਅਲ ਫਰੋਮ ਮਿਡਨਾਈਟ ਐਂਡ ਨਾਓ ਦੇ ਆਰ ਸੇਇੰਗ ਟੂ ਗੋ ਟੂ ਚਿਲਾਵੈਕ ਹਸਪੀਟਲ ਐਜ਼ ਦੇ ਡੋਂਟ ਹੈਵ ਐਨੀ ਬੈਡ, ਕੈਨ ਵੀ ਹੈਲਪ ਦੈਮ ਇਨ ਐਨੀ ਵੇ? ਉਹ ਮੈਨੂੰ ਆ ਮੈਸੇਜ ਆਉਂਦਾ। ਇਹ ਅਕਤੂਬਰ 11 ਦੀ ਗੱਲ ਆ, ਅਕਤੂਬਰ 10 ਦੀ ਅੱਧੀ ਰਾਤ ਤੋਂ ਪਰਿਵਾਰ ਉੱਥੇ ਬੈਠਾ। ਸੋ ਜਿਨ੍ਹਾਂ ਨੂੰ ਜਦ ਜ਼ਰੂਰਤ ਪੈਣੀ ਉਹਨਾਂ ਨੂੰ ਸੇਵਾਵਾਂ ਨਹੀਂ ਮਿਲਣੀਆਂ, ਫਿਰ ਕੀ ਸੋਚਣਗੇ ਲੋਕ? ਮੈਨੂੰ ਇਹ ਨਹੀਂ ਸਮਝ ਆ ਰਹੀ, ਤੇ ਇਹਦਾ ਹੱਲ ਕੀ ਆ? ਗਿੱਲ ਸਾਹਿਬ ਜੀ, ਸਾਰੀ ਜਨਤਾ ਤਾਂ ਇਹ ਰੱਬ ਦੇ ਆਸਰੇ ਛੱਡੀ ਹੋਈ ਆ, ਇਹਨਾਂ ਤੇ ਚਿੱਟੇ ਕੋਟ ਕਾਲੀਆਂ ਟਾਈਆਂ ਤੇ ਕੁਛ ਨਹੀਂ ਕਰਨਾ, ਇਹ ਤਾਂ ਪੱਤੇ ਲੈਣ ਵਾਲੇ ਨੇ। ਸਾਨੂੰ ਸੈਂਟਰ ਤੋਂ 10 ਬਿਲੀਅਨ ਮਿਲ ਗਿਆ, ਵੀ ਉਹ ਜਾਂਦਾ ਕਿੱਥੇ ਆ? ਇੰਨਾ ਟੈਕਸ ਦਿੰਦੇ ਆ, ਉਹ ਜਾਂਦਾ ਕਿੱਥੇ ਆ? ਮੈਂ 1995 ਦਾ ਆਇਆ ਦੇ ਨੇ, ਜਿਹੜੇ ਇੱਥੇ ਐਮਰਜੈਂਸੀ ਰੂਮ ਬਣਾਏ ਨੇ ਉਹ ਵੀ ਰੈਡ FM ਦੇ 5 ਸਾਲ ਤੋਂ ਲੱਗੇ ਰਹਿੰਦੇ ਤਾਂ ਬਣੇ ਨੇ। ਇਹਨਾਂ ਤਾਂ ਪੰਜੀ ਨਹੀਂ ਖਰਚੀ ਹੈਗੀ ਹਾਲ ਤੱਕ। ਉਹ ਜਿਹੜਾ ਦੂਆ ਬਣਾਇਆ ਜੈਮ ਪੈਟਰਸਨ ਦਾ, ਉਹ ਵੀ ਜੈਮ ਪੈਟਰਸਨ ਨੇ ਬਣਾਇਆ, ਇਹਨਾਂ ਨੇ ਕੀਤਾ ਵੀ ਕੀ? ਨਾ ਡਾਕਟਰ ਹਾਇਰ ਕੀਤੇ ਨੇ, ਨਾ ਕੋਈ ਨਾ ਇੱਟਾਂ ਲਾਈਆਂ ਨੇ ਕਿਤੇ। ਲੋਕੀ ਕਿੱਥੇ ਜਾਣਗੇ? ਕਿੰਨੇ ਜਹਾਜ਼, ਕਿੰਨੀ ਪਾਪੂਲੇਸ਼ਨ ਵਧੀ ਹੋਈ ਆ। ਬਸ ਇਹੀ ਆਸਰਾ ਰੱਖੋ ਵੀ ਅਰਦਾਸ ਕਰਕੇ ਬਈ ਇਹ ਰੱਬਾ ਬਿਮਾਰ ਨਾ ਹੋਣ ਦੇਈ, ਏਡੇ ਬਿਮਾਰ ਕਰਨਾ, ਇੰਡੀਆ ਜਾ ਕੇ ਹੋ ਜਾਈਏ ਉੱਥੇ ਬੰਦਾ। ਹੁਣ ਇਹ ਵੀ ਇਹੀ ਕਹਿੰਦਾ ਮੇਰੇ ਮਾੜੇ ਕਾਰਨ ਮੈਂ ਸਿਟੀਜ਼ਨਸ਼ਿਪ ਲੈ ਲਈ, ਇਧਰ ਵੀਜ਼ਾ ਬੰਦ ਹੋ ਗਏ, ਨਹੀਂ ਮੈਂ ਇੰਡੀਆ ਜਾ ਕੇ ਕਰਾ ਲੈਂਦਾ, ਮੈਂ ਮਰਦਾ। ਕਿੱਡੀ ਗੱਲ ਕਹੀ ਉਹਨਾਂ ਨੇ ਵੀ ਜੇ ਮੇਰੇ ਕੋਲ ਇੰਡੀਅਨ ਪਾਸਪੋਰਟ ਹੁੰਦਾ ਮੈਂ ਰਾਤ ਨੂੰ ਚੜ੍ਹਦਾ, ਦੂਜੇ ਦਿਨ ਜਾ ਕੇ ਮੈਂ ਦਿੱਲੀ ਕਰਵਾ ਲੈਣਾ ਸੀ ਪੈਸੇ ਦੇ ਕੇ, ਮੈਂ ਉੱਥੇ ਕਰਾ ਲੈਣਾ ਸੀ ਦਿੱਲੀ। ਕਹਿੰਦਾ ਇੰਨਾ ਲਾਈਫ ਦਾ ਮੈਂ ਕਿਤੇ ਪੇਨ ਦੇਖਿਆ ਹੀ ਨਹੀਂ, ਸਾਹਮਣੇ ਹੱਥ ਵੱਢਿਆ ਹੋਇਆ ਸਾਰਾ ਕੁਝ। ਬਹੁਤ ਪੇਨ ਆ ਬਾਈ ਜੀ, ਬਹੁਤ। ਮੈਂ ਤੁਹਾਡੇ ਨਾਲ ਸਹਿਮਤ ਹਾਂ। 5 ਦਿਨ ਹੋ ਗਏ। ਥੈਂਕ ਯੂ ਬਾਈ ਜੀ, ਤੁਸੀਂ ਸ਼ੇਅਰ ਕੀਤਾ, ਥੈਂਕ ਯੂ। ਓਕੇ। ਸ਼ਾਹ ਮਹਿੰਦਰ ਸਿੰਘ ਗਰੇਵਾਲ ਦੱਸ ਰਹੇ ਸੀ। ਕੈਸਰ ਜੀ, ਸਲਾਮ ਅਲੈਕਮ। ਹਾਂਜੀ, ਵਾਲੇਕੁਮ ਸਲਾਮ ਭਾਈ। ਸੁਣ ਕੇ ਬਹੁਤ ਦੁੱਖ ਹੋਇਆ ਵੇ, ਅੱਗੇ ਵੀ ਸੁਣਨੇ ਆ, ਟੀਵੀ ਤੇ ਆਉਂਦਾ ਵੇ, ਲੇਕਿਨ ਇਹ ਵੀ ਹੁਣ ਸੁਣਿਆ ਤੇ ਦੁੱਖ ਬਹੁਤ ਹੋਇਆ ਹੈ। ਹੈਲੋ ਜੀ, ਹੈਲੋ ਜੀ, ਸੁਣ ਰਹੇ ਹਾਂ ਜੀ। ਹਾਂਜੀ, ਇਹ ਤਾਂ ਉਹੀ ਹੋ ਗਿਆ ਨਾ ਕਿ ਉੱਚੀ ਦੁਕਾਨ ਤੇ ਫਿੱਕਾ ਪਕਵਾਨ। ਕਿ बाहर बाबा लाख हजारी तो कार बीबी चित्रा नहीं मारी, गुल फेंके औरों की तरह बढ़ के समर भी
खाना बर अंदाजे चमन कुछ तो इधर भी गोल्डन कैंपल ਦੇ ਦੌਰ ਚ ਸੁਣ ਰਿਹਾ ਸੀ ਹਸਪਤਾਲ ਬਣ ਜਾਣਾ ਕਿੰਨੀਆਂ ਗੋਲਡਨ ਕੈਂਪਲ ਵੇਲੇ ਦੀ ਗੱਲ ਚੱਲਦੀ ਆ ਬਿਲਕੁਲ ਠੀਕ ਹੈ ਹਾਂਜੀ ਉਹਦੇ ਬਾਅਦ ਕ੍ਰਿਸਟੀ ਆ ਗਈ ਉਹਦੇ ਬਾਅਦ ਹੌਰਗਨ ਆ ਗਏ ਹੌਰਗਨ ਬਾਅਦ ਡੇਵਿਡ ਈਬੀ ਜੀ ਆ ਗਏ ਪਰ ਹਲੇ ਹਸਪਤਾਲ ਸਰੀ ਦਾ ਨਹੀਂ ਬਣਿਆ ਕੁਛ ਨਹੀਂ ਬਣਿਆ ਲੇਕਿਨ ਦੇਖੋ ਔਰ ਟੈਕਸ ਲੈਂਦੇ ਕਰਦੇ ਕਮ ਸੇ ਕਮ ਇਹਨਾਂ ਨੂੰ ਆ ਜੇ ਹੁਣ ਪਾਈਏ ਦੀਆਂ ਉਂਗਲੀਆਂ ਜੇ ਸੁੱਕ ਗਿਆ ਤਾਂ ਆਪਰੇਸ਼ਨ ਕਰਕੇ ਜੋੜ ਵੀ ਦਿੱਤੀਆਂ ਉਹ ਜੁੜਨੀਆਂ ਨਹੀਂ ਹੈਗੀਆਂ ਉਹ ਮਰੀਆਂ ਜਾਣੀਆਂ ਕਿਉਂਕਿ ਉਹਨਾਂ ਜੇ ਨਿਕਲ ਜਾਣੀ ਹੈ ਨਾ ਵੇ ਤੇ ਨੁਕਸਾਨ ਤੇ ਉਹਨਾਂ ਦਾ ਹੋਇਆ ਤੇ ਇਹ ਫਿਰ ਇਹਦੇ ਸਾਡੇ ਮੁਲਕਾਂ ਨਾਲ ਵੀ ਬਦਤਰ ਕੰਡੀਸ਼ਨ ਹੋ ਗਈ ਉੱਥੇ ਤੇ ਚਲੋ 4 ਪੈਸੇ ਲਾਓ ਤੇ ਆਪਣੇ ਮਰੀਜ਼ ਨੂੰ ਇਲਾਜ ਕਰ ਲਓ ਇੱਥੇ ਵੀ ਹੈ ਨਹੀਂ ਬਿਲਕੁਲ ਠੀਕ ਹਮਦਰਦੀ ਉਹਦੇ ਨਾਲ ਵਿਚਾਰੇ ਨਾ ਐਵੇਂ ਖੱਜਲ ਕਰਦੇ ਨੇ ਇੱਥੇ ਆਮ ਕੋਈ ਜਾਵੇ ਤੇ ਤਾਂ ਤੇ 4-4 ਘੰਟੇ 5-5 ਘੰਟੇ ਬਹਿਣਾ ਪੈਂਦਾ ਥੈਂਕ ਯੂ ਜੀ ਹਾਂਜੀ ਸੋ ਇਹ ਹੈ ਜੀ ਹੁਣ ਪੁੱਛ ਲਓ ਸਰਕਾਰਾਂ ਨੂੰ ਮਤਲਬ ਉਹ ਕਹਿਣਗੇ ਜੀ ਇਹ ਤਾਂ ਜਗ੍ਹਾ ਵੇਚ ਗਏ ਸੀ ਬਸ ਹੁਣ ਉਹ ਹਲੇ ਤੱਕ ਜਗ੍ਹਾ ਦਾ ਰੇੜਕਾ ਪਈ ਜਾਂਦਾ ਉਹ ਜਗ੍ਹਾ ਦਾ ਰੇੜਕਾ ਮੁੱਕੂ ਕਦ ਬਈ ਜਗ੍ਹਾ ਤਾਂ ਉਹ ਅਸੀਂ ਵੀ ਬਹੁਤ ਰੌਲਾ ਪਾਇਆ ਜਦ 16 ਦੇ ਵਿੱਚ ਸਰਕਾਰ ਬਣੀ ਆ ਬਹੁਤ ਇਹਨਾਂ ਦੇ ਹੱਕ 'ਚ ਗੱਲ ਕੀਤੀ ਬਈ ਯਾਰ ਇਹ ਲਿਬਰਲਸ ਨੇ ਧੱਕਾ ਕੀਤਾ ਜਗ੍ਹਾ ਸਾਡੀ ਵੇਚ ਕੇ 52 ਤੇ ਹਾਈਵੇ 10 ਵਾਲੀ ਤੇ ਇੱਥੇ ਹਸਪਤਾਲ ਬਣ ਜਾਣਾ ਸੀ ਪਰ ਹੁਣ ਉਹ ਜਗ੍ਹਾ ਵੇਚੀ ਨੂੰ ਉਹਦੇ ਬਾਅਦ ਇਹਨਾਂ ਦੀ ਸਰਕਾਰ ਬਣੀ ਨੂੰ ਵੀ 17 ਤੋਂ ਬਣੀ ਆ 17 18 19 20 21 22 23 7ਵਾਂ ਸਾਲ ਹੈ 24ਵੇਂ ਅਗਲੇ ਸਾਲ ਇਲੈਕਸ਼ਨ ਹੋਣੀ ਆ ਹਲੇ ਵੀ ਜਗ੍ਹਾ ਦਾ ਰੌਲਾ ਪਊਗਾ ਹਰਮਨ ਤੁਸੀਂ ਏਅਰ ਤੇ ਹੋ ਲਾਈਨ ਨੰਬਰ 1 ਜੀ ਸਤਿ ਸ੍ਰੀ ਅਕਾਲ 2 ਵੀਕਾਂ ਪਹਿਲਾਂ ਮੇਰੇ ਚੈਸਟ ਪੇਨ ਹੋਣ ਲੱਗ ਗਈ ਆਪਣੇ ਐਂਬੂਲੈਂਸ ਕਾਲ ਕੀਤੀ ਅਸੀਂ ਉੱਥੇ ਚਲੇ ਗਏ 2 ਵਜੇ ਨੂੰ ਟੈਸਟ ਕੀਤੇ ਕੋਈ ਦੱਸਿਆ ਨਹੀਂ ਕੀ ਗੱਲ ਆ ਕੀ ਨਹੀਂ ਰਾਤ ਨੂੰ 2 ਵਜੇ ਕਹਿੰਦੇ ਮੈਂ ਕਿਹਾ ਵੀ ਕੀ ਗੱਲ ਸੀ ਕਹਿੰਦੇ ਉਦੋਂ ਹੀ ਹੋਣ ਲੱਗ ਗਿਆ ਵੀ ਤੁਸੀਂ ਆਪਦਾ ਬਲੱਡ ਵਰਕ ਡਨ ਕਰਾ ਲਓ 12 ਘੰਟੇ ਵੇਟ ਕਰਾਈ ਸਰ ਬਾਅਦ ਗੱਲ ਦੱਸਣ ਦੀ ਉੱਥੇ ਇੱਕ ਹੋਰ ਮਾਤਾ ਬੈਠੀ 26 ਘੰਟੇ ਹੋ ਗਈ ਸੀ ਉਹ ਆ ਕੇ ਕਹਿੰਦੀ ਇਹਨਾਂ ਨੇ ਟੈਨ ਵਾਲੀ ਜਣੀਆਂ ਉਹਦਾ ਘਰੇ ਆ ਕੇ ਲੈ ਲੈਣੀਆਂ ਤੇ ਬਾਕੀ ਆਪਣੀ ਕਮਿਊਨਿਟੀ ਨੂੰ ਬੇਨਤੀ ਹੈ ਜਦੋਂ ਕੋਈ ਕੱਟ ਹੁੰਦਾ ਨਾ ਪਲੀਜ਼ ਜਾਇਆ ਕਰੋ ਔਰ ਉਹਨੀ ਗੱਲ ਡਾਕਟਰ ਨੂੰ ਜਰਾ ਹੁੰਦੇ ਉਹਨੇ ਕੀ ਲੈਣਾ ਆਪਾਂ ਨੂੰ ਆਪਾਂ ਜਾਂਦੇ ਗਾ ਨਹੀਂ ਮੁੜ ਕੇ ਆਪਾਂ ਸਾਰੇ ਅੱਗੇ ਕਹਿਣ ਲੱਗ ਗਏ ਨੇ ਵੀ ਇਹ ਹਸਪਤਾਲ ਆ ਹੋ ਗਿਆ ਉਹ ਹੋ ਗਿਆ ਹੁਣ ਕੱਦਾ ਦੇਣਾ ਇਹ ਪੈਦਾ ਵੀ ਭਾਈ ਚਾਹ ਪਕੌੜੇ ਵੀ ਉੱਥੇ ਫੇਰ ਜਾਣਾ ਉਹ ਬਿਲਕੁਲ ਠੀਕ ਆ 2005 ਦੀਆਂ ਖਬਰਾਂ ਨੰਜੀ ਢਾਲੀਵਾਲ ਨੇ ਭੇਜੀਆਂ 2005 ਦੇ ਵਿੱਚ 42 ਸਾਲ ਦਾ ਇੱਕ ਬੰਦਾ ਆਪਣਾ ਮਰਿਆ ਐਮਰਜੈਂਸੀ 'ਚ ਤੇ 2 ਦਿਨ ਪਹਿਲਾਂ ਚੈਸਟ ਪੇਨ ਕਰਕੇ ਉਹ ਹਸਪਤਾਲ ਗਿਆ ਤੇ ਉਹਨੂੰ ਭੇਜਤਾ ਤੇ ਮੁੜ ਕੇ ਜਾ ਕੇ ਉਹ 42 ਸਾਲ ਦਾ ਬੰਦਾ ਮਰ ਗਿਆ ਤੇ ਫਿਰ ਅਸੀਂ ਬਣਾ ਦਾਂਗੇ 8 ਦੇ ਵਿੱਚ ਕੰਸਟਰਕਸ਼ਨ ਸਟਾਰਟ ਹੋ ਜੂ 126 ਮਿਲਿਆ ਟਾਵਰ ਬਣਾ ਰਹੇ ਹਾਂ ਜੀ ਹੁਣ ਆਹ ਬਣਾ ਰਹੇ ਹਾਂ ਜੀ ਅਸੀਂ ਉਹ ਬਣਾ ਰਹੇ ਹਾਂ ਬਣਾਈ ਚੱਲੋ ਪਰ ਜਿਹਦੀਆਂ ਵੱਡੀਆਂ ਉਂਗਲਾਂ ਵਾਲਾ ਬੰਦਾ 6 ਦਿਨਾਂ ਦਾ ਜਬਕਦਾ ਫਿਰਦਾ ਹੈ ਉਹਨੂੰ ਕਿਹਨੇ ਸਾਂਭਣਾ ਟੱਬਰ ਨਾਲ ਤੁਰਿਆ ਫਿਰਦਾ ਦਰਦ ਦੇ ਵਿੱਚ ਦੇ ਦਿਓ ਮਾਰਫੀਨ ਰਾਤ ਨੂੰ 10 ਵਜੇ ਤੋਂ ਖਾਣ ਨੂੰ ਨਾ ਦਿਓ ਤੇ ਆਥਣੇ ਮੋੜ ਦਿਓ ਭੁੱਖਣ ਭਾਣੇ ਬੈਠੇ ਨੂੰ ਤੁਸੀਂ ਬੈੱਡ ਵੀ ਨਾ ਦਿਓ ਬੁੱਧਵਾਰ ਦੀਆਂ ਉਂਗਲਾਂ ਵੱਡੀਆਂ ਤੇ ਕੱਲ੍ਹ ਨੂੰ ਮੰਗਲਵਾਰ ਨੂੰ ਸਰਜਰੀ ਹੋਣੀ ਹੈ ਜੇ ਉਹ ਵੀ ਹੋਵੇ ਕਾਸਮੈਟਿਕ ਸਰਜਰੀ ਹੈ ਜਿਹਦੇ ਨਾਲ ਉਹ ਜੋੜ ਤਾਂ ਦਿੱਤੀਆਂ ਉੱਪਰੋਂ ਫੱਟ ਤਾਂ ਸਿਉਂ ਤੇ ਪਰ ਅਸਲ ਉਹਨੂੰ ਕਿਸੇ ਸ਼ੇਪ 'ਚ ਜਿਹੜਾ ਲਿਆਉਣਾ ਹੈ ਉਹ ਕੱਲ੍ਹ ਨੂੰ ਹੈ ਇੰਨਾ ਸਮਾਂ ਲੱਗਦਾ ਕੁਲਵੰਤ ਸਿੰਘ ਜੀ ਲਾਈਨ ਨੰਬਰ 2 ਸਤਿ ਸ਼੍ਰੀ ਅਕਾਲ ਸਰ ਜੀ ਸਤਿ ਸ਼੍ਰੀ ਅਕਾਲ ਮੇਰੇ ਨਾਲ ਗੁਰਦੇ 'ਚ ਪਥਰੀਆਂ 19 ਪਥਰੀਆਂ ਮੇਰੇ ਅੱਛਾ ਤੇ ਮੇਰਾ ਕੱਲਾ ਬਲੱਡ ਟੈਸਟ ਹੋਇਆ ਹਜੇ ਤੱਕ ਅਜੇ 7 ਮਹੀਨੇ ਹੋ ਗਏ ਆ ਮੈਨੂੰ ਸਕੈਨ ਦੀ ਅਪਾਇੰਟਮੈਂਟ ਹੀ ਨਹੀਂ ਦੇ ਰਹੇਗੇ ਕਿੱਥੇ ਟਰਾਈ ਕੀਤਾ ਤੇ ਕਿਹੜੀ ਜਗ੍ਹਾ ਰਹਿੰਦੇ ਹੋ ਤੁਸੀਂ ਮੈਂ ਸਰੀ 'ਚ ਹੀ ਰਹਿਣਾ ਤੇ ਆਹ ਜਿਹੜਾ ਆਪਣਾ ਸਰੀ ਸੈਂਟਰ ਵਾਲਾ ਹਸਪੀਟਲ ਆ ਇੱਥੇ 7 ਮਹੀਨੇ ਮੈਂ ਡੇਲੀ ਡੋਲੋ ਦੀ ਗੋਲੀ ਖਾਣਾ ਕਿਉਂਕਿ ਮੇਰੇ ਦਰਦ ਕਿਉਂਕਿ ਮੈਂ ਡਿਲੀਵਰੀਆਂ ਕਰਦਾ ਵਾਰ-ਵਾਰ ਤੁਰਨ ਫਿਰਨ ਵਾਲਾ ਕੰਮ ਆ ਮੇਰਾ ਉੱਤਰਦਾ ਚੜ੍ਹਦਾ ਕਰਕੇ ਤੇ ਮੈਂ ਡੇਲੀ ਡੋਲੋ ਦੀ ਗੋਲੀ ਖਾਣਾ ਗੋਲੀਆਂ ਖਾ ਲੀਵਰ ਹੀ ਖਰਾਬ ਕਰ ਲੈਣਾ ਆਪਦਾ ਤੇ ਦਰਦ ਹੁੰਦਾ ਮੈਂ ਕਹਿੰਦਾ ਚੀਕਾਂ ਨਿਕਲਦੀਆਂ ਤੜਫਦਾ ਮੁੜ ਕੇ ਪੈਰਾਂ ਭਰ ਬਹਿਣਾ ਕਿਤੇ ਕੁਛ ਕਰਦਾ 7 ਮਹੀਨੇ ਹੋ ਗਏ ਤੱਕ ਅਪਾਇੰਟਮੈਂਟ ਨਹੀਂ ਮਿਲੀ ਪ੍ਰੋਗਰਾਮ ਤੋਂ ਬਾਅਦ ਮੈਨੂੰ ਫੋਨ ਕਰਿਓ ਤੁਹਾਡੇ ਦਰਦ ਦਾ ਇਲਾਜ ਕਰੀਏ 604 729 1224 ਇੱਕ ਮਿੰਟ ਮੈਂ ਨੰਬਰ ਲੈ 604 729 1224 1224 ਓਕੇ ਸਰ ਥੈਂਕ ਯੂ ਇੱਕ ਹੋਮਿਓਪੈਥੀ ਦਵਾਈ ਹੈ ਜਿਹੜੀ ਬੜੀ ਪ੍ਰੂਵਨ ਹੈ ਇਹਦੇ ਵਿੱਚ ਦਰਦ ਨਹੀਂ ਹੁੰਦਾ ਬਹੁਤ ਬੰਦਿਆਂ ਨੇ ਟਰਾਈ ਕੀਤੀ ਆ ਪਰਮ ਢਾਲੀਵਾਲ ਜੀ ਲਾਈਨ ਨੰਬਰ 3 ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ ਜੀ ਪਰਮ ਸਤਿ ਸ਼੍ਰੀ ਅਕਾਲ ਇਹ
ਲੋਕਾਂ ਨੂੰ ਜਾਗਣਾ ਪੈਣਾ ਆ। ਪਹਿਲਾਂ ਤਾਂ ਆਪਾਂ ਨੂੰ ਨਾ ਸੀਟਾਂ ਵਧਾਉਣੀਆਂ ਪੈਣੀਆਂ। ਜਿਹੜੇ ਕੈਨੇਡੀਅਨ ਬੋਰਨ ਬੱਚੇ ਆ ਜਿਹੜੇ ਬਾਹਰ ਜਾ ਕੇ ਵੋਟ, ਮੈਂ 3 ਨਿਆਣਿਆਂ ਨੂੰ ਜਾਣਦਾ, 2 ਆਸਟ੍ਰੇਲੀਆ ਗਏ ਸੀ, 1 ਨਿਊਯਾਰਕ ਗਿਆ, ਨਹੀਂ ਉੱਥੇ ਰਹਿ ਪਏ ਡਾਕਟਰ ਬਣ ਕੇ, ਆਏ ਹੀ ਨਹੀਂ ਮੁੜ ਕੇ, ਆਉਂਦੇ ਹੀ ਨਹੀਂ। ਕਿਉਂਕਿ ਇੱਥੇ ਫਿਰ ਪਹਿਲਾਂ ਤਾਂ ਟਰਾਈ ਕਰਦੇ ਆ। ਮੇਰਾ ਭਤੀਜਾ ਵੀ ਹੁਣ ਬੈਠਾ ਆ, ਉਹਨੇ ਇਹੀ ਕਰਨਾ ਆ, ਉਹ ਕਹਿੰਦਾ ਮੈਂ ਟਰਾਈ ਕਰਦਾ, ਇੱਥੇ ਕਰਦਾ ਮਿਲ ਜੇ, ਪਰ ਨਹੀਂ ਮਿਲ ਰਿਹਾ। ਤੇ ਹਾਂ ਨਾ, ਤੁਸੀਂ ਸ਼ਾਇਦ ਸੁਣੀ ਹੋਣੀ ਨਿਊਜ਼ ਖਬਰ ਤੇ ਆ ਜਿਹੜੇ ਆਪਣੇ ਵਾਲਾ ਲਾਣਾ ਫਿਰਦਾ ਨਾ, ਆਹ ਹਸਪੀਟਲ ਨਵੇਂ ਦੀਆਂ ਗੱਲਾਂ ਕਰਦੇ ਆ। ਪਿਛਲੇ ਹਫ਼ਤੇ ਇਹਨਾਂ ਨੇ ਉੱਥੇ ਮਸ਼ੀਨਾਂ ਲਿਆਂਦੀਆਂ, ਸ਼ਵਲਾਂ ਚੱਕ ਕੇ ਏਦਾਂ ਹਲਾਈ ਜਾਂਦੇ ਹਵਾ ਦੇ ਵਿੱਚ, ਤੇ ਮੁੜ ਕੇ ਦੂਜੇ ਦਿਨ ਮਸ਼ੀਨਾਂ ਚੱਕ ਕੇ ਲੈ ਗਏ ਉੱਥੋਂ। ਕੈਵਨ ਨੇ ਪਾਈ ਸੀ ਵੀਡੀਓ, ਕਹਿੰਦਾ ਲੈ ਗਏ ਚੱਕ ਕੇ। ਇਹਦਾ ਬੁਰਾ ਹਾਲ ਹੋਇਆ ਪਿਆ। ਮੈਂ ਕਹਿੰਦਾ ਐਤਕੀ ਕੰਜ਼ਰਵੇਟਿਵ ਵਾਲਿਆਂ ਨੂੰ ਇੱਥੇ ਦੇ ਦਿਓ ਐਤਕੀ ਸਮਾਂ, ਉਹਨਾਂ ਨੂੰ ਟਰਾਈ ਕਰਕੇ ਦੇਖ ਲੈਂਦੇ ਵੀ ਕੀ ਬਣਦਾ। ਇਹ ਤਾਂ ਇੰਡੀਆ ਤੋਂ ਵੀ ਬੁਰਾ ਹਾਲ ਹੋਇਆ ਪਿਆ ਹੁਣ ਤਾਂ। ਅਸੀਂ ਜਿੰਨਾ ਚਿਰ ਨਾ ਸਮੋਸਿਆਂ ਲਈ, ਹੋਰ ਕਾਸੇ ਲਈ, ਆ ਚਾਚੇ ਭਤੀਜਿਆਂ ਲਈ ਵੋਟਾਂ ਪਾਉਣੋਂ ਨਹੀਂ ਹਟਦੇ, ਸਰੀ ਦਾ ਇਹੀ ਹਾਲ ਰਹਿਣਾ, ਕਿਸੇ ਨੇ ਨਹੀਂ ਸੁਣਨੀ ਇਹਦੀ। ਸਿਆਣੇ ਹੋਣ ਦੀ ਲੋੜ ਆ ਜੀ, ਸਿਆਣੇ ਹੋਣ ਦੀ ਲੋੜ ਆ। ਗੁਪਤ ਕਾਲਰ ਨੇ ਜੀ ਇੱਕ ਲਾਈਨ ਨੰਬਰ 4। ਲਾਈਨ ਨੰਬਰ 4। ਹੈਲੋ ਜੀ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਜਿਨ੍ਹਾਂ ਦਾ ਟੌਪਿਕ ਚੱਲ ਰਿਹਾ, ਮੈਂ ਉਹਨਾਂ ਦੀ ਡਾਟਰ ਬੋਲ ਰਹੀ ਹਾਂ। ਹਾਂਜੀ ਦੱਸੋ। ਹਾਂਜੀ, ਸਤਿ ਸ਼੍ਰੀ ਅਕਾਲ। ਤੇ ਤੁਹਾਡਾ ਬਹੁਤ ਬਹੁਤ ਥੈਂਕ ਯੂ, ਤੁਸੀਂ ਨੇ ਟੌਪਿਕ ਇਹ ਲੈ ਕੇ ਆਂਦਾ ਪਬਲਿਕ ਦੇ ਵਿੱਚ ਜੀ। ਤੇ ਦੂਜੀ ਗੱਲ ਮੈਂ ਕਰਨਾ ਚਾਹੁੰਦੀ ਹਾਂ ਕਿ ਇਹ WCV ਦਾ ਕੇਸ ਸੀਗਾ, ਜਿੱਥੇ ਤੱਕ ਸਾਨੂੰ ਹੁਣ ਲੱਗ ਰਿਹਾ ਹੈ WCV ਦਾ ਕੇਸ ਹੋਣ ਕਰਕੇ ਇਹਨਾਂ ਨੇ ਜਸਟ ਪੈਸੇ ਬਣਾਉਣ ਦੀ ਖਾਤਰ ਹੀ ਇੰਨੇ ਦਿਨ ਉਹਨਾਂ ਨੂੰ ਹਸਪੀਟਲ ਦੇ ਵਿੱਚ ਰੱਖਿਆ। ਤੇ ਕਿਉਂਕਿ ਇਹਨਾਂ ਨੇ ਸਾਨੂੰ ਹੁਣ ਪਤਾ ਲੱਗਿਆ, ਇਹਨਾਂ ਨੇ ਉਦੋਂ ਦਾ ਜਿੱਦਣ ਦੇ ਅਸੀਂ ਐਡਮਿਟ ਹੋਏ ਆ ਜਾ ਕੇ, ਉਸ ਤੋਂ ਬਾਅਦ ਇਹਨਾਂ ਨੇ ਡਿਸਚਾਰਜ ਕੀਤਾ ਹੀ ਨਹੀਂ ਉਹਨਾਂ ਨੂੰ ਸਿਸਟਮ ਵਿੱਚੋਂ। ਅੱਛਾ, ਸਿਸਟਮ ਦੇ ਵਿੱਚ ਦਾਖਲ ਨੇ। ਤੇ ਉਹ ਸਾਨੂੰ ਰਿਸਟਬੈਂਡ ਜਿਹੜਾ ਉਹਨਾਂ ਨੇ ਦਿੱਤਾ, ਉਦਣ ਦਾ ਰਿਸਟਬੈਂਡ ਉਹ ਹੀ ਚੱਲ ਰਿਹਾ ਹੈ, ਕਿਉਂਕਿ ਸਾਨੂੰ ਘਰੇ ਭੇਜ ਦਿੰਦੇ ਸੀਗੇ, ਬਟ ਉਹ ਸਿਸਟਮ ਦੇ ਵਿੱਚ ਸੀਗਾ ਸਾਰਾ ਕੁਝ। ਤੇ ਸਰਦਾਰ ਜੀ ਹੁਣ ਪੇਨ ਕਿੰਨਾ ਕੁ ਹੁੰਦਾ ਉਹਨਾਂ ਦੇ? ਪੇਨ ਬਹੁਤ ਜ਼ਿਆਦਾ ਹੋ ਰਹੀ ਹੈ। ਮੇਰੇ ਡੈਡ ਇੰਡੀਆ ਵਿੱਚ ਆਰਮੀ ਆਫੀਸਰ ਸੀਗੇ, ਜਿਨ੍ਹਾਂ ਕਰਕੇ ਉਹਨਾਂ ਦਾ ਸਰੀਰ ਬਹੁਤ ਜ਼ਿਆਦਾ ਵਧੀਆ ਸੀਗਾ। ਤੇ ਹੁਣ ਜਿਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ, ਸਾਤੋਂ ਉਹਦਾ ਤਾਂ ਹਾਲਤ ਦੇਖੀ ਨਹੀਂ ਜਾਂਦੀ ਹੈਗੀ। ਬੁੱਧਵਾਰ ਦੀਆਂ ਹਫ਼ਤਾ ਹੋ ਗਿਆ ਜੀ, ਬੁੱਧਵਾਰ ਦੀਆਂ ਉਂਗਲਾਂ ਕੱਟ ਹੋਈਆਂ ਜੀ। ਹਾਂਜੀ, ਬੁੱਧਵਾਰ ਦੀਆਂ। ਤੇ ਉਹ ਤੋਂ ਬਾਅਦ ਪਹਿਲਾਂ ਉਹਨਾਂ ਦੀ ਸਾਰੀ ਉਂਗਲਾਂ ਦੇ ਵਿੱਚ ਉਹਨਾਂ ਨੂੰ ਪਤਾ ਲੱਗ ਰਿਹਾ ਸੀਗਾ, ਟੱਚ ਫੀਲ ਹੋ ਰਿਹਾ ਸੀਗਾ। ਤੇ ਜਦ 3 ਦਿਨ ਲੰਘ ਗਏ, ਉਹ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਪਹਿਲੀਆਂ 3 ਉਂਗਲਾਂ ਨੇ ਬਿਲਕੁਲ ਹੀ ਟੱਚ ਉਹਨਾਂ ਦਾ ਬੰਦ ਹੋ ਗਿਆ। ਤੇ ਇਹ ਗੱਲ ਅਸੀਂ ਉਹਨਾਂ ਨੂੰ ਰਿਪੋਰਟ ਕਰੀ ਜਾਂਦੇ ਸੀਗੇ ਵੀ ਇਹਨਾਂ ਨੂੰ ਬਿਲਕੁਲ ਟੱਚ ਨਹੀਂ ਹੋ ਰਿਹਾ, ਨਾ ਉਂਗਲਾਂ ਹਿੱਲਦੀਆਂ ਨੇ। ਹੁਣ ਕਿਆ ਕਹਿ ਰਹੇ ਜੀ, ਉਹ ਕੱਲ ਨੂੰ ਕਰਨਗੇ? ਹੁਣ ਉਹਨਾਂ ਨੇ ਕੱਲ ਦੀ ਡੇਟ ਦਿੱਤੀ ਆ। ਹੁਣ ਉਹਨਾਂ ਨੇ ਫਿਰ ਉਹੀ ਗੱਲ ਕਹੀ ਆ ਵੀ ਫॉर ਸ਼ੋਰ ਅਸੀਂ 100% ਕੱਲ ਨੂੰ ਕਰਾਂਗੇ ਜਿਮ ਪੈਟਰਸਨ ਵਿੱਚ। ਤੇ ਹੁਣ ਉਹ ਘਰੇ ਆਏ ਨੇ, ਪੇਨ ਮੈਡੀਕੇਸ਼ਨ ਲੈ ਰਹੇ ਆ। 4 ਦਿਨ ਹੋ ਗਏ ਉਹਨਾਂ ਨੇ ਕੁਝ ਖਾਦਾ ਨਹੀਂ। 24 ਘੰਟੇ ਦੀ ਉਹਨਾਂ ਦੀ ਫਾਸਟਿੰਗ ਚੱਲ ਰਹੀ ਆ ਬਿਕੋਜ਼ ਸਰਜਰੀ ਵਾਸਤੇ। ਕਿੰਨੇ ਚਿਰ ਦੇ ਆਏ ਨੇ ਜੀ ਉਹ? ਕਿੰਨੇ ਚਿਰ ਦੇ ਟੈਕਸ ਪੇਅਰਸ ਨੇ? ਉਹਨਾਂ ਨੂੰ 15 ਸਾਲ ਹੋ ਗਏ ਨੇ ਇੱਥੇ ਆਇਆਂ ਨੂੰ। ਕਦੇ ਪਹਿਲਾਂ ਐਕਸੀਡੈਂਟ ਹੋਇਆ ਕੋਈ? ਕਦੇ ਇਹਨਾਂ ਸਹੂਲਤ ਲਈ? ਕਦੇ ਪਹਿਲਾਂ ਫਸਟ ਟਾਈਮ ਹੀ ਬਹੁਤ ਵਰਸ ਹੋਇਆ ਹੈ, ਤੇ ਉਹਦੇ ਵਿੱਚ ਹੀ ਸਾਨੂੰ ਕੋਈ ਸਹੂਲਤ ਚੰਗੀ ਤਰ੍ਹਾਂ ਨਹੀਂ ਮਿਲੀ ਹੈਗੀ 15 ਸਾਲ ਦੇ ਵਿੱਚ। 15 ਸਾਲ ਦੇ ਅਸੀਂ ਟੈਕਸ ਭਰ ਰਹੇ ਹਾਂ ਇੱਥੇ। ਨਹੀਂ ਜੀ, ਉਹ ਜਿਹੜਾ ਕਹਿ ਰਹੇ ਨੇ ਸਰਾਬ ਮਹਿੰਦਰ ਸਿੰਘ ਉਹਨਾਂ ਨੂੰ ਵੀ ਮੈਂ ਤਾਂ, ਮੇਰੇ ਕੋਲ ਇੰਡੀਅਨ ਪਾਸਪੋਰਟ ਹੁੰਦਾ, ਮੈਂ ਆਥਣੇ ਜਹਾਜ਼ ਚੜ ਜਾਣਾ, ਦਿੱਲੀ ਜਾ ਕੇ ਕਰਾ ਲੈਣਾ ਸੀ। ਹਾਂਜੀ, ਉੱਥੇ ਪੈਸਾ ਆਪਣਾ ਦੋ, ਜਿਹੜਾ ਮਰਜ਼ੀ ਇਲਾਜ ਕਰਾ ਲਓ ਤੁਸੀਂ। ਹਾਂਜੀ, ਬਹੁਤ ਅਸੀਂ ਸਾਰਾ ਪਰਿਵਾਰ ਸਾਡਾ ਇੰਨੀ ਟੈਨਸ਼ਨ ਵਿੱਚ ਆ। ਸਾਨੂੰ ਸਾਡੇ ਕੰਮ ਦਾ ਨਹੀਂ ਪਤਾ, ਕੁਛ ਨਹੀਂ, ਬੱਚਿਆਂ ਦਾ ਨਹੀਂ ਪਤਾ। ਛੋਟੇ ਬੱਚੇ ਨੇ ਸਾਡੇ, ਕਦੇ ਕੋਈ ਲੈ ਕੇ ਜਾਂਦਾ, ਕਦੇ ਕੋਈ ਲੈ ਕੇ ਜਾਂਦਾ। ਉੱਥੇ ਜਾ ਕੇ ਉਹਨਾਂ ਨੂੰ ਗੱਲਬਾਤ ਕਰਨ 'ਚ ਪ੍ਰੋਬਲਮ ਆਉਂਦੀ ਹੈ। ਸਾਨੂੰ ਹੈਵ ਟੂ ਪ੍ਰੈਜ਼ੈਂਟ ਰਹਿਣਾ ਪੈਂਦਾ ਉਹਨਾਂ ਦੇ ਨਾਲ। ਸਾਰਾ ਪਰਿਵਾਰ ਨਾਲ ਆ ਜੀ? ਸਾਰਾ ਪਰਿਵਾਰ ਨਾਲ ਆ। ਤੇ ਅਸੀਂ ਆਪਣੇ ਪੇਰੈਂਟਸ ਨੂੰ ਇਸ ਹਾਲਤ ਵਿੱਚ ਛੱਡ ਵੀ ਨਹੀਂ ਸਕਦੇ ਹੈਗੇ। ਉਹਨਾਂ ਨੇ ਸਾਡੇ ਵਾਸਤੇ ਇੰਨਾ ਕੁਝ ਕੀਤਾ, ਅੱਜ ਉਹਨਾਂ ਨੂੰ ਲੋੜ ਆ, ਅਸੀਂ ਉਹਨਾਂ ਨੂੰ ਛੱਡ ਨਹੀਂ ਸਕਦੇ। ਸਾਡੇ ਵਾਸਤੇ ਉਹੀ ਸਾਡੇ ਰੱਬ ਨੇ, ਤੇ ਅਸੀਂ ਆਪਣੇ ਰੱਬ ਤੋਂ ਮੂੰਹ ਨਹੀਂ ਫੇਰ ਸਕਦੇ ਇਸ ਟਾਈਮ ਇਸ ਹਾਲਾਤ ਵਿੱਚ ਆ ਕੇ। ਬਹੁਤ ਔਖਾ ਜੀ। ਥੈਂਕ ਯੂ ਸੋ ਮਚ। ਤੁਸੀਂ ਖਿਆਲ ਰੱਖੋ ਆਪਣਾ। ਜਗਤਾਰ ਸਿੰਘ ਸੰਧੂ ਨੇ ਉਸ ਤੋਂ ਇੱਕ ਵਾਰ ਇੱਥੇ ਮਿਲ ਕੇ ਵੀ ਗਏ। ਕਹਿੰਦੇ ਮੇਰੇ ਹੱਥ ਦੇ ਜਿਹੜੀ ਸੱਟ ਨੂੰ 2.5 ਸਾਲ ਹੋ ਗਏ, 3 ਆਪਰੇਸ਼ਨ ਹੋ ਗਏ, ਉਂਗਲ ਠੀਕ ਨਹੀਂ ਹੋ ਰਹੀ, ਸਿੱਧੀ ਨਹੀਂ ਹੁੰਦੀ, ਉਂਗਲ ਦਾ ਸਾਤਾ ਬਣ ਗਿਆ। ਹੁਣ ਕਹਿੰਦੇ ਸਾਡੇ ਤੋਂ ਠੀਕ ਨਹੀਂ ਹੁੰਦੀ। ਜਵਾਬ ਦੇਤਾ, ਕੀ ਕਰੀਏ? ਕਹਿੰਦਾ ਯਾਰ ਪਤਾ ਨਹੀਂ, ਕਦੇ ਲੱਗਦਾ
ਵੀ ਥਰਡ ਵਰਲਡ ਕੰਟਰੀ ਵੀ ਇਹਨੂੰ ਕਹਿਣਾ ਨਹੀਂ ਲੱਗਦਾ। ਥਰਡ ਵਰਲਡ ਕੰਟਰੀ ਜਿਨ੍ਹਾਂ ਨੂੰ ਕਹਿੰਦੇ ਉੱਥੇ ਪੈਸੇ ਨਾਲ ਜਿਹੜਾ ਕੁਛ ਮਰਜ਼ੀ ਕਰਾ ਲਓ। ਇੱਥੇ ਇਹਦਾ ਮਤਲਬ ਇਹ ਆ ਵੀ ਅਸੀਂ ਇਹ ਪ੍ਰਾਈਵੇਟ ਹੈਲਥ ਕੇਅਰ ਵੱਲ ਨੂੰ ਜਾ ਰਹੇ ਹਾਂ। ਇਹ ਆ ਬਹੁਤ ਔਖਾ। ਸੁਖਮਨ ਕੌਰ ਜੀ ਤੁਸੀਂ ਏਅਰ ਤੇ ਹੋ। ਸੁਖਮਨ ਕੌਰ ਜੀ। ਹਾਂਜੀ ਹਾਂਜੀ ਹੈਲੋ ਜੀ। ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੈਨੂੰ ਤੁਹਾਡਾ ਨੰਬਰ ਸੈਮ ਧਾਲੀਵਾਲ ਜੀ ਨੇ ਦਿੱਤਾ ਸੀ। ਹੁਣ ਮੇਰੇ ਨਾ ਮੈਂ ਇੱਥੇ ਆਈ ਸੀ ਬੰਦਾ ਬਹਾਦਰ ਗੁਰਦੁਆਰੇ। ਮੈਂ ਵਰਨਨ ਰਹਿੰਦੀ ਹਾਂ, ਐਬੋਟਸਫੋਰਡ ਨਹੀਂ ਰਹਿੰਦੀ। ਤੇ ਹੈਲੋ ਹਾਂਜੀ ਦੱਸੋ ਕਿਹੜੇ ਕਾਹਦੇ ਲਈ ਗੱਲ ਕਰਨੀ ਹੈ ਤੁਸੀਂ? ਹਾਂਜੀ ਮੇਰੇ ਨਾ ਮਦਰ ਹੈ, ਉਹਨਾਂ ਨੂੰ ਮੈਟਾਸਟੈਟਿਕ ਬ੍ਰੈਸਟ ਕੈਂਸਰ ਹੈ। ਉਹ ਇੰਡੀਆ ਨੇ 2 ਸਾਲ ਤੋਂ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਇੰਡੀਆ। ਤੇ ਹੁਣ ਜਿਹੜੀ ਦਵਾਈ ਚੱਲ ਰਹੀ ਸੀ ਉਹਨੇ ਕਾਫੀ ਕੈਂਸਰ ਨੂੰ ਕੰਟਰੋਲ ਕੀਤਾ। ਹੁਣ ਉਹਨੇ ਕੰਮ ਕਰਨਾ ਬੰਦ ਕਰਤਾ ਹੈ ਤੇ ਨਵੀਂ ਦਵਾਈ ਲੱਗਣੀ ਆ। ਉਹ ਅਮਰੀਕਾ ਹੀ ਲਾਂਚ ਹੋਈ ਆ ਦਵਾਈ ਤੇ ਉਹ ਇੰਡੀਆ ਮੰਗਾਉਣਗੇ ਡਾਕਟਰ ਤੇ ਬਹੁਤ ਜ਼ਿਆਦਾ ਐਕਸਪੈਂਸਿਵ ਹੈ। ਉਹਦੇ ਲਈ ਮੈਂ ਫੰਡ ਰੇਜ਼ ਕਰ ਰਹੀ ਹਾਂ ਗੁਰਦੁਆਰੇ। ਕਿੱਥੇ ਕਰ ਰਹੇ ਹੋ ਜੀ? ਬਾਬਾ ਬੰਦਾ ਸਿੰਘ ਬਹਾਦਰ? ਹਾਂਜੀ ਹਾਂਜੀ ਬੰਦਾ ਸਿੰਘ ਬਹਾਦਰ। ਕੱਲ ਮੈਂ ਜਾਣਾ ਹੈ ਉੱਥੇ ਬਲੂ ਰਿਜ ਵਾਲੇ ਗੁਰਦੁਆਰੇ 'ਚ। ਠੀਕ ਹੈ ਜੀ, ਮੈਂ ਤੁਹਾਡੀ ਜਾਣਕਾਰੀ ਤੁਸੀਂ ਹੋਲਡ ਕਰਿਓ, ਫੇਰ ਲੈ ਲੈਣਾ। ਕੱਲ ਨੂੰ ਫੇਰ ਦੱਸ ਦਿਆਂਗੇ। ਹੋਲਡ ਕਰਿਓ ਪਲੀਜ਼, ਲਾਈਨ ਹੋਲਡ। ਠੀਕ ਹੈ, ਥੈਂਕ ਯੂ। ਜਿੱਧਰ ਝਾਕ ਲੈ ਦੁੱਖ ਹੀ ਦੁੱਖ ਨੇ। ਸੋ ਇਸ ਤਰ੍ਹਾਂ ਧੀਆਂ ਤੜਫਦੀਆਂ, ਜਿਵੇਂ ਪਿਤਾ ਲਈ ਤੜਫ ਰਹੀਆਂ ਇਹ ਧੀ ਇੱਥੇ ਆ, ਉਹ ਮਾਂ ਲਈ ਪੰਜਾਬ 'ਚ ਤੜਫ ਰਹੀ ਹੈ। ਇਹ ਵਿਸ਼ੇ ਨੇ ਜੀ ਜਿਹੜੇ ਭਾਈਚਾਰੇ ਦੇ ਨੇ। ਤੜਫ ਰਿਹਾ ਪਰਿਵਾਰ ਕਿਵੇਂ ਦੱਸ ਰਿਹਾ। ਇੱਕ ਧੀ ਦੇ ਸਾਹਮਣੇ 3 ਧੀਆਂ ਨੇ ਤੇ ਉਹਨਾਂ ਦੇ ਪਿਤਾ ਨੂੰ ਹੁਣ ਜ਼ਰੂਰਤ ਹੈ, ਪਰ ਉਹ ਕੁਛ ਵੀ ਨਹੀਂ ਹੋ ਰਿਹਾ। ਸੋ ਜੇ ਪਿਤਾ ਸਿਟੀਜ਼ਨ ਹੈ ਤੇ ਧੀਆਂ ਵੀ ਸਿਟੀਜ਼ਨ ਨੇ, ਟੈਕਸ ਪੇਅਰਸ ਨੇ। ਤੇ 15 ਵਰ੍ਹੇ ਹੋ ਗਏ ਪਰਿਵਾਰ ਨੂੰ, ਜਦ ਲੋੜ ਆ ਉਹਨਾਂ ਨੂੰ ਸਹੂਲਤ ਨਹੀਂ ਮਿਲ ਰਹੀ। ਪੁੱਛ ਲਓ ਕਿਸੇ MP ਨੂੰ, MLA ਨੂੰ, ਉਹ ਕਹਿੰਦੇ ਅਸੀਂ ਵੀ ਸਰੀ 'ਚ ਰਹਿੰਦੇ ਹਾਂ। ਤੁਸੀਂ ਜੇ ਸਰੀ 'ਚ ਰਹਿੰਦੇ ਹੋ ਤਾਂ ਜਿਹੜੇ ਬੰਦੇ ਨੂੰ ਜ਼ਰੂਰਤ ਆ ਉਹ ਕਿਤੇ ਘੱਟ ਜਾਂ ਵੱਧ ਜਾਊ। ਅਸੀਂ ਤੁਹਾਡੇ ਪਰਿਵਾਰਾਂ ਨੂੰ ਵੀ ਨਹੀਂ ਚਾਹੁੰਦੇ ਉਹ ਵੀ ਵੇਟ ਕਰਨ, ਪਰ ਇਹ ਨਹੀਂ ਹੁਣ ਪਤਾ ਬਈ ਉਹ ਕਿਵੇਂ ਵੇਟ ਕਰਦੇ ਨੇ ਜਾਂ ਨਹੀਂ। ਪਰ ਆਹ ਜਿਹੜੀ ਮੁਸ਼ਕਿਲ 'ਚੋਂ ਭਾਈਚਾਰਾ ਲੰਘ ਰਿਹਾ ਉਹਦਾ ਕੀ ਬਣੂ? ਇਹਦਾ ਹੱਲ ਕੀ ਆ? ਸਥਾਈ ਹੱਲ ਚਾਹੀਦਾ ਤੇ ਹੱਲ ਕੋਈ ਸਾਹਮਣੇ ਤੁਹਾਡੇ ਨਹੀਂ। ਮੂਰਲੇ 4-5 ਸਾਲਾਂ 'ਚ ਸਰੀ ਕਿੱਥੇ ਖੜੂ ਜਾ ਕੇ? ਹਲੇ ਤੁਹਾਡੇ ਜਿਹੜਾ ਹਸਪਤਾਲ ਦੀਆਂ ਫੋਟੋਆਂ ਹੀ ਖਿੱਚੀਆਂ ਨੇ ਉੱਥੇ ਲਾ ਕੇ ਮਸ਼ੀਨਾਂ, ਹਲੇ ਕੁਛ ਨਹੀਂ ਹੋਇਆ। ਉਹਦਾ ਹਲੇ ਪਰਮਿਟ ਨਹੀਂ ਮਿਲਿਆ, ਉੱਥੇ ਖਦਾਈ ਨਹੀਂ ਸ਼ੁਰੂ ਹੋਈ। ਤੇ ਕਦ ਹੋਊ ਉਹ ਪੂਰਾ? ਤੇ ਉਸ ਸਮੇਂ ਅੱਜ ਤੋਂ 4 ਸਾਲਾਂ ਨੂੰ ਸਰੀ ਕਿਹੋ ਜਿਹੀ ਹੋਊ ਜਿੱਥੇ ਮਿਲੀਅਨ 10 ਲੱਖ ਬੰਦਾ ਤੇ ਇੱਕ ਹਸਪਤਾਲ ਆ। ਬਾਕੀ ਕੱਲ੍ਹ ਨੂੰ ਤੁਰਾਂਗੇ ਜੀ ਇੱਥੋਂ ਹੀ ਹੋਰ ਵਿਸ਼ੇ। ਰੱਬ ਰੱਖਾ।